काम खुशी दी गल है कि साडे अंदर आ साडे इस प्रोग्राम विच डॉक्टर नदीप कौर जी भी हैगे जिहड़े थिएटर डिपार्टमेंट पंजाब यूनिवर्सिटी चंडीगढ़ के हेड ने पंजाब यूनिवर्सिटी मैं उन्हां दा तहे दिल स्वागत करदा और अज की मीटिंग स्टार्ट करने की परमिशन डॉक्टर प्रताप सहगल जी जिन्हां दे सानिध्य विच आपां अज दा वेबिनार टॉक चर्चा करन जा रहे हैं। कॉलेजिएट ड्रामा सोसाइटी वालों मैं तमाम स्पीकर्स दा हमारे मौजूद मेहमान दा साडे सीनियर्स दा और मैं स्वागत करता हाँ और स्वागत करता हाँ मैं तमाम उन्हां ऑडियंस दा भी जिहड़ा सानू सुनन दे इत्थे आए है। सारे जानते हो कि कॉलेजिएट ड्रामा सोसाइटी जिहड़ी दिल्ली की एक ऐसी संस्था है जिन्हें दिल्ली पंजाबी नाटक करती है। दिल्ली की इकलौती संस्था इस समय ऐसी है जिहड़ी दिल्ली अंदर पंजाबी नाटक की मशाल चुक के अगे चल रही है। पिछले 40-42 साल तो 1978 लगभग 42 साल हो गए सानू दिल्ली अंदर पंजाबी नाटक करते हुए। कोई ऐसी संस्था दिल्ली अंदर नहीं जिहड़ी लगातार 42 साल तो और अमेच्योर थिएटर के रूप में और बिना किसी सरकारी ग्रांट के रंगमंच कर रही हो। कॉलेजी ड्रामा सोसाइटी सारे जानते हो डॉक्टर चरणदास सिद्धू जिहड़े कि पंजाबी दे सिरमौर नाटककार सन उन्हें इस संस्था नू बनाया सी और आपां उस संस्था के थ्रू जिहड़ा है पंजाबी नाटक करते रहे और अजकल लॉकबंदी के दौरान आपां इस वेबिनार नू कोशिश करी दी है। इस वेबिनार दे थ्रू आपां इह कोशिश कर रहे हैं कि जिथे जिथे पंजाबी साडे रहिंदे आ जां जिथे जिथे पंजाबी रंगमंच हो रहा उस लोकां नू आपस विच जोड़िए और पता करिए कि पंजाबी रंगमंच दिल्ली पंजाब दे अलावा किथे इन्हां चढ़दियां कलां विच हो रहा। और इह शुरुआत हुई साडी दिल्ली तों, दिल्ली दे आपां पूरे पंजाबी रंगमंच की आप गल की सन 47 तो लैके और 2020 तक एक सफर पंजाबी मंच दिल्ली आप उस बारे गलबात की सी। तमाम शख्सियत जिहड़े साडे पंजाबी रंगमंच दे सीगे नाटककार सीगे चाहे लेखक सीगे चाहे साडे डायरेक्टर सीगे या फिर एक्टर सीगे आपां उन्हां बारे गल की उन्होंने सामने लियाण की कोशिश की। पूरा इतिहास आपां दिल्ली पंजाबी रंगमंच का सामने रखिया सीगा। फिर आपां दूजी गल की आपां तमाम जिहड़े पंजाबी रंगमंची है जिहड़े पंजाब और दिल्ली तो बाहर कर रहे हैं उन्हां बारे जानकारी हासिल की। साडे कोल जम्मू कश्मीर तो साडे कोल रिपोर्ट आई, साडे कोलों हरियाणा तो आई, फिर साडे कोल कैनेडा तो आई और पंजाब तो आई रही सी। तो एक फिर सफर शुरू होया कि पंजाबी रंगमंच की हालत नैशनल पत्थर से किन्नी कु हैगी आ उसते आपां वैबीनार किया जिदे विच बड़े उगियां हस्तियां साडे को आईयां सन। सतीश वर्मा जी हो गए, पाली भुपिंदर जी हो गए, ये लोग उगियां हस्तां सन साडे जिहड़े गलबात कर रहे सन। उस दे बाद आपां मंटो ते जिहड़ा पंजाबी दे साडे बहुत शाहकार लेखक रहे पंजाबी उर्दू दे आपां मंटो बारे दो दिन रोजा साडा वैबीनार होया आपां उस बारे भी गल की। और एक सिलसिला चल रहा जिहदे विच आपां पंजाबी राइटर्स जिन्हां ने पंजाबी रंगमंच नूं एक नवीं दिशा दित्ती आ जिन्हां ने अपने रंग करम दे नाल अपनी लेखनी दे नाल पंजाबी रंगमंच नूं एक नवीं जड़ां दे के उन्हां नूं जड़ां नूं मजबूत किया और लोकां नूं दस्या कि पंजाबी रंगमंच किसी भी भाषा दे रंगमंच छोटा नहीं है और बड़ा एक मजबूत हैगा साडा और साडे इत्थे चंगे नाटक लिखे जा रहे हैं। तो उस कड़ी भी आपां कपूर सिंह घुम्मण साहब नूं उन्हां नूं याद करते हुए आपां उन्हां दे काम बारे आ चर्चा करांगे। साडे मेहमान जिहड़े सामने हैगे आ नवनिंदर बहल जी, डॉक्टर दविंदर कुमार शर्मा जी नवांशहर तों और बलकार सिद्धू जी जिहड़े कि चंडीगढ़ तों हों और जगजीत सरीन जी इस पूरे प्रोग्राम नूं आगाज़ तों लैके अंजाम तक लैके जाणगे संचालन करांगे। साडी रीत दे हिसाब नाल डॉक्टर प्रताप सहगल जिहड़े कि साडे कॉलेजिएट ड्रामा सोसाइटी दे संरक्षक ने और हिंदी दे बहुत वड्डे नाटककार ने, ना केवल नाटककार ने बल्कि कंप्लीट रंगकर्मी ने। वह कविता भी लिखते हैं, कहानी भी लिखते और साडे बन खुशकिस्मती है कि साडे कॉलेजिएट ड्रामा सोसाइटी नूं उन्हां दा संग्रह मिले होया। आपां उन्हां दी अगवाई है पूरा प्रोग्राम जिहड़ा असीं मार्च तों शुरू कीता सीगा उह कर रहे हां। मैं एक बारी डॉक्टर प्रताप सहगल जी नूं सद्दा दांगा कि ओ और एक शुरुआत वेलकम
ਇਹਨਾਂ ਲੋਕਾਂ ਦਾ ਕਰਦੇ ਹੋਏ ਔਰ ਇੱਕ ਭੂਮਿਕਾ ਦਿੰਦੇ ਹੋਏ ਸ਼ੁਰੂਆਤੀ ਜਿਹੜਾ ਹੈ ਨੋਟ ਸਾਨੂੰ ਦਿੰਦੇ ਹੋਏ, ਉਸ ਤੋਂ ਬਾਅਦ ਮੈਂ ਮਾਈਕ ਦੇ ਦਿਆਂਗਾ ਜਗਜੀਤ ਸਰੀਨ ਜੀ ਨੂੰ ਜਿਹੜੇ ਇਸ ਪੂਰੇ ਪ੍ਰੋਗਰਾਮ ਨੂੰ ਆਰਗਨਾਈਜ਼ ਕਰਨ, ਡਾਕਟਰ ਪ੍ਰਤਾਪ ਸਿੰਘ ਜੀ। ਨਵਦੀਪ ਜੀ ਤੁਹਾਡੀ ਆਵਾਜ਼ ਆ ਰਹੀ ਹੈ, ਪਲੀਜ਼ ਜੀ ਤੁਹਾਡੀ ਆਵਾਜ਼ ਆ ਰਹੀ ਹੈ। हाँ जी, तो एक लंबा सिलसिला हो गया। अब तो ये कहना बड़ा मुश्किल है कि हमने कब से शुरू किया और ये कहाँ तक चलेगा, ये बताना बड़ा मुश्किल है, क्योंकि रवि असल में तो रवि सब जो भी कर रहे हैं रवि कर रहे हैं। मैं तो प्लीज प्लीज अपनी जरा आपस में संवाद बंद कीजिए, तो यहाँ का संवाद शुरू हो कि कहीं से आवाज आ रही है। तो ये जो हमारा सिलसिला शुरू हुआ है पंजाबी रंगमंच को लेकर, मैं ये बताना चाहता हूँ कॉलेजिएट ड्रामा सोसाइटी जो उन्होंने पंजाबी पर केंद्रित किया है ये सच है, लेकिन सिर्फ पंजाबी रंगमंच नहीं करते हम लोग, हिंदी में भी रंगमंच करते हैं, अंग्रेजी में भी करते हैं, और बहुत सारे ऐसे नाटक जो हिंदी में किए हैं अंग्रेजी में किए हैं, हाँ लेकिन प्रिडोमिनेंटली हम लोग पंजाबी में करते हैं, इसमें कोई शक नहीं है, क्योंकि सिद्धू साहब अपना पंजाबी में लिखते थे तो नेचुरली पंजाबी में ही ज़्यादा नाटक होते थे, लेकिन ऐसा नहीं है कि और दूसरी भाषाओं के हमको कोई परहेज़ है, हम तो हिंदी में बहुत सारे अच्छे अच्छे नाटक किए हुए हैं और अंग्रेजी में भी किए हैं। आज हम लोग कपूर सिंह घुम्मन पर बात कर रहे हैं, मुझे सच पूछिए तो मैं कपूर सिंह घुम्मन के बारे में मेरे पास कोई बहुत ज़्यादा मालूम नहीं है। मैं जब भी यहाँ बैठता हूँ ये इसलिए बैठता हूँ कि भाई जो मेरे पास मालूम नहीं है मैं उनको हासिल करूं और कुछ नया सीख कर जाऊं, तो मैं आज भी नया सीखने के लिए आया हूं, मुझे ये इतनी इज्जत बख्शते हैं रवि जी, तो ये उनका बड़प्पन है, मैं तो बस अपना लगा हुआ हूं कुछ ना कुछ करता रहता हूं। तो आप सब लोगों का स्वागत करते हुए मैं वापस माइक रवि को ही दे रहा हूं कि वो संभालें और शुरू करें कपूर सिंह मन पर जो भी चर्चा होनी है, ताकि हम लोग भी एनलाइटन हो और आगे कुछ और बात करें। रवि शुक्रिया प्रताप जी। अब मैं माइक दे रहा हूँ जगदीश सरीन जी को कि वो इस प्रोग्राम को आगाज। नमस्ते सारे दोस्तों नु जेडे आज इस वेबिनार दे विच शामिल हुए ने। मैं डॉक्टर प्रताप सैगल जी तो परमिशन मंगदा कि वो आज दी चर्चा शुरू करने वास्ते मैनू कहन। बादशाह बोलो बोलो सफर है ओदे विच दूजी पीढ़ी दे इह नाटककार साडे कोल आए और इन्हां ने अपना सफर जिहड़ा सीगा ओह सियालकोट तो ही शुरू कर दिता सी, फिर दिल्ली आ गए ਤੇ ਦਿੱਲੀ ਆ ਕੇ ਇਹਨਾਂ ਨੇ ਆਪਣਾ ਰੰਗਮੰਚ ਦਾ ਰੂਪ ਬਣਾਇਆ ਰੂਪ ਕਲਾ ਸੰਗਮ ਦੇ ਨਾਂ ਦੇ ਉੱਤੇ ਔਰ ਦਿੱਲੀ ਵਿੱਚ ਇਹਨਾਂ ਨੇ ਨਾਟਕ ਕੀਤੇ। ਉਸ ਤੋਂ ਬਾਅਦ ਇਹ ਭਾਸ਼ਾ ਵਿਭਾਗ ਪੰਜਾਬ ਦੇ ਵਿੱਚ ਆ ਗਏ ਜਦੋਂ ਭਾਸ਼ਾ ਵਿਭਾਗ ਪੰਜਾਬ ਬਣਿਆ ਇਹਨਾਂ ਨੇ ਰੰਗਮੰਚ ਨੂੰ ਇੱਕ ਉੱਕੀ ਦੇਣ ਦਿੱਤੀ ਉਹਦੇ ਵਿੱਚ ਨਾਟਕ ਹੀ ਨਹੀਂ ਲਿਖੇ ਬਲਕਿ ਆਲੋਚਨਾ ਜਿਹੜੀ ਸੀਗੀ ਰੰਗਮੰਚ ਦੀ ਪੰਜਾਬੀ ਰੰਗਮੰਚ ਨੂੰ ਉਹਦੇ ਵੱਲ ਇਹਨਾਂ ਨੇ ਬਹੁਤ ਜ਼ਿਆਦਾ ਧਿਆਨ ਦਿੱਤਾ। ਸ਼ਾਇਦ ਉਹੀ ਇੱਕ ਐਸੇ ਸ਼ਖਸ ਸੀ ਜਿਨ੍ਹਾਂ ਨੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੇ ਸਾਰੇ ਬਹੁਤ ਸਾਰੇ ਨਾਟਕ ਆਪਣੇ ਸਮੇਂ ਵਿੱਚ ਵੇਖੇ ਉਹਨਾਂ ਦੇ ਉੱਤੇ ਆਪਣੀ ਟਿੱਪਣੀ ਕੀਤੀ ਔਰ ਆਲੇਖ ਉਹਨਾਂ ਦੇ ਦ੍ਰਿਸ਼ਟੀ ਮੈਗਜ਼ੀਨ ਦੇ ਵਿੱਚ ਛਪਦੇ ਰਹੇ ਨੇ ਤੇ ਅੱਜ ਸਾਡੇ ਵਿੱਚ ਉਹਨਾਂ ਦੇ ਬਾਰੇ ਜੇ ਗੱਲ ਕਰਨ ਵਾਸਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੋਏਗੀ ਕਿ ਨਵਨਿੰਦਰ ਬਹਿਲ ਜੀ ਜਿਹੜੀ ਕਿ ਉਹਨਾਂ ਦੀ ਸਪੁੱਤਰੀ ਹਨ ਉਹ ਵੀ ਸਾਡੇ ਵਿੱਚ ਸ਼ਾਮਿਲ ਹੋਏ ਨੇ। ਨਵਨਿੰਦਰ ਬਹਿਲ ਜੀ ਦੇ ਬਾਰੇ ਮੈਂ ਇਹ ਕਹਾਂ ਕਿ ਪਿਛਲੇ ਕਰੀਬਨ 60 ਸਾਲ ਤੋਂ ਲਗਾਤਾਰ ਉਹ ਥੀਏਟਰ ਨਾਲ ਜੁੜੇ ਹੋਏ ਆ। ਇਹ ਸ਼ਾਇਦ ਘੁੰਮਣ ਸਾਹਿਬ ਦਾ ਹੀ ਪ੍ਰਭਾਵ ਸੀ ਕਿ ਉਹ ਬਚਪਨ ਤੋਂ ਹੀ ਰੰਗਮੰਚ ਦੇ ਨਾਲ ਜੁੜ ਗਏ ਔਰ ਉਹਨਾਂ ਨੇ
रंगमंच दे विच अदाकार दे तौर ते, फिर वह नाटककार भी बने, नाटककार दे नाल नाल वह पंजाबी यूनिवर्सिटी डिपार्टमेंट ऑफ थिएटर एंड टैलीविजन दे विच अध्यापक भी रहे और हैड ऑफ डिपार्टमेंट भी रहे। और उस तो बाद इन्होंने पंजाबी फिल्मां दे नाल नाल हिंदी दीयां फिल्मां दे विच भी काम किया है, ते हुण बतौर अदाकारा एक बहुत ही वड्डे सीरियल दे विच नैशनल लैवल दे एक सीरियल दे विच भी आए जिहदे विच इन्होंने बहुत अपनी पहचान बनाई है। ते मैं हुण इस तो पहला कि मैं डॉक्टर देविंदर जी और बलकार सिद्धू जी जिहड़े साडे इस पैनल विच शामिल ने उन्होंने बारे बाद विच गल करांगा, ते मैं डॉक्टर नविंदर जी नूं ही बेनती करदा कि वह घुम्मण साहब की जिंदगी बारे, उन्होंने नाटक लेखन बारे, उन्होंने शख्सियत बारे, परिवार को उन्होंने किस तरह संभालिया, किस तरह वो अगे वधे, उहदे बारे वो गलबात शुरू करन। डॉक्टर नविंदर बैल जी, बहुत शुक्रिया सुरेन साहब। कॉलेजिएट ड्रामा सोसाइटी रवि जी, बहुत बहुत धन्यवाद इस मीटिंग दे विच शामिल होने लई, मैनू सद्दा देण वास्ते। कपूर सिंह कुमर नू याद करन लई खास तौर ते तुहाडा जिहड़ा इह उचेचा यतन है, इस लई मेरे ख्याल पंजाबी रंग जगत इसलिए खुश होगा, क्योंकि अज दे जनरेशन दे विच उस समय दे नाटककारां दी, उस समय दे पेशकारां दी की देन सी, की कॉन्ट्रीब्यूशन सी, साडे रंगकर्मी नहीं जानते। वो सिर्फ अपने आप बारे जानते ने, अपने समकालियां बारे जानते ने, इतिहास पढ़न दी पिछोकड़ जानन दी रुचि जिहड़ी है वो इसे तरह वध फुल सकती है जदों कोई इस तरह दे यतन जिहड़े ने उह मुक्त। कपूर सिंह होरां बारे गल कोई भूमिका बनन दी थां सिद्धी मुद्दे ते आउणी आ। जन्म सियालकोट दुलची के, जो सरीन साहब ने सियालकोट दा जिक्र कीता सी, शुरू दी मुढ़ली सिक्ख्या भी उत्थे होई उहनां दी, मरे कॉलेज सियालकोट दे विच। उस तों बाद उह सैनिक समाचार अखबार दे विच सब एडिटर दे तौर ते काम करन वास्ते दिल्ली आ गए। पार्टीशन होई वह इत्थे सन, परिवार पाकिस्तान सी, सियालकोट डस के दूची के सन। वो शुरुआती झटके जड़े ने बचपन दे विच पिता दी जल्दी डेथ हो गई सी, फिर इस तरह दा घटनावां होईयां जिस वेले इत्थे आए ते आंदिया ही उन्हां दा अपना बेटा सी जिहड़ा एक साल दा सी, जिस वेले परिवार नूं मिले उजड़ के आए सी, दो महीनिया बाद लभे उन्हां नूं किसे कैंप दे विच्चों, पंजवें दिन उन्हां दे बच्चे दी डेथ हो गई। उस तों बाद तीन साल उन्हां दा कोई बच्चा नहीं होया, तीन साल बाद मेरा जन्म होया सी उस घर दे विच। वो यातना जिहड़ी है, पीड़ा है, जिहड़े ते लोक आए उत्थे उन्हां दीयां सारियां गल्लां बातां सुन के, उन्हां दे एक्सपीरियंस देख के, कैंपां दे विच रुलदे लोकां नूं वेख के, वो सारी जिहड़ी जिहड़ा उन्हां दा एक्सपीरियंस सी, उन्हां ने उन्हूं उम्र उन्हां दी उस वेले शायद 22 साल दी सी, उहदे विचों लंघ के सेंसिटिव सी, नाटक रंगमंच दी चेटक शुरू तों सी, राजधारियां दी कंपनी दे नाल नाटक खेडन चले जांदे हुंदे सी, मेकअप करदे हुंदे सी, उन्हां दे कपड़े पाउंदे हुंदे सी, पहरावा उन्हां दा जिहड़ा सी देखदे हुंदे सी, और पिता उन्हां दे लिटरेरी माइंड दे सी, वो मैगजीन भी कढ़दे सी। वो सेंसिटिव माइंड जिहड़ा सी जदों इस तरह दे एक्सपीरियंसिस दे विचों गुजरिया, ते दिल्ली आके दो तीन साल इस पट्ठी दे विचों तप के उन्हां दी उन्हां ने एक छोटा जिहा अपना अपने दोस्तां मित्रां नाल रल के एक ग्रुप बनाया, इकबाल मल्ली सी उहदे विच, हरचरण सिंह परवाना जिहड़े ओह बड़े अच्छे गीतकार सन जिन्हां ने इधर कणकां उधर कणकां विच कणकां दे बूर पिया लिखिया सी, ओह अच्छे सेंसिटिव लोकां दा ग्रुप किसे तरह नाल मिल गया, इकट्ठा हो गया। इन्हां ने रूपक कला संगम नां दी संस्था जिहड़ी बनाई, उहदे विच
ਘੁੰਮਣ ਸਾਹਿਬ ਨਾਟਕ ਨੇ ਨਾਟਕ ਲਿਖਣੇ ਸ਼ੁਰੂ ਕੀਤੇ, ਇਕਬਾਲ ਮੱਲੀ ਡਾਇਰੈਕਟਰ ਬਣਿਆ ਤੇ ਇਸੇ ਦੌਰਾਨ ਉਹਨਾਂ ਦਾ ਸੰਪਰਕ ਆਈ ਸੀ ਨੰਦਾ ਨਾਲ ਹੋਇਆ। ਆਈ ਸੀ ਨੰਦਾ ਨਾਲ ਸੰਪਰਕ ਇਸ ਤਰ੍ਹਾਂ ਦਾ ਹੋਇਆ ਕਿ ਬਹੁਤ ਜਾਤੀ ਰਿਸ਼ਤਾ ਬਣ ਗਿਆ। ਚਿੱਠੀ ਪੱਤਰੀ ਨਹੀਂ, ਸੁੱਖ ਸੁਨੇਹ ਭੇਜਣੇ, ਭੇਜ ਕੇ ਬੁਲਾਉਣਾ, ਉਹ ਆਪਣੀ ਲਿਖਤ ਜਿਹੜੀ ਸੀ ਉਹਨਾਂ ਨੂੰ ਪੜ੍ਹਨ ਵਾਸਤੇ ਦੇਣਾ, ਉਹਨਾਂ ਦੇ ਆਪਸ ਦੇ ਵਿੱਚ ਚਰਚੇ ਹੋਣੇ। ਤੇ 1955-56 ਦੇ ਵਿੱਚ ਜਦੋਂ ਉਹਨਾਂ ਨੇ, ਮੇਰੇ ਕੋਲ ਵਿਜੁਅਲ ਨਹੀਂ ਆ ਰਿਹਾ, ਤੁਹਾਡੇ ਕੋਲ ਆ ਰਿਹਾ ਸਭ ਕੋਲ? ਨੌਕਰ ਦੇਸੇ ਦਾ ਰੋਲ ਕਰਨ ਦੀ ਆਫਰ ਦਿੱਤੀ। ਪੰਜਾਬੀ ਨਾਟਕ ਦਾ ਪਿਤਾਮਾ ਉਹਨਾਂ ਦੇ ਨਾਟਕ ਦੇ ਵਿੱਚ ਕੰਮ ਕਰ ਰਿਹਾ। ਇਸ ਤੋਂ ਵੱਡੀ ਜਿਹੜੀ ਸੀ ਉਹਨਾਂ ਵਾਸਤੇ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਸੀ? ਇੱਕ ਆਸ਼ੀਰਵਾਦ ਸੀ ਜਿਹੜਾ ਆਪਣੇ ਕੈਰੀਅਰ ਦੇ ਸ਼ੁਰੂ ਦੇ ਵਿੱਚ ਹੀ ਉਹਨਾਂ ਨੂੰ ਪ੍ਰਾਪਤ ਹੋਇਆ। ਇਹਦੇ ਨਾਲ ਹੀ ਅਗਲੇ ਹੀ ਸਾਲ 1957 ਦੇ ਵਿੱਚ ਅੰਤਰਰਾਸ਼ਟਰੀ ਵਿਸ਼ਵ ਪੰਜਾਬੀ ਕਾਨਫਰੰਸ ਹੋਈ। ਪੰਜਾਬੀ ਸਾਹਿਤ ਸਭਾ ਵੱਲੋਂ ਉਹਦਾ ਕੋਆਰਡੀਨੇਟਰ ਬਣਾ ਦਿੱਤਾ ਗਿਆ ਉਹਨਾਂ ਨੂੰ। ਬਲਰਾਜ ਸਾਹਨੀ ਨੇ ਉਸ ਕਾਨਫਰੰਸ ਦੇ ਵਿੱਚ ਉਹਨਾਂ ਦਾ ਲਿਖਿਆ ਹੋਇਆ ਨਾਟਕ ਉਧਾਲੀ ਹੋਈ ਕੁੜੀ ਖੇਡਿਆ। ਉਹਦੇ ਵਿੱਚ ਉਹਨਾਂ ਦੀ ਆਪਣੀ ਵਾਈਫ ਸੰਤੋਸ਼ ਸਾਹਨੀ ਨੇ ਕੰਮ ਕੀਤਾ। ਤੇ ਇਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਪਹਿਚਾਣ ਸੀ, ਉਹਨਾਂ ਦੇ ਕੰਮ ਦੀ, ਉਹਨਾਂ ਦੀ ਲਿਖਤ ਦੀ, ਉਹਨਾਂ ਦੇ ਨਾਟਕਾਂ ਦੀ, ਉਹ ਇੱਕ ਤਰ੍ਹਾਂ ਨਾਲ ਸਥਾਪਿਤ ਹੋਣੀ ਸ਼ੁਰੂ ਹੋ ਗਈ। ਫਿਰ ਇਹ ਇੱਥੋਂ ਇਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਦੇ ਵਿੱਚ ਨੌਕਰੀ ਮਿਲੀ ਤੇ ਪੋਸਟਿੰਗ ਸ਼ਿਮਲੇ ਹੋਈ। ਹੁਣ ਸ਼ਿਮਲਾ ਤੇ ਦਿੱਲੀ ਉਹਨਾਂ ਦੇ ਕਾਰਜ ਖੇਤਰ ਬਣ ਗਏ। ਉਹ ਸ਼ਿਮਲਾ ਤੋਂ ਦਿੱਲੀ ਆਉਂਦੇ ਸੀ ਨਾਟਕ ਕਰਨ ਵਾਸਤੇ। ਆਪਣੀ ਇਸ ਨਾਟਕ ਮੰਡੀ ਦੀ ਕਾਰਗਰੀ ਇੱਥੇ ਵੀ ਚੱਲਦੀ ਸੀ। ਸ਼ਿਮਲਾ ਦੇ ਵਿੱਚ ਉਹਨਾਂ ਨੇ ਕਿਸੇ ਸਕੂਲ, ਦੋ ਤਿੰਨ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਕੇ ਉੱਥੇ ਨਾਟਕ ਮੰਡਲੀਆਂ ਬਣਵਾ ਕੇ ਉਹਨਾਂ ਸਾਰੇ ਜਗ੍ਹਾ ਜਗ੍ਹਾ ਤੇ ਜਾ ਕੇ ਨਾਟਕ ਖੇਡਣ ਵਾਸਤੇ ਉਹਨਾਂ ਨੂੰ ਤਿਆਰ ਕਰਦੇ ਸੀ। ਔਰ ਉੱਥੇ ਇੱਕ ਤਰ੍ਹਾਂ ਨਾਲ ਥੀਏਟਰ ਦੀ ਮੂਵਮੈਂਟ, ਉੱਥੇ ਹੋਰ ਬਾਹਰੋਂ ਬੜੇ ਅੱਛੇ ਅੱਛੇ ਨਾਟਕ ਆਉਂਦੇ ਸੀ। ਵੀ ਸੋ ਹੈਮਲੈਟ ਐਂਡ ਮੀਡੀਆ ਦੇ ਆਰ ਇੰਗੇਜਿੰਗ ਥੀਏਟਰ। And he was so much inspired by all these activities that he started all that activity in Shimla also. 1957 vich oh Patiale aa jande ne te hun ohna de tin karaj khetar ban jande ne. Delhi nal oh rishta ohna da phir vi nahi tutda. Oh Delhi, Shimla te Patiala theatrical activity da ohna da kendar jehda oh ban janda hai. Holi holi oh kendar jehda hai oh Patiale ਹੋ ਜਾਂਦਾ ਹੈ, ਕਿਉਂਕਿ ਪਟਿਆਲੇ ਉਹਨਾਂ ਦਾ ਜ਼ਿਆਦਾ ਸਮਾਂ ਬੀਤਦਾ ਸੀ। ਪਟਿਆਲੇ ਦੇ ਵਿੱਚ ਉਹਨਾਂ ਨੇ ਰੂਪਕਲਾ ਸੰਗਮ ਜਿਹੜੀ ਸੁਸਾਇਟੀ ਸੀ ਇਹਨੂੰ ਹੋਰ ਐਕਟਿਵ ਤਰੀਕੇ ਦੇ ਨਾਲ ਚਲਾਉਣਾ ਸ਼ੁਰੂ ਕਰ ਦਿੱਤਾ। ਹੁਣ ਇਸ ਪੀਰੀਅਡ ਦੇ ਵਿੱਚ ਉਹਨਾਂ ਦਾ ਦੇ ਪਹਿਲਾਂ ਇਕਾਂਗੀ ਨਾਟਕ ਦੀਆਂ ਦੋ ਇਕਾਂਗੀ ਸੰਗ੍ਰਹਿ ਛਪੇ ਤੇ ਉਸ ਤੋਂ ਬਾਅਦ ਪਹਿਲਾ ਪੂਰਾ ਨਾਟਕ ਅਨਹੋਣੀ ਜਿਹੜਾ 1960-61 ਦੇ ਵਿੱਚ ਉਹਨਾਂ ਨੇ ਆਪ ਖੇਡਿਆ ਸੀ। ਹੁਣ ਇਹਨਾਂ ਦੇ ਜਿਹੜਾ ਇਹਨਾਂ ਦੀ ਪਰਫੋਰਮੈਂਸ, ਇੱਕ ਐਕਟਰ ਦੇ ਤੌਰ ਤੇ ਇਹਨਾਂ ਦੀ ਸਥਾਪਤੀ, ਇਹਨਾਂ ਦੀ ਪਤਨੀ ਦਾ ਉਹਦੇ ਵਿੱਚ ਯੋਗਦਾਨ, ਇਹਦੇ ਲਈ ਮੈਂ ਫਿਰ ਪਿੱਛੇ ਜਾਵਾਂਗੀ। 1956-57 ਦੇ ਵਿੱਚ ਜਿਹੜਾ ਇਹਨਾਂ ਨੇ ਨਾਟਕ ਕੀਤਾ ਸੀ ਜਿਹਦੇ ਵਿੱਚ ਨੰਦਾ ਸਾਹਿਬ ਨੇ ਰੋਲ ਕੀਤਾ ਸੀ, ਉਹਦੇ ਵਿੱਚ ਹਿੰਦੁਸਤਾਨ ਟਾਈਮਸ ਨੇ ਲਿਖਿਆ ਸੀ ਕਿ ਕਪੂਰ ਸਿੰਘ ਘੁੰਮਣ, ਦ ਪ੍ਰੋਡਿਊਸਰ ਰਾਈਟਰ ਆਫ ਦ ਪਲੇ, has undoubted talent both as a playwright and an actor. He has such a crisp and every line in the play bespeaks of his command over the language. His play evidences great promise, and I can venture to suggest that he is the coming thing in Punjabi drama. That was a critic of Hindustan times there. Usse critic ne ohna di patni Manjeet Kaur, meri mother, ohna di performance bare likhya, the performance of Manjeet Kapoor as Kesro was a memorable one. Without doubt she acquitted herself with credibility and played the role of a woman in rural Punjab with convincing realism. ਹੁਣ ਇਹ ਚੀਜ਼ਾਂ ਸ਼ੁਰੂਆਤ ਦੇ ਵਿੱਚ ਇਸ ਕਿਸਮ ਦੇ ਉਹਨਾਂ ਨੂੰ ਕਮੈਂਟਸ ਮਿਲ ਰਹੇ ਨੇ, ਕ੍ਰਿਟਿਕਸ ਕੋਲੋਂ ਮਿਲ ਰਹੇ ਨੇ, ਇੰਨੇ ਸਾਰੇ ਸਥਾਪਿਤ ਲੋਕ ਉਹਨਾਂ ਨਾਲ ਜੁੜ ਰਹੇ ਨੇ,
ਪੰਜਾਬੀ ਦੇ ਪੰਜਾਬ ਦੇ ਵਿੱਚ ਜਾ ਕੇ ਪਟਿਆਲੇ ਦੇ ਵਿੱਚ ਆਪਣੀ ਕਰਮ ਭੂਮੀ ਬਣਾਉਂਦੇ ਨੇ ਤੇ ਉੱਥੇ ਵੀ ਜਿਹੜਾ ਪਹਿਲਾ ਨਾਟਕ ਖੇਡਦੇ ਨੇ ਉਸ ਪਹਿਲੇ ਨਾਟਕ ਦੇ ਵਿੱਚ ਉਹ ਆਪ ਮੇਨ ਰੋਲ ਕਰਦੇ ਨੇ ਵਨ ਆਫ ਦ ਮੇਨ ਰੋਲਸ ਕਿਉਂਕਿ ਉਹਦੇ ਵਿੱਚ ਤਿੰਨ ਚਾਰ ਸੈਂਟਰਲ ਕੈਰੇਕਟਰ ਸੀ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਰੋਲ ਕਰਦੀ ਹੈ ਸਾਰਾ ਪਰਿਵਾਰ ਉਸ ਥੀਏਟਰ ਦਾ ਹਿੱਸਾ ਬਣ ਜਾਂਦਾ ਹੈ ਬੱਚੇ ਵੀ ਉਹਦੇ ਵਿੱਚ ਕਿਸੇ ਤਰ੍ਹਾਂ ਨਾਲ ਪਾਰਟੀਸਿਪੇਟ ਕਰਦੇ ਨੇ ਬਹੁਤ ਛੋਟੇ ਬੱਚੇ ਸੀ ਤੇ ਉਸ ਨਾਟਕ ਜਿਹੜਾ ਉਹ ਉਸਦੇ ਨਾਲ ਹੀ ਤੁਰੰਤ ਛਪ ਜਾਂਦਾ ਹੈ ਔਰ ਉਸ ਵੇਲੇ ਹੀ ਇਜ਼ ਦੈਨ ਸਟਾਰਟਡ ਟੂ ਬੀ ਕੰਸੀਡਰਡ ਐਜ਼ ਵਨ ਆਫ ਦਾ ਮੋਸਟ ਐਸਟੈਬਲਿਸ਼ਡ ਪਲੇਅਰਾਈਟਸ ਆਫ ਪੰਜਾਬ ਨਵਨਿੰਦਰਾ ਜੀ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਕਿ ਤੁਹਾਡੇ ਮਦਰ ਜਿਹੜੇ ਸੀਗੇ ਉਹ ਜੈਲਦਾਰ ਨਾਟਕ ਦੇ ਵਿੱਚ ਪਹਿਲੀ ਵਾਰ ਆਏ ਸੀ ਤੇ ਉਹ ਕਿਸ ਤਰ੍ਹਾਂ ਘਟਨਾ ਵਾਪਰੀ ਕਿ ਉਹ ਇੱਕਦਮ ਪਹਿਲਾਂ ਕਦੇ ਵੀ ਰੰਗਕਰਮੀ ਨਹੀਂ ਸੀ ਤੇ ਉਹ ਕਿਸ ਤਰ੍ਹਾਂ ਜੁੜੇ ਉਹ ਇਸ ਤਰ੍ਹਾਂ ਸੀ ਕਿ ਉਹਨਾਂ ਨੂੰ ਉਹਨਾਂ ਦਾ ਰੰਗਮੰਚ ਨਾਲ ਦੂਰ ਨੇੜਿਓਂ ਕੋਈ ਸੰਬੰਧ ਨਹੀਂ ਸੀ ਨਾਟਕ ਦੀਆਂ ਰਿਹਰਸਲਾਂ ਚੱਲ ਰਹੀਆਂ ਸੀ ਨਾਟਕ ਦੀ ਜਿਹੜੀ ਹੀਰੋਇਨ ਸੀ ਉਹ ਇੱਕ ਦਿਨ ਦੋ ਦਿਨ ਪਹਿਲਾਂ ਰਿਹਰਸਲ ਟਿਆਣਾ ਬੰਦ ਹੋ ਗਈ ਉਹਨਾਂ ਦੇ ਘਰ ਗਏ ਪਤਾ ਲੱਗਾ ਉਹਦਾ ਵਿਆਹ ਹੈ ਜ਼ਬਰਦਸਤੀ ਉਹਦੇ ਘਰ ਦੇ ਉਹਦਾ ਵਿਆਹ ਕਰ ਰਹੇ ਨੇ ਉਹਦੇ ਨਾਟਕ ਕਰਨ ਦੇ ਉਹ ਨਾਰਾਜ਼ ਸੀਗੇ ਬਹੁਤ ਚੋਰੀ ਕਰ ਰਹੀ ਸੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਉੱਥੇ ਜਾਣਾ ਬੰਦ ਕਰਤਾ ਹੁਣ ਦੋ ਦਿਨ ਪਹਿਲਾਂ ਹੀਰੋਇਨ ਕਿੱਥੋਂ ਆਏ ਤੇ ਉਹ ਇੱਧਰ ਉੱਧਰ ਦੌੜ ਰਹੇ ਸੀ ਘੁੰਮਣ ਸਾਹਿਬ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਡਾਇਰੈਕਟਰ ਇਕਬਾਲ ਮੱਲੀ ਜਿਸ ਵੇਲੇ ਬਾਹਰ ਕੁੜੀਆਂ ਲੱਭਦੇ ਫਿਰਦੇ ਸੀਗੇ ਵੱਖਰੇ ਵੱਖਰੇ ਸਕੂਲਾਂ ਦੇ ਜਾ ਕੇ ਟੀਚਰਸ ਨੂੰ ਕੰਸਲਟ ਕਰਦੇ ਸੀ ਕਿਸੇ ਕਾਲਜ ਦੇ ਵਿੱਚ ਜਾ ਰਹੇ ਸੀ ਤੇ ਇੱਕ ਦਿਨ ਵਾਪਸ ਆਏ ਸ਼ਾਮ ਨੂੰ ਤੇ ਇਕਬਾਲ ਮੱਲੀ ਕਹਿਣ ਲੱਗੇ ਹੀਰੋਇਨ ਮਿਲ ਗਈ ਹੈ ਸਾਨੂੰ ਉਹ ਕਹਿੰਦੇ ਕਿੱਦਾਂ ਮਿਲ ਗਈ ਹੈ ਹੀਰੋਇਨ ਉਹ ਕਹਿੰਦੇ ਮਜ਼ਾਕ ਕਰਨ ਦਾ ਟਾਈਮ ਥੋੜੀ ਹੈ ਪਰਸੋਂ ਪਰਫਾਰਮੈਂਸ ਹੈ ਕੀ ਕਰਾਂਗੇ ਅਸੀਂ ਸੈਡ ਕਿ ਭਰਜਾਈ ਕਰੇਗੀ ਇਹ ਰੋਲ ਤੇ ਉਹ ਇੰਨੇ ਸ਼ੌਕ ਹੋ ਗਏ ਇੰਨੇ ਹੈਰਾਨ ਹੋ ਗਏ ਪੁੱਛਿਆ ਵੀ ਤੂੰ ਕਰੇਗੀ ਕਹਿੰਦੀ ਕਿਉਂ ਤੁਸੀਂ ਕਰ ਸਕਦੇ ਹੋ ਤੇ ਮੈਂ ਕਿਉਂ ਨੀ ਕਰ ਸਕਦੀ ਐਂਡ ਦੈਟ ਵਾਸ ਹਰ ਰਿਸਪੋਂਸ ਐਂਡ ਇਮੀਡੀਏਟਲੀ ਜਦੋਂ ਉਸ ਵੇਲੇ ਡਾਇਲੋਗ ਬੋਲਣ ਲੱਗੇ ਉਹ ਕਿਉਂਕਿ ਰਿਹਰਸਲਾਂ ਦੇ ਵਿੱਚ ਚਾਹ ਪਾਣੀ ਪਿਆਉਂਦੇ ਸਨ ਬੈਠਦੇ ਸਨ ਸਾਰੀ ਦੀ ਸਾਰੀ ਸਕ੍ਰਿਪਟ ਉਹਨਾਂ ਨੂੰ ਯਾਦ ਸੀ ਇਸ ਤਰੀਕੇ ਦੇ ਨਾਲ ਉਹਨਾਂ ਦਾ ਡੈਬਿਊ ਜਿਹੜਾ ਮੰਚ ਦੇ ਉੱਤੇ अपना माइक ऑफ कर दें प्लीज अपना माइक ऑफ कर दें जब जरूरत होगी तो ऑन कर देंगे अभी अपना माइक सब कर दें पीछे बहुत आवाज आ रही है जानकारी ले दसदा घुमन साहब दा बेटा है मेरा ब्रदर है इनू कुछ इंसिडेंट दा पता है जिहड़ा मैं भुल गई हां विचों ਸਾਡੇ ਮਾਸੀ ਜੀ ਨੇ ਉਹਦੇ ਵਿੱਚ ਗੁਆਂਢਣ ਦਾ ਰੋਲ ਕੀਤਾ ਸੀ ਇਸ ਤਰ੍ਹਾਂ ਦਾ ਸਾਰਾ ਪਰਿਵਾਰ ਉਸ ਥੀਏਟਰ ਦੇ ਟਰੂਪ ਦਾ ਮੈਂਬਰ ਬਣਿਆ ਇਸ ਤਰੀਕੇ ਦੇ ਨਾਲ ਇਹ ਇਨਸੀਡੈਂਟ ਪਹਿਲਾਂ ਹੋਇਆ ਸੀ ਕਿ ਮਾਸੀ ਜੀ ਕਿਵੇਂ ਇਸ ਦਾ ਪਾਰਟ ਬਣੇ ਮਾਸੀ ਜੀ ਵੀ ਥੀਏਟਰ ਦੇ ਨੇੜੇ ਤੇੜੇ ਨਹੀਂ ਸੀ ਤੇ ਉਹ ਕਿਵੇਂ ਬਣੇ ਉਹ ਕਹਿਣ ਲੱਗੇ ਇਹ ਕਰਨ ਲੱਗੀ ਹੈ ਤੇ ਮੈਂ ਵੀ ਕਰਨਾ ਛੋਟੀ ਭੈਣ ਸੀ ਇੱਜ਼ਤ ਕਰਨ ਲੱਗ ਪਈ ਕਹਿੰਦੀ ਮੈਨੂੰ ਕਿਉਂ ਨੀ ਕਰਨ ਦਿੰਦੇ ਮੈਂ ਵੀ ਕਰਨਾ ਹੈ ਰੋਲ ਉਹ ਕਹਿੰਦੇ ਤੇਰੇ ਲਈ ਉਹਦੇ ਲਈ ਰੋਲ ਕ੍ਰੀਏਟ ਕੀਤਾ ਗਿਆ ਫਿਰ ਸੋ ਦਿਸ ਵਾਸ ਦ ਸੀਨ ਇਨ ਦ ਬਿਗਨਿੰਗ ਅਨਹੋਣੀ ਨਾਟਕ ਜਦੋਂ ਛਪਿਆ ਤੇ ਉਹ ਸਥਾਪਿਤ ਹੋ ਗਏ ਇੱਕ ਨਾਟਕਕਾਰ ਦੇ ਰੂਪ ਵਿੱਚ ਉਸ ਤੋਂ ਬਾਅਦ ਇਹ ਜਿਹੜਾ ਪੀਰੀਅਡ ਸੀ ਅਨਹੋਣੀ ਨਾਟਕ ਤੱਕ 1960 ਤੱਕ ਦਾ ਪੀਰੀਅਡ ਪਾਰਟੀਸ਼ਨ ਤੋਂ ਬਾਅਦ ਦਾ ਪੀਰੀਅਡ ਸੀ ਆਈਡੀਅਲਿਜ਼ਮ ਦਾ ਪੀਰੀਅਡ ਸੀ ਰਿਫਾਰਮਿਸਟਿਕ ਮੂਵਮੈਂਟ ਦਾ ਅਜੇ ਵੀ ਅਸਰ ਸੀ ਉਹਦੇ ਹੇਠ ਉਹਨਾਂ ਦੇ ਸਾਰੇ ਵਾਨਕ ਪਲੇਅ ਹੋਣੀ ਤੱਕ ਇਹ ਪਲੇ ਜਿਹੜੇ ਇਸ ਤੋਂ ਬਾਅਦ ਹੀ ਜਿਹੜੇ ਉਹਨਾਂ ਨੇ ਇੱਕ ਦੋ ਪਲੇ ਲਿਖੇ ਜੋੜੀਆਂ ਜਾਂ ਥੋੜੀਆਂ ਤੇ ਜਿਉਂਦੀ ਲਾਸ਼ ਤਕਰੀਬਨ ਇਸੇ ਲੀਹ ਦੇ ਉੱਤੇ ਲਿਖੇ ਪਰ ਜਿਉਂਦੀ ਲਾਸ਼ ਤੱਕ ਆਉਂਦਿਆਂ ਥੋੜੀ ਜਿਹੀ ਉਹਦੇ ਵਿੱਚ ਕਿਉਂਕਿ ਹੁਣ ਪੰਜਾਬੀ ਲੈਂਗੁਏਜ
ਤੇ ਪੰਜਾਬੀ ਈਡੀਅਮ ਤੇ ਮੁਹਾਰਤ ਉਹਨਾਂ ਦੀ ਸੀ। ਹੁਣ ਉਹਨਾਂ ਨੇ ਦਿੱਲੀ, ਸ਼ਿਮਲਾ, ਪਟਿਆਲਾ ਵਰਗੇ ਸ਼ਹਿਰਾਂ ਦੇ ਵਿੱਚ ਜਿਹੜੀ ਨਵੀਂ ਸੈਂਸੀਬਿਲਿਟੀ ਹੈ, ਨਵੀਂ ਸੋਚ ਹੈ, ਨਵੀਂ ਤਰ੍ਹਾਂ ਦਾ ਕੋਨਸੈਪਟ ਹੈ, ਜਿਹੜੇ ਮਾਡਰਨ ਟ੍ਰੈਂਡਸ ਨੇ ਉਹਨਾਂ ਦੀ ਨਾਲ ਨਾਲ ਜਿਹੜੀ ਅਵੇਅਰਨੈਸ ਹੈ ਨਾਟਕਕਾਰਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਕਿਉਂਕਿ ਨਾਟਕਕਾਰ ਦਾ ਹੀ ਥੀਏਟਰ ਹੁੰਦਾ ਸੀ, ਵੱਖਰੇ ਥੀਏਟਰ ਡਾਇਰੈਕਟਰ ਨਹੀਂ ਸੀ ਹੁੰਦੇ ਸੀ। ਸਾਰੇ ਨਾਟਕਕਾਰ ਜਿਹੜੇ ਸੀ ਉਹ ਆਪ ਆਪਣਾ ਨਾਟਕ ਲਿਖਦੇ ਸੀ, ਆਪ ਹੀ ਖੇਡਦੇ ਸੀ। ਦਿੱਲੀ ਪਹਿਲੇ ਉੱਥੇ ਹਰਚਰਨ ਸਿੰਘ ਆਈ ਸੀ ਨੰਦਾ, ਦੈਨ ਦਿੱਲੀ ਦੇ ਵਿੱਚ ਅਗੇਨ ਹਰਚਰਨ ਸਿੰਘ ਐਂਡ ਪਰਿਤੋਸ਼ ਗਾਰਗੀ ਐਂਡ ਸਮ ਅਦਰ ਪਲੇ ਰਾਈਟ ਇੰਕਲੂਡਿੰਗ ਕਪੂਰ ਸਿੰਘ ਘੁੰਮਨ, ਦੇ ਵਰ ਡੂਇੰਗ ਦੇਅਰ ਓਨ ਪਲੇਸ। 60s ਦੇ ਵਿੱਚ ਵੀ ਇਹ ਟ੍ਰੈਂਡ ਚੇਂਜ ਨਹੀਂ ਸੀ ਹੋਇਆ, ਅਰਲੀ 60s ਦੇ ਵਿੱਚ ਇਹ ਟ੍ਰੈਂਡ ਚੇਂਜ ਨਹੀਂ ਸੀ ਹੋਇਆ। ਹੁਣ ਨਾਟਕਕਾਰ ਜਦੋਂ ਆਪ ਨਾਟਕ ਵੀ ਲਿਖ ਰਿਹਾ ਤੇ ਥੀਏਟਰ ਦੀ ਇਹਦੇ ਈਡੀਅਮ ਨੂੰ ਵੀ ਤਲਾਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਉਹ ਹੁਣ ਨਵੇਂ ਪਾਸੇ ਨਵੀਆਂ ਚੀਜ਼ਾਂ ਨੂੰ ਜਿਸ ਵੇਲੇ ਐਕੁਇੰਟ ਕਰਦਾ, ਉਹਨਾਂ ਦਾ ਸਾਹਮਣਾ ਕਰਦਾ, ਤੇ ਉਹਨਾਂ ਦਾ ਪ੍ਰਭਾਵ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੈਣ ਦਾ ਪ੍ਰਯਤਨ ਕਰਦਾ। ਉਸ ਪ੍ਰਭਾਵ ਥੱਲੇ ਸਾਡੇ ਇਸ ਪੀੜ੍ਹੀ ਦੇ ਜਿਹੜੇ ਨਾਟਕਕਾਰ ਸੀ, ਈਵਨ ਇੰਕਲੂਡਿੰਗ ਬਲਵੰਤ ਗਾਰਗੀ ਆਲਸੋ, ਦੇ ਸਟਾਰਟਿਡ ਟੇਕਿੰਗ ਇਨਫਲੂਐਂਸ। ਸੁਰਜੀਤ ਸਿੰਘ ਸੇਠੀ ਥੀਏਟਰ ਆਫ ਦਾ ਐਬਸਰਡ ਦਾ ਪ੍ਰਭਾਵ ਲੈ ਕੇ ਉਸ ਕਿਸਮ ਦੀ ਅਰਬਨ ਸੈਂਸੀਬਿਲਿਟੀ ਦੇ ਨਾਟਕ ਲਿਖਣ ਲੱਗੇ ਤੇ ਖੇਲਣ ਲੱਗੇ। ਪੂਰ ਸਿੰਘ ਘੁੰਮਣ ਦੇ ਵਿੱਚ ਸੈਂਸੀਬਿਲਿਟੀ ਹੌਲੀ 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 ਪਣਪਦੀ ਦਿਖਾਈ ਦਿੰਦੀ ਹੈ ਸਾਨੂੰ। ਜਿਉਂਦੀ ਲਾਸ਼ ਤੋਂ ਆਰੰਭ ਹੁੰਦਾ, ਕਲਾ ਅਤੇ ਕਲਾਕਾਰ ਦਾ ਰਿਸ਼ਤਾ ਕੀ ਹੁੰਦਾ, ਕਲਾ ਦਾ ਮੰਤਵ ਕੀ ਹੁੰਦਾ, ਕਲਾ ਜੀਵਨ ਲਈ ਹੁੰਦੀ ਹੈ ਕਿ ਕਲਾ ਕਲਾ ਲਈ ਹੁੰਦੀ ਹੈ, ਇਸ ਕਿਸਮ ਦੇ ਸਵਾਲ ਉਹਨਾਂ ਦੇ ਮਨ ਦੇ ਵਿੱਚ ਸੀ। ਤੇ ਜਿਉਂਦੀ ਲਾਸ਼ ਪਾਰਟੀਸ਼ਨ ਤੋਂ ਇੱਕ ਉਜੜੀ ਹੋਈ ਇੱਕ ਕੁੜੀ ਜਿਹੜੀ ਇੰਨੀਆਂ ਬੁਰੇ ਹਾਲਾਤ ਦੇ ਵਿੱਚੋਂ ਲੰਘੀ ਹੈ, ਉਹਦੀ ਜ਼ਿੰਦਗੀ ਦੀ ਕਹਾਣੀ ਬਿਆਨ ਕਰਦਾ ਉਹ ਨਾਟਕ ਜਿਹੜਾ ਉਹ ਰਿਅਲਿਜ਼ਮ ਔਰ ਸਰਰੀਅਲਿਜ਼ਮ ਉਹਨਾਂ ਦੋਹਾਂ ਦੀਆਂ ਧਾਰਨਾਵਾਂ ਨੂੰ ਨਾਲ ਲੈ ਕੇ ਚੱਲਦਾ ਹੋਇਆ ਇੱਕ ਰਿਅਲਿਜ਼ਮ ਦਾ ਨਵਾਂ ਰੂਪ ਪ੍ਰਸਤੁਤ ਕਰਦਾ ਸਾਡੇ ਸਾਹਮਣੇ। ਜਿਹੜਾ ਦੁਖਾਂਤ ਤਾਂ ਹੈ ਪਰ ਉਸ ਦੁਖਾਂਤ ਦੇ ਵਿੱਚ ਕਲਾਕਾਰ ਦੀ ਸੈਂਸੀਬਿਲਿਟੀ ਦੇ ਉੱਤੇ ਜ਼ੋਰ ਹੈ, ਔਰ ਜਿਹੜੀ ਹੀਰੋਇਨ ਹੈ ਉਹਦੀ ਜਿਹੜੀ ਤਰਾਸਤੀ ਹੈ, ਉਸ ਤਰਾਸਤੀ ਦੇ ਵਿੱਚ ਜਿਹੜਾ ਕਲਾਕਾਰ ਹੈ ਉਹ ਕਿਸ ਤਰੀਕੇ ਨਾਲ ਡਿਸਟਰਬ ਹੋ ਕੇ ਆਪਣੀ ਸੋਚ, ਆਪਣੀ ਅੰਦਰ ਦੀ ਪ੍ਰਵਿਰਤੀ ਉਹਦੇ ਵਿੱਚੋਂ ਹੀ ਅੰਡਰਗੋਜ਼ ਅ ਟ੍ਰਾਂਸਫਾਰਮੇਸ਼ਨ। ਵਟ ਟ੍ਰਾਂਸਫਾਰਮੇਸ਼ਨ ਹੀ ਹਿਮਸੈਲਫ ਵਾਸ ਅੰਡਰਗੋਇੰਗ, ਇਟ ਇਜ਼ ਐਵੀਡੈਂਟ ਇਨ ਜਿਉਂਦੀ ਲਾਸ਼ ਐਸ ਵੈਲ। ਜਿਉਂਦੀ ਲਾਸ਼ ਤੋਂ ਬਾਅਦ ਉਹਨਾਂ ਨੇ ਜ਼ਿੰਦਗੀ ਤੋਂ ਦੂਰ, ਪੁਤਲੀ ਘਰ, ਅਰਲੀ 60s ਦੇ ਵਿੱਚ ਨਾਟਕ ਲਿਖੇ ਤੇ ਇਹ ਪ੍ਰਵਿਰਤੀ ਪ੍ਰਭਾਵਵਾਦੀ ਟ੍ਰੈਂਡ ਤੋਂ ਪ੍ਰਭਾਵਿਤ ਸਨ। ਉਹਨਾਂ ਤੇ ਦੋਸ਼ ਵੀ ਲੱਗਿਆ ਕਿ ਪੰਜਾਬੀ ਸੈਂਸੀਬਿਲਿਟੀ ਦੀ ਗੱਲ ਨਹੀਂ ਕੀਤੀ ਗਈ ਬਾਅਦ ਦੇ ਨਾਟਕਾਂ ਦੇ ਵਿੱਚ। ਸ਼ੁਰੂ ਦੇ ਨਾਟਕ ਉਹਨਾਂ ਦੇ ਯਥਾਰਥਵਾਦੀ ਨੇ, ਸਟਾਕ ਯਥਾਰਥਵਾਦੀ ਨੇ, ਈਡੀਅਮ ਤੇ ਲੈਂਗੁਏਜ ਤੇ ਪਕੜ ਹੈ। ਪਰ ਮੇਰਾ ਇਹ ਕਹਿਣਾ ਹੈ ਕਿ ਮੇਰੇ ਵਿਚਾਰ ਦੇ ਵਿੱਚ ਉਹਨਾਂ ਦੇ ਕੋਲ ਜਿਹੜੀ ਥੀਏਟਰ ਦਾ ਈਡੀਅਮ ਸੀ, ਥੀਏਟਰ ਦੇ ਲਈ ਉਹਨਾਂ ਦੀ ਓਨੈਸਟੀ ਸੀ, ਜਿਹੜੀ ਇਮੋਸ਼ਨਲ ਸੈਂਸਿਟਿਵ ਇੰਟੈਗ੍ਰਿਟੀ ਸੀ, ਜਿਹੜੀ ਪੋਇਟਿਕ ਲੈਂਗੁਏਜ ਸੀ, ਉਹਦਾ ਨਿਕਾਸ ਕਰਨ ਵਾਸਤੇ ਉਹਨਾਂ ਨੂੰ ਕੋਈ ਨਾ ਕੋਈ ਰਸਤਾ ਚਾਹੀਦਾ ਸੀ। ਐਂਡ ਹੀ ਲੁਕਸ ਟੂਵਰਡਸ ਆਫਟਰ ਗੈਟਿੰਗ ਅਕੁਇੰਟਡ ਵਿਦ ਆਲ ਦੀਜ ਇਜ਼ਮਸ, ਆਲ ਦੀਜ ਸਟਾਈਲਸ ਆਫ ਪਰਫਾਰਮੈਂਸਿਸ, ਪ੍ਰੋਡਕਸ਼ਨ ਸਟਾਈਲਸ ਐਂਡ ਰਾਈਟਿੰਗ ਸਟਾਈਲਸ, ਹੀ ਟਰਾਈਡ ਟੂ ਫਾਈਂਡ ਹਿਜ਼ ਓਨ ਈਡੀਅਮ ਥਰੂ ਇਟ। ਦੈਟ ਵਾਸ ਅਰਬਨ ਪੰਜਾਬੀ ਸੈਂਸੀਬਿਲਿਟੀ ਈਡੀਅਮ ਅਕੋਰਡਿੰਗ ਟੂ ਮੀ। ਉਹ ਅਰਬਨ ਪੰਜਾਬੀ ਸੈਂਸੀਬਿਲਿਟੀ ਕੀ ਸੀ ਕਿ ਅਸੀਂ ਹੁਣ ਤੱਕ ਅਸੀਂ ਸੋਚਦੇ ਸੀ ਕਿ ਪੰਜਾਬੀ ਨਾਟਕ ਜਿਹੜਾ ਉਹ ਸਿਰਫ ਪੰਜਾਬੀ ਪਿੰਡ ਦੀ, ਪੰਜਾਬੀ ਦੇ ਪਿੰਡ ਦੇ ਪਾਤਰਾਂ ਦੀ, ਕਲਾਕਾਰਾਂ ਦੀ ਗੱਲ ਕਰਦਾ, ਤੇ ਜਦੋਂ ਤੱਕ ਉਹ ਜ਼ਮੀਨ ਦੇ ਨਾਲ ਜੁੜੇ ਹੋਏ ਆਮ ਦਰਸ਼ਕ ਤੱਕ ਨਹੀਂ ਪਹੁੰਚਦਾ ਉਦੋਂ ਤੱਕ ਉਹ ਸਫਲ ਨਾਟਕ ਨਹੀਂ ਮੰਨਿਆ ਜਾ ਸਕਦਾ। ਇੱਕ ਸੈਂਸੀਬਲ ਆਡੀਅੰਸ ਨੂੰ ਤਲਾਸ਼ ਕਰਨਾ, ਮੈਂ ਨਹੀਂ, ਮੈਂ ਸਵੇਰੇ ਜਲਦੀ ਉੱਠ ਕੇ ਕੰਮ ਕਰਨਾ ਮੇਰੇ ਲਈ, ਇੱਕ ਸੈਂਸੀਬਲ ਆਡੀਅੰਸ ਨੂੰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਨਾ, ਉਹਦੀ ਐਫਰਟ ਮੈਨੂੰ ਲੱਗਦਾ ਕਿਤੇ ਕਪੂਰ ਸਿੰਘ ਕੁਮਾਰ ਦੇ ਕਰ ਦਿੱਤੀ।
ਉਹਦੇ ਵਿੱਚ ਉਹਨਾਂ ਦੀ ਐਫਰਟ ਜਿਹੜੀ ਸੀ ਉਹ ਕਿਸ ਤਰ੍ਹਾਂ ਦੀ ਸੀ ਕਿ ਉਹ ਸਕੂਲਾਂ ਦੇ ਵਿੱਚ ਕਾਲਜਿਸ ਦੇ ਵਿੱਚ ਆਪ ਜਾਂਦੇ ਸੀ ਵੱਖਰੇ ਵੱਖਰੇ ਗਰੁੱਪਸ ਜਿਹੜੇ ਸੀ ਸਕੂਲਾਂ ਕਾਲਜਾਂ ਦੇ ਉਹਨਾਂ ਵਿੱਚ ਅਲੱਗ ਅਲੱਗ ਤਰ੍ਹਾਂ ਦੀਆਂ ਫੋਰਮਸ ਦੇ ਨਾਟਕ ਜਿਹੜੇ ਸੀ ਉਹ ਤਿਆਰ ਕਰਵਾਉਂਦੇ ਸੀ ਆਪਣੇ ਦਫ਼ਤਰ ਤੋਂ ਬਾਅਦ ਛੁੱਟੀ ਕਰਕੇ ਸਿੱਧੇ ਰਿਹਰਸਲਾਂ ਤੇ ਪਹੁੰਚ ਜਾਂਦੇ ਸੀ ਹੀ ਵਾਜ਼ ਸੋ ਪੈਸ਼ਨੇਟ ਅਬਾਊਟ ਦਿਸ ਫੋਰਮ ਹੀ ਵਾਜ਼ ਸੋ ਪੈਸ਼ਨੇਟ ਅਬਾਊਟ ਥੀਏਟਰ ਕਿ ਉਹਨਾਂ ਨੇ ਕਦੇ ਧਿਆਨ ਹੀ ਨਹੀਂ ਕੀਤਾ ਸੀ ਕਿ ਮੇਰੀ ਜ਼ਿੰਦਗੀ ਤੇ ਕੁਝ ਹੋਰ ਵੀ ਹੈਗਾ ਨੌਕਰੀ ਉਹਨਾਂ ਨੂੰ ਕਰਨੀ ਪੈ ਰਹੀ ਸੀ ਬਿਕੋਜ਼ ਬੱਚੇ ਪਾਲਣੇ ਸੀ ਪਰ ਉਸ ਤੋਂ ਬਾਅਦ ਜਿੰਨਾ ਵੀ ਟਾਈਮ ਹੁੰਦਾ ਸੀ ਅਰਲੀ ਮਾਰਨਿੰਗ ਦਾ ਲੇਟ ਈਵਨਿੰਗ ਦਾ ਉਹ ਸਾਰਾ ਏਦਾਂ ਗੁਜ਼ਾਰਦੇ ਸੀ ਐਂਡ ਹੀ ਟ੍ਰਾਈਡ ਟੂ ਕ੍ਰੀਏਟ ਐਨ ਆਡੀਅੰਸ ਫਾਰ ਸੱਚ ਕਾਈਂਡ ਆਫ ਥੀਏਟਰ ਉਹਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਸੰਘਣੇ ਹਨੇਰੇ ਦੀਵਾਰਾਂ ਮਾਨਸ ਕੀ ਏਕ ਜਾਤ ਇਸ ਕਿਸਮ ਦੇ ਇਕਾਂਗੀ ਨਾਟਕ ਜਿਹੜੇ ਨੇ ਵੱਖਰੇ ਵੱਖਰੇ ਸਟੇਜਿਸ ਦੇ ਉੱਤੇ ਕਰਵਾ ਕੇ ਇੱਕ ਨਵੀਂ ਕਿਸਮ ਦੀ ਸੋਚ ਵਾਲੇ ਜਿਹੜੇ ਦੋ ਵੱਖਰੀਆਂ ਪਾਤਰਾਂ ਸ਼ਖਸੀਅਤਾਂ ਦੀਆਂ ਮਨੋਵ੍ਰਿਤੀਆਂ ਤੇ ਕੇਂਦਰਿਤ ਨਾਟਕ ਹੋਣ ਉਹਨਾਂ ਬਾਰੇ ਜਿਹਨਾਂ ਦੇ ਮਨਾਂ ਦੇ ਅੰਦਰ ਤੱਕ ਪਹੁੰਚ ਕੇ ਉਹਨਾਂ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ ਜਿਹੜਾ ਦਰਸ਼ਕ ਨੂੰ ਪ੍ਰਭਾਵਿਤ ਕਰੇ ਜਿਹੜਾ ਐਕਟਰ ਜਿਹੜਾ ਉਹਨੂੰ ਅੰਦਰ ਤੱਕ ਤੁੰਬੇ ਉਹਦੇ ਤੇ ਕੰਮ ਕਰਨ ਲਈ ਇਸ ਕਿਸਮ ਦੇ ਨਾਟਕ ਉਹਨਾਂ ਨੇ ਕਰਵਾਉਣੇ ਸ਼ੁਰੂ ਕੀਤੇ ਐਂਡ ਇਟ ਰਿਜ਼ਲਟਡ ਇਨਟੂ ਅਦਰ ਪਲੇਸ ਆਫ ਦਿਸ ਪੀਰੀਅਡ ਪੁਤਲੀਘਰ ਉਹਦੀ ਕਲਮੀਨੇਸ਼ਨ ਸੀ ਪੁਤਲੀਘਰ ਉਹਨਾਂ ਨੇ ਲੁਧਿਆਣੇ ਦੇ ਇੱਕ ਕਾਲਜ ਦੇ ਸਟੂਡੈਂਟਸ ਕੋਲੋਂ ਖਿਡਵਾਇਆ ਸੀ ਔਰ ਪੁਤਲੀਘਰ ਦੇ ਵਿੱਚ ਵੀ ਕਲਾ ਤੇ ਕਲਾਕਾਰ ਦਾ ਆਪਸੀ ਸੰਬੰਧ ਕਲਾ ਦਾ ਜਿਸ ਵੇਲੇ ਸਮਾਜ ਦੀ ਅਸਲੀਅਤ ਨਾਲ ਸਾਹਮਣਾ ਹੁੰਦਾ ਤੇ ਕਿਸ ਤਰੀਕੇ ਨਾਲ ਉਹ ਕਲਾਕਾਰ ਦੀ ਸ਼ਖਸੀਅਤ ਟੁੱਟਦੀ ਹੈ ਖਿੰਡ ਜਾਂਦੀ ਹੈ ਉਹਦੀ ਹਾਲਤ ਇੰਨੀ ਖਰਾਬ ਹੋ ਜਾਂਦੀ ਹੈ ਕਿ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ ਪਰ ਕਲਾ ਨਾਲ ਉਹਦਾ ਜੁੜਾਵ ਜਿਹੜਾ ਉਹ ਕਿਸ ਤਰ੍ਹਾਂ ਨਾਲ ਰਹਿੰਦਾ ਹੈ ਉਹਦੇ ਵਿੱਚ ਪੁਤਲੀਆਂ ਨੂੰ ਸ਼ੀਸ਼ਿਆਂ ਦੇ ਵਿੱਚ ਜੀਵੰਤ ਐਕਟਰਸ ਨੂੰ ਪੁਤਲੀਆਂ ਬਣਾ ਕੇ ਸ਼ੀਸ਼ੇ ਦੇ ਸ਼ੋਕੇਸਿਸ ਦੇ ਵਿੱਚ ਰੱਖ ਕੇ ਉਹਨਾਂ ਨੇ ਇਸ ਕਿਸਮ ਦੇ ਐਕਸਪੈਰੀਮੈਂਟ ਕੀਤੇ ਕਲਾਕਾਰ ਦਾ ਕੈਰੈਕਟਰ ਇਸ ਤਰ੍ਹਾਂ ਦਾ ਰੱਖਿਆ ਜਿਹਦੇ ਵਿੱਚ ਨਾਟਕਕਾਰ ਅਖੀਰ ਦੇ ਵਿੱਚ ਕਹਿੰਦਾ ਕਿ ਜਦੋਂ ਮੇਰੀ ਮੌਤ ਹੋ ਜਾਵੇ ਤੇ ਮੇਰਾ ਜਿਹੜਾ ਮੇਰੀ ਲਾਸ਼ ਜਿਹੜੀ ਹੈ ਮੰਚ ਉੱਤੇ ਲੈ ਜਾਣੀ ਮੰਚ ਦੇ ਉੱਤੇ ਉਹਨੂੰ ਪ੍ਰਣਾਮ ਕਰਵਾ ਕੇ ਮੇਰੀਆਂ ਅੱਖਾਂ ਕਿਸੇ ਨੇਤਰਹੀਣ ਨੂੰ ਦੇ ਦੇਣੀਆਂ ਮੇਰਾ ਪਿੰਜਰ ਜਿਹੜਾ ਉਹ ਰੰਗਮੰਚ ਵਾਸਤੇ ਰੱਖ ਲੈਣਾ ਤਾਂ ਕਿ ਰੰਗਮੰਚ ਤੇ ਕਦੇ ਪਿੰਜਰ ਦੀ ਲੋੜ ਹੋਵੇ ਤੇ ਇਹਨੂੰ ਵਰਤਿਆ ਜਾ ਸਕੇ ਇਸ ਕਿਸਮ ਦੀਆਂ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਇੰਟੈਂਸ ਜੁੜਾਵ ਥੀਏਟਰ ਨਾਲ ਸੀ ਇਸ ਤਰ੍ਹਾਂ ਦੇ ਕੈਰੈਕਟਰ ਰਾਹੀਂ ਉਹ ਸਾਨੂੰ ਸਾਹਮਣੇ ਆਉਂਦਾ ਉਹ ਨਜ਼ਰ ਆਉਂਦਾ ਸਾਨੂੰ ਇਸ ਤੋਂ ਬਾਅਦ ਅਗਲਾ ਨਾਟਕ ਜਿਹੜਾ ਸੀ ਉਹਨਾਂ ਦਾ ਅਤੀਤ ਦੇ ਪਰਛਾਵੇਂ ਅਤੀਤ ਦੇ ਪਰਛਾਵੇਂ ਦੇ ਵਿੱਚ ਜਿਹੜਾ ਗੁਨਾਹ ਕਰਕੇ ਉਸ ਗੁਨਾਹ ਤੋਂ ਲੋਕਾਂ ਕੋ ਦੁਨੀਆਂ ਕੋਲੋਂ ਬਚ ਸਕਦਾ ਹੈ ਆਦਮੀ ਆਪਣੇ ਆਪ ਕੋਲੋਂ ਕਿਵੇਂ ਬਚ ਸਕਦਾ ਹੈ ਉਹ ਇਸ ਕਿਸਮ ਦਾ ਇੰਨਾ ਸਵੈ ਕੇਂਦਰਿਤ ਇੰਡੀਵਿਜੁਅਲਿਸਟਿਕ ਨਾਟਕ ਜਿਹੜਾ ਹੈ ਉਹ ਜਿਹੜਾ ਖੇਡਣਾ ਵੀ ਮੁਸ਼ਕਿਲ ਸੀ ਲੋਕ ਦਰਸ਼ਕਾਂ ਲਈ ਐਕਸੈਪਟ ਕਰਨਾ ਮੁਸ਼ਕਿਲ ਸੀ ਤੇ ਜਿਸ ਵੇਲੇ ਉਹ ਨਾਟਕ ਖੇਡਿਆ ਗਿਆ ਉਹ ਨਾਟਕ ਰੇਡੀਓ ਦੇ ਉੱਤੇ ਪ੍ਰਸਾਰਿਤ ਹੋਇਆ ਤੇ ਉਹ ਬੈਸਟ ਪਲੇਅਰਾਈਟ ਦਾ ਅਵਾਰਡ ਲਿਆ ਉਸ ਨਾਟਕ ਨੇ ਆਕਾਸ਼ਵਾਣੀ ਅਵਾਰਡ ਲਿਆ 14 ਭਾਸ਼ਾਵਾਂ ਦੇ ਵਿੱਚ ਕਿ ਸਾਰੀਆਂ ਹਿੰਦੁਸਤਾਨੀ ਭਾਸ਼ਾਵਾਂ ਦੇ ਵਿੱਚ ਉਹਦਾ ਤਰਜਮਾ ਹੋਇਆ ਔਰ ਮੰਚ ਦੇ ਉੱਤੇ ਉਹ ਘੁੰਮਣ ਸਾਹਿਬ ਦਾ ਸਭ ਤੋਂ ਵੱਧ ਖੇਲਿਆ ਜਾਣ ਵਾਲਾ ਨਾਟਕ ਬਣਿਆ ਜਿਹਦੇ ਵਿੱਚ ਇੱਕ ਕਸ਼ਮੀਰ ਦੇ ਹਾਊਸ ਬੋਟ ਦੇ ਵਿੱਚ ਸਾਰੀ ਕਹਾਣੀ ਵਾਪਰਦੀ ਹੈ ਔਰ ਨਾਟਕ ਦੀ ਨਾਇਕਾ ਲਾਲਸਾ ਜਿਹੜੀ ਹੈ ਉਹ ਵਿਆਹ ਕਰਵਾ ਕੇ ਹਨੀਮੂਨ ਮਨਾਉਣ ਉੱਥੇ ਆਈ ਹੈ ਤੇ ਇੱਥੇ ਆ ਕੇ ਪਤਾ ਲੱਗਦਾ ਕਿ 5 ਸਾਲ ਪਹਿਲਾਂ ਵੀ ਇਸੇ ਹਾਊਸ ਬੋਟ ਵਿੱਚ ਆਈ ਸੀ ਉਹਨੇ ਇੱਕ ਆਪਣੇ ਬੱਚੇ ਨੂੰ ਜਨਮ ਦਿੱਤਾ ਸੀ ਉਹ ਬੱਚਾ ਇੱਥੇ ਮਾਰ ਦਿੱਤਾ ਗਿਆ ਸੀ ਤੇ ਉਹ ਆਪਣਾ ਜਿਹੜਾ ਪਾਸਟ ਹੈ ਉਹਦੇ ਤੋਂ ਦੌੜਦੀ ਹੋਈ ਉਹ ਇੱਥੇ ਆਈ ਸੀ ਤੇ ਇੱਥੇ ਆ ਕੇ ਉਹਨੂੰ ਫੇਰ ਆਪਣੇ ਪਾਸਟ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਉਹ ਅਖੀਰ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ ਤੇ ਜਿਸ ਲੜਕੇ ਨਾਲ ਉਹਦੀ ਸ਼ਾਦੀ ਹੋਈ ਸੀ ਉਹ ਅਖੀਰ ਦੇ ਵਿੱਚ ਆ ਕੇ ਉਹਦੀ ਸੋਲੀ ਲੱਕੀ ਹੈ ਕਿ ਉਹ ਪਹਿਲਾਂ ਹੀ ਜਾਣਦਾ ਸੀ ਇਹ ਸਾਰਾ ਕੁਛ ਔਰ ਉਹਨੇ ਐਕਸੈਪਟ ਕਰ ਲਿਆ ਸੀ ਇਸ ਲਈ ਉਹ ਇੱਥੇ ਲੈ ਕੇ ਆਇਆ ਸੀ ਤੇ ਇਹ ਤ੍ਰਾਸਦੀ ਜਿਹੜੀ ਹੈ ਇਸ ਕਿਸਮ ਦਾ ਜਿਹੜੀ ਕੰਪਲੀਕੇਟਿਡ ਹਿਊਮਨ ਕੈਰੈਕਟਰਸ ਦਾ ਪੋਸਟਮਾਰਟਮ ਕਰਦੇ ਇਸ ਕਿਸਮ ਦੇ ਨਾਟਕ ਉਹਨਾਂ ਦੇ ਅਤੀਤ ਦੇ ਪਰਛਾਵੇਂ ਤੋਂ ਬਾਅਦ ਬੁਝਾਰਤ ਉਹਨਾਂ ਦਾ ਇੱਕ ਨਾਟਕ ਹੈ ਜਿਹੜਾ ਮੰਨਿਆ ਜਾਂਦਾ ਕਿ ਬਹੁਤ ਸਫਲ ਨਹੀਂ ਹੈ ਖੇਡਿਆ ਨਹੀਂ ਗਿਆ ਇੱਕ ਵਾਰੀ ਖੇਡਿਆ ਗਿਆ ਅਸਲ ਵਿੱਚ ਸਟਿੰਡਬਰਗ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਨ ਸਟਿੰਡਬਰਗ ਦੀ ਕਿਉਂਕਿ ਆਪ ਉਹਨਾਂ ਦੀ ਪੋਇਟਿਕ ਐਕਸਪ੍ਰੈਸ਼ਨ ਔਰ ਪੋਇਟਿਕ ਪਰਸਨੈਲਿਟੀ ਜਿਹੜੀ ਸੀ ਉਹ ਸ਼ਾਇਦ ਸਟਿੰਡਬਰਗ ਦੀ ਸੋਚ ਦੇ ਜ਼ਿਆਦਾ ਨੇੜੇ ਸੀ
ਤੋ ਸਟਿਨਬਰਗ ਇਹਨਾਂ ਹਾਵੀ ਸੀ ਦੈਟ ਉਹਨਾਂ ਦੀ ਲਾਈਫ ਦੇ ਉੱਤੇ ਬੇਸਡ ਉਹਨਾਂ ਨੇ ਨਾਟਕ ਲਿਖਣ ਚਾਹਿਆ ਔਰ ਜਿਸ ਵੇਲੇ ਬੁਝਾਰਤ ਲਿਖਿਆ ਬੁਝਾਰਤ ਬਣ ਗਿਆ ਕਿਉਂਕਿ ਸਟਿਨਬਰਗ ਨੇ ਇਸ ਤਰੀਕੇ ਦੀ ਪਰਸਨਲ ਤ੍ਰਾਸਦੀ ਜਿਹੜੀ ਸੀ ਉਹਦੇ ਵਿੱਚੋਂ ਗੁਜ਼ਰਿਆ ਸੀ ਇਹ ਬਾਇਓਗ੍ਰਾਫੀ ਨਹੀਂ ਸੀ ਉਹਦੇ ਤੋਂ ਇੰਸਪਾਇਰਡ ਨਾਟਕ ਸੀ ਇਸ ਨਾਟਕ ਨੇ ਔਰਤ ਤੇ ਮਰਦ ਦੇ ਰਿਸ਼ਤੇ ਦੀਆਂ ਉਹਨਾਂ ਕੁੰਦਰਾਂ ਨੂੰ ਪੁੱਟਿਆ ਹੁਣ ਇਹ ਪੰਜਾਬੀ ਸੈਂਸੀਬਿਲਿਟੀ ਅਸੀਂ ਕਹਿ ਸਕਦੇ ਹਾਂ ਕਿ ਨਹੀਂ ਹੈ ਪਰ ਅਰਬਨ ਪੰਜਾਬੀ ਸੈਂਸੀਬਿਲਿਟੀ ਜੇ ਇਹ ਨਹੀਂ ਤਾਂ ਹੋਰ ਕੀ ਹੈ ਕਿ ਅਸੀਂ ਮੀਆਂ ਬੀਵੀ ਸ਼ਾਦੀ ਹੁੰਦੀ ਹੈ ਅਸੀਂ ਸ਼ਾਦੀ ਤੋਂ ਬਾਅਦ ਇੱਕ ਦੂਜੇ ਨਾਲ ਰਹਿ ਨਹੀਂ ਸਕਦੇ ਅਸੀਂ ਸਿਰਫ ਰਿਸ਼ਤਾ ਨਿਭਾ ਰਹੇ ਹੁੰਦੇ ਹਾਂ ਦੋਨੋਂ ਅਵੇਅਰ ਨੇ ਹੁਣ ਔਰਤ ਜਿਹੜੀ ਹੈ ਘਰ ਸਿਰਫ ਰੋਟੀ ਪਕਾਉਣ ਵਾਲੀ ਨਹੀਂ ਹੈ ਔਰਤ ਤੇ ਮਰਦ ਇਕੁਅਲ ਪਾਰਟਨਰਸ ਨੇ ਦੋਨਾਂ ਦੀ ਆਪਣੀ ਈਗੋ ਹੈ ਦੋਨੋਂ ਇੱਕ ਦੂਜੇ ਦੀ ਈਗੋ ਨੂੰ ਸੈਟਿਸਫਾਈ ਕਰਨ ਦੋਨੋਂ ਇੱਕ ਦੂਜੇ ਦੀ ਜ਼ਰੂਰਤ ਨੂੰ ਸਮਝਣ ਇੱਕ ਦੂਜੇ ਦੀਆਂ ਮਨੋਸਥਿਤੀਆਂ ਨੂੰ ਸਮਝਣ ਇੱਕ ਦੂਜੇ ਨਾਲ ਸਮਝੌਤਾ ਕਰਨ ਉਹਦੀ ਥਾਂ ਤੇ ਉਹ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਨੇ ਇੱਕ ਦੂਜੇ ਦੇ ਸਿਰ ਵੱਢਣ ਤੇ ਆ ਜਾਂਦੇ ਨੇ ਇੱਕ ਦੂਜੇ ਦੇ ਨਾਲ ਸਭ ਤੋਂ ਵੱਧ ਪਿਆਰ ਕਰਨ ਵਾਲੇ ਇੱਕ ਦੂਜੇ ਦੇ ਸਭ ਤੋਂ ਵੱਡੇ ਕਾਤਲ ਬਣ ਜਾਂਦੇ ਨੇ ਇਹ ਇਸ ਨਾਟਕ ਦਾ ਥੀਮ ਸੀ ਔਰ ਇਹ ਨਾਟਕ ਇੰਟੀਮੇਟ ਥੀਏਟਰ ਇੰਟੀਮੇਟ ਆਡੀਅੰਸ ਦੇ ਸਾਹਮਣੇ ਤਿੰਨ ਸ਼ੋਅ ਜਿਹੜੇ ਨੇ ਉਹ ਇਹਦੇ ਘੁੰਮਣ ਸਾਹਿਬ ਨੇ ਆਪ ਕਰਵਾਏ ਸਨ ਔਰ ਉਹ ਦਰਸ਼ਕ ਜਿਹੜੇ ਸੀ ਜਿਸ ਤਰੀਕੇ ਦੇ ਨਾਲ ਕਿਉਂਕਿ ਇਸ ਕਿਸਮ ਦੇ ਨਾਟਕ ਅਦਾਕਾਰ ਲਈ ਚੈਲੰਜ ਹੁੰਦੇ ਨੇ ਉਹਦੇ ਲਈ ਜਿਹੜੇ ਉਸ ਕੈਰੇਕਟਰ ਦੀ ਮਾਨਸਿਕਤਾ ਤੱਕ ਪਹੁੰਚ ਕੇ ਉਹਦੀਆਂ ਬਾਰੀਕੀਆਂ ਨੂੰ ਪਕੜ ਸਕਣਾ ਹੁਣ ਇਸ ਕਿਸਮ ਦਾ ਚੈਲੰਜ ਅਗਰ ਅਦਾਕਾਰ ਨੂੰ ਮਿਲੇਗਾ ਨਹੀਂ ਤੇ ਉਹਨੂੰ ਸਕ੍ਰਿਪਟ ਨਹੀਂ ਮਿਲੇਗੀ ਤੇ ਉਹ ਕੀ ਕਰੇਗਾ ਫਿਰ ਕਿੱਥੇ ਜਾਏਗਾ ਇਸ ਕਿਸਮ ਦੀਆਂ ਸਕ੍ਰਿਪਟਾਂ ਜਿਹੜੀਆਂ ਸੀ ਅਦਾਕਾਰ ਨੂੰ ਚੈਲੰਜ ਦੇਣ ਲਈ ਨਿਰਦੇਸ਼ਕ ਨੂੰ ਚੈਲੰਜ ਦੇਣ ਲਈ ਉਹਨਾਂ ਦੀ ਜ਼ਰੂਰਤ ਮੈਨੂੰ ਲੱਗਦਾ ਕਿ ਉਸ ਵੇਲੇ 60 ਦੇ ਦਹਾਕਿਆਂ ਦੇ ਵਿੱਚ ਇਸ ਕਿਸਮ ਦੇ ਨਾਟਕ ਜਿਹੜੇ ਨੇ ਇਹ ਆਪਣੇ ਆਪ ਵਿੱਚ ਆਪਣੇ ਸਮੇਂ ਤੋਂ ਅਗੇਰੇ ਦੇ ਸਮੇਂ ਦੇ ਸਨ ਨਵਿੰਦਰ ਜੀ ਇੱਥੇ ਮੈਂ ਤੁਹਾਨੂੰ ਥੋੜਾ ਰੋਕਣਾ ਚਾਹੁੰਦਾ ਕਿ ਉਹਨਾਂ ਦੇ ਕਿਹੜੇ ਐਸੇ ਨਾਟਕ ਸੀ ਅਤੀਤ ਦੇ ਪਰਛਾਵੇਂ ਤੋਂ ਇਲਾਵਾ ਜਿਹੜੇ ਕਿ ਬਹੁਤ ਸਾਰੇ ਰੰਗ ਕਰਮੀਆਂ ਨੇ ਦੂਸਰੇ ਨਿਰਦੇਸ਼ਕਾਂ ਨੇ ਵੀ ਉਹ ਖੇਡੇ ਉਹਨਾਂ ਦੇ ਨਾਟਕ ਉਸ ਤੋਂ ਇੱਕ ਤੇ ਵਨ ਐਕਟ ਪਲੇਜ ਉਹਨਾਂ ਦੇ ਬਹੁਤ ਸਾਰੇ ਖੇਡੇ ਗਏ ਉਸ ਤੋਂ ਇਲਾਵਾ ਤੁਸੀਂ ਉਹਨਾਂ ਦਾ ਇੱਕ ਨਾਟਕ ਖੇਡਿਆ ਸੀ ਮੈਨੂੰ ਯਾਦ ਹੈ ਨੂਰ ਜਹਾਂ ਅਤੀਤ ਤੇ ਪਛਾਵੇਂ ਸਭ ਤੋਂ ਜ਼ਿਆਦਾ ਖੇਡਿਆ ਗਿਆ ਸੀ ਬੁਝਾਰਤ ਤੋਂ ਬਾਅਦ ਰਾਣੀ ਕੋਕਿਲਾ ਬਹੁਤ ਜ਼ਿਆਦਾ ਵਾਰੀ ਖੇਡਿਆ ਗਿਆ ਸੀ ਮੈਂ ਉਹਦੇ ਤੇ ਆਣਾ ਅੱਗੇ ਇਹ 60s ਦੇ 70s ਦਾ ਜਿਹੜਾ ਪੀਰੀਅਡ ਹੈ ਉਹਦੇ ਵਿੱਚ ਮੁੱਖ ਸੰਸਾਰ ਰਾਣੀ ਕੋਕਿਲਾ ਨੂਰ ਜਹਾਂ ਇੱਕ ਸਰਕਾਰ ਬਾਜੋਂ ਤੇ ਪਾਗਲ ਲੋਕ ਜਿਹਦੇ ਤੇ ਉਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ ਇਹ ਸਾਰੇ ਨਾਟਕ ਜਿਹੜੇ ਸੀ ਕਿਉਂਕਿ ਸ਼ੁਰੂ ਦੇ ਵਿੱਚ ਮੈਂ ਇਹ ਦੱਸਿਆ ਕਿ ਇਸ ਕਿਸਮ ਦੀਆਂ ਮਾਨਸਿਕ ਪ੍ਰਵਿਰਤੀਆਂ ਜਿਹੜੀਆਂ ਨੇ ਉਹਨਾਂ ਤੇ ਨਾਟਕ ਲਿਖਣੇ ਉਹਨਾਂ ਦੀ ਰੁਚੀ ਜਿਹੜੀ ਹੈ ਉਹਦੇ ਤੇ ਹਾਵੀ ਰਿਹਾ ਜਿਸ ਵੇਲੇ 70s ਦਾ ਪੀਰੀਅਡ ਆਉਂਦਾ ਹੈ ਤੇ ਉਹਨਾਂ ਦੇ ਸਬਜੈਕਟਸ ਡਾਈਵਰਸ ਹੋ ਜਾਂਦੇ ਨੇ ਇੱਕ ਪਾਸੇ ਉਹ ਮੂਕ ਸੰਸਾਰ ਲਿਖਦੇ ਨੇ ਜਿਹੜੇ ਚਾਰ ਪਾਤਰਾਂ ਦੇ ਮੋਨੋਲੋਗ ਨੇ ਇਹ ਨਾਟਕ ਕਲਕੱਤੇ ਖੇਡਿਆ ਗਿਆ ਸੀ ਚਾਰ ਪਾਤਰਾਂ ਦੇ ਮੋਨੋਲੋਗ ਨੇ ਮਾਂ ਤੇ ਧੀ ਇੱਕੋ ਮਰਦ ਨੂੰ ਪਿਆਰ ਕਰਦੀਆਂ ਨੇ ਔਰ ਫਿਰ ਇੱਕ ਦੂਜੇ ਦੀ ਤਿੰਨ ਔਰਤਾਂ ਤੇ ਇੱਕ ਮਰਦ ਚਾਰੋਂ ਇੱਕ ਦੂਜੇ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ ਉਹਦੇ ਵਿੱਚ ਮਤਲਬ ਇਹ ਸਾਰੇ ਪਾਤਰ ਜਿਹੜੇ ਨੇ ਮੈਂ ਇਹਦੇ ਚ ਇੱਕ ਚੀਜ਼ ਐਡ ਕਰਨਾ ਚਾਹੁੰਦੀ ਹਾਂ ਕਿ ਕੋਈ ਵੀ ਕਾਲਪਨਿਕ ਪਾਤਰ ਨਹੀਂ ਸੀ ਘੁੰਮਣ ਸਾਹਿਬ ਨੇ ਆਪਣੀ ਇੱਕ ਜਗ੍ਹਾ ਕਿਹਾ ਕਿ ਨਾਟਕ ਜਿਹੜਾ ਕਿ ਮੈਂ ਆਪਣੇ ਨਾਟਕ ਦੇ ਪਾਤਰ ਜਿਹੜੇ ਨੇ ਕਦੇ ਵੀ ਕੋਲੋਂ ਨਹੀਂ ਘੜਦਾ ਮੇਰੇ ਪਾਤਰ ਜ਼ਿੰਦਗੀ ਚੋਂ ਆਉਂਦੇ ਨੇ ਔਰ ਮੇਰੇ ਪਾਤਰ ਮੈਨੂੰ ਮਜਬੂਰ ਕਰਦੇ ਨੇ ਕਿ ਮੈਂ ਉਹਨਾਂ ਉਹ ਨਾਟਕ ਲਿਖਾਂ ਜਿੰਨੇ ਵੀ ਨਾਟਕ ਉਹਨਾਂ ਨੇ ਲਿਖੇ ਨੇ ਇਨਕਲੂਡਿੰਗ ਬੁਝਾਰਤ ਜਿਹੜਾ ਸਟਿਨਬਰਗ ਦੀ ਲਾਈਫ ਤੇ ਪ੍ਰਭਾਵਿਤ ਹੈ ਉਹਦਾ ਵੀ ਉਹਨਾਂ ਦਾ ਰੀਅਲ ਲਾਈਫ ਦੇ ਵਿੱਚੋਂ ਕੈਰੈਕਟਰ ਜਿਹੜਾ ਉਹਦੇ ਨਾਲ ਸਾਹਮਣਾ ਹੋਇਆ ਤੇ ਮੂਕ ਸੰਸਾਰ ਦੇ ਕੈਰੈਕਟਰ ਵੀ ਏਦਾਂ ਪਾਤਰ ਆ ਕੇ ਉਹਨੇ ਆਪਣੀ ਪੂਰੀ ਕਹਾਣੀ ਉਹਨਾਂ ਨੂੰ ਸੁਣਾਈ ਜਿਹੜਾ ਰੀਅਲ ਲਾਈਫ ਕੈਰੈਕਟਰ ਸੀ ਉਹਦੇ ਤੇ ਬੇਸ ਕਰਕੇ ਉਹਨਾਂ ਨੇ ਮੂਕ ਸੰਸਾਰ ਨਾਟਕ ਦੀ ਰਚਨਾ ਕੀਤੀ ਸੀ ਜਿਹੜਾ ਲੋਕਾਂ ਨੂੰ ਅਨਰੀਅਲਿਸਟਿਕ ਲੱਗ ਸਕਦਾ ਪਰ ਉਹ ਨਾਟਕ ਜਿਹੜਾ ਸੀ ਉਹ ਪਿਰੇਂਦਰੋ ਦੇ 6 ਕੈਰੈਕਟਰਸ ਇਨ ਸਰਚ ਆਫ ਐਨ ਆਥਰ ਵਾਂਗੂ ਕੈਰੈਕਟਰਸ ਫੇਸ ਦ ਰੀਅਲ ਲਾਈਫ ਪੀਪਲ ਐਂਡ ਰੀਅਲ ਲਾਈਫ ਪੀਪਲ ਸੇ ਯੂ ਗੈਟ ਆਊਟ ਨਾਓ ਲੈਟਸ ਪਲੇ ਅਵਰ ਓਨ ਪਾਰਟਸ ਤੁਸੀਂ ਸਾਨੂੰ ਠੀਕ ਇੰਟਰਪ੍ਰੈਟ ਨਹੀਂ ਕਰ ਰਹੇ ਹੋ ਇਸ ਕਿਸਮ ਦੇ ਨਾਲ ਉਹਨਾਂ ਦਾ ਕਲੈਸ਼ ਜਿਹੜਾ ਉਹ ਹੁੰਦਾ ਉਸ ਤੋਂ ਬਾਅਦ ਉਹਨਾਂ ਨੇ ਦੂਜੀ ਤਰ੍ਹਾਂ ਦੀ ਪ੍ਰਵਿਰਤੀ ਦੇ ਨਾਟਕ ਜਿਹੜੇ ਨੇ ਜਿਹਦੇ ਵਿੱਚ ਹਿਸਟੋਰੀਕਲ ਨਾਟਕ ਨੂਰ ਜਹਾਂ
ਜਿਹੜਾ ਉਸ ਵੇਲੇ ਦੀ ਐਮਰਜੈਂਸੀ ਦੀ ਪੋਲੀਟੀਕਲ ਸਿਚੁਏਸ਼ਨ ਨੂੰ ਪ੍ਰੈਜ਼ੈਂਟ ਕਰਦਾ ਸੀ ਉਹਨਾਂ ਨੇ ਉਹ ਨਾਟਕ ਪਬਲਿਸ਼ ਨਹੀਂ ਕਰਵਾਇਆ ਕਿਉਂਕਿ ਉਸ ਵੇਲੇ ਹਾਲਾਤ ਇਸ ਕਿਸਮ ਦੇ ਸੀ ਕਿ ਉਹ ਪਬਲਿਸ਼ ਕੋਈ ਪਬਲਿਸ਼ਰ ਉਹਨੂੰ ਪਬਲਿਸ਼ ਕਰਨ ਲਈ ਤਿਆਰ ਨਹੀਂ ਹੋਇਆ ਤੇ ਬਾਅਦ ਦੇ ਵਿੱਚ ਉਹਨੂੰ ਆਪ ਸੋਧ ਕਰਨ ਦੀ ਕੋਸ਼ਿਸ਼ ਦੇ ਵਿੱਚ ਇਸ ਨਾਟਕ ਨੂੰ ਪਬਲਿਸ਼ ਨਹੀਂ ਕਰ ਸਕੇ ਰਾਣੀ ਕੋਕਿਲਾ ਉਹਨਾਂ ਨੇ ਲਿਖਿਆ ਜਿਹੜਾ ਉਹਨਾਂ ਦੇ ਬੈਸਟ ਨਾਟਕਾਂ ਦੇ ਵਿੱਚੋਂ ਮੰਨਿਆ ਜਾਂਦਾ ਜਿਹੜਾ ਫੋਕਲੋਰ ਦੀ ਇੱਕ ਘਟਨਾ ਨੂੰ ਆਧਾਰ ਬਣਾ ਕੇ ਉਹਨੂੰ ਰੀਇੰਟਰਪ੍ਰੈਟ ਕਰਕੇ ਮਾਡਰਨ ਕੰਟੈਕਸਟ ਦੇ ਵਿੱਚ ਔਰ ਸਾਰੇ ਜਿਹੜੇ ਸਿੰਬਲਸ ਨੇ ਮੈਟਾਫਰਸ ਨੇ ਉਹ ਫੋਕਲੋਰ ਦੇ ਵਿੱਚੋਂ ਲੈ ਕੇ ਔਰ ਪੋਇਟਰੀ ਜਿਹੜੀ ਹੈ ਉਹਦੇ ਵਿੱਚ ਅੱਕ ਦੀ ਨਾ ਖਾਈਏ ਕੱਕੜੀ ਵੇ ਰਾਜਿਆ ਸੱਪ ਦਾ ਨਾ ਖਾਈਏ ਮਾਸ ਰਾਜਾ ਜੀ ਸੱਪ ਦਾ ਨਾ ਖਾਈਏ ਮਾਸ ਲੱਸੀ ਪਰਾਈ ਪੀਤਿਆਂ ਵੇ ਰਾਜਿਆ ਪਾਣੀ ਵਰਗਾ ਸਵਾਦ ਇਸ ਕਿਸਮ ਦੀ ਪੋਇਟਰੀ ਜਿਹੜੀ ਸੀ ਉਹਦੇ ਵਿੱਚ ਸੀ ਹੋਰ ਇੰਨਾ ਕੁਝ ਉਹਦੇ ਵਿੱਚ ਟੱਪੇ ਬੁਝਾਰਤਾਂ ਬੋਲੀਆਂ ਜਿਹੜਾ ਸੂਤਰ ਧਾਰ ਦੀਆਂ ਜਿਹੜੀਆਂ ਵਾਰ ਸਿੰਗਿੰਗ ਦੇ ਲੈਵਲ ਦੇ ਉੱਤੇ ਉਹਨਾਂ ਦੀਆਂ ਵਿਸਤ੍ਰਿਤ ਜਿਹੜੇ ਵਿਸ਼ਲੇਸ਼ਣ ਨੇ ਉਹ ਉਸ ਤਰ੍ਹਾਂ ਦਾ ਨਾਟਕ ਜਿਹੜਾ ਦੈਟ ਇਟ ਗੋਟ ਮੈਨੀ ਅਵਾਰਡਸ ਆਲਸੋ ਇਟ ਗੋਟ ਮੈਕਸੀਮਮ ਸਟੇਜਿੰਗ ਆਲਸੋ ਇਹਨੂੰ ਬਹੁਤ ਜ਼ਿਆਦਾ ਵਾਰ ਸਟੇਜ ਕੀਤਾ ਗਿਆ ਸੀ ਨਾਟਕ ਰਚਿਆ ਜਿਹਦੇ ਵਿੱਚ ਇੱਕ ਨਟ ਤੇ ਨਟੀ ਨੂੰ ਉਹਨਾਂ ਨੇ ਮੇਰੇ ਖਿਆਲ ਪਹਿਲੀ ਵਾਰੀ ਪੇਸ਼ ਕੀਤਾ ਸੀ ਨਟ ਨਟੀ ਉਹਨਾਂ ਦੇ ਵਨ ਆਫ ਦਾ ਫੇਵਰੇਟ ਪਾਤਰ ਹੈਗੇ ਨੇ ਇਹਦੇ ਵਿੱਚ ਵੀ ਕੀਤਾ ਰਾਣੀ ਕੋਕਿਲਾ ਵਿੱਚ ਵੀ ਕੀਤਾ ਉਸ ਤੋਂ ਬਾਅਦ ਪਾਗਲ ਲੋਕ ਦੇ ਵਿੱਚ ਵੀ ਨਟ ਨਟੀ ਦਾ ਇਸਤੇਮਾਲ ਕੀਤਾ ਪਾਗਲ ਲੋਕ ਇਜ਼ ਅਗੇਨ ਆ ਪੋਲੀਟੀਕਲ ਸੈਟਾਇਰ ਪੋਲੀਟੀਕਲ ਕਹਿ ਸਕਦੇ ਹਾਂ ਇਹਨੂੰ ਪਰ ਕਿਉਂਕਿ ਇਹ ਟੁੱਟੇ ਇਹ ਸਮਾਜਿਕ ਆਰਥਿਕ ਭਾਈਚਾਰਕ ਵਰਤਾਰੇ ਤੇ ਚੋਟ ਕਰਦਾ ਨਾਟਕ ਜਿਹੜਾ ਸੀ ਇਟ ਬਿਕੇਮ ਹਿਸ ਬੈਸਟ ਪਲੇ ਇਹ ਨਾਟਕ ਇਹ ਪੇਸ਼ ਕਰਦਾ ਸੀ ਕਿ ਪਾਗਲਖਾਨੇ ਦੇ ਅੰਦਰ ਦੇ ਜਿਹੜੇ ਪਾਤਰ ਨੇ ਪਾਗਲਖਾਨੇ ਦੇ ਅੰਦਰ ਰਹਿਣ ਵਾਲੇ ਲੋਕੀ ਘੱਟ ਪਾਗਲ ਨੇ ਤੇ ਬਾਹਰਲੇ ਲੋਕੀ ਜ਼ਿਆਦਾ ਪਾਗਲ ਨੇ ਔਰ ਇਸ ਨਾਟਕ ਦੀ ਖੂਬਸੂਰਤੀ ਇਸ ਗੱਲ ਦੇ ਵਿੱਚ ਸੀ ਕਿ ਕਿਸ ਵੇਲੇ ਜਿਹੜੇ ਅਸਲੀ ਪਾਤਰ ਨੇ ਉਹ ਪਾਗਲਖਾਨਾ ਦੇ ਪਾਤਰਾਂ ਦੇ ਨਾਲ ਇੱਕਮਿਕ ਹੋ ਜਾਂਦੇ ਨੇ ਮਰਜ ਹੋ ਜਾਂਦੇ ਨੇ ਕਿਸ ਵੇਲੇ ਉਹਦੇ ਤੋਂ ਅੱਡ ਹੁੰਦੇ ਨੇ ਪਤਾ ਹੀ ਨਹੀਂ ਲੱਗਦਾ ਉਹਦੇ ਚ ਕਿਸ ਵੇਲੇ ਨਟ ਨਟੀ ਆ ਜਾਂਦੇ ਨੇ ਕਿਸ ਵੇਲੇ ਅਸਲ ਪਾਤਰ ਨਟ ਨਟੀ ਬਣ ਜਾਂਦੇ ਨੇ ਕਿਸ ਵੇਲੇ ਨਾਟਕ ਦੇ ਪਾਗਲ ਪਾਤਰ ਨਟ ਨਟੀ ਬਣ ਜਾਂਦੇ ਨੇ ਜਾਂ ਨੈਰੇਟਿਵ ਉਹ ਪਕੜ ਲੈਂਦੇ ਨੇ ਉਹ ਇਸ ਤਰੀਕੇ ਨਾਲ ਇੱਕ ਦੂਜੇ ਦੇ ਨਾਲ ਕੋਐਗਜ਼ਿਸਟ ਕਰਦੇ ਨੇ ਦੈਟ ਯੂ ਕਾਂਟ ਸਪੈਸੀਫਾਈ ਹੂ ਇਜ਼ ਪਾਗਲ ਇਨ ਫੈਕਟ ਐਂਡ ਦੈਟ ਵਾਸ ਦਾ ਬੈਸਟ ਥਿੰਗ ਅਬਾਊਟ ਪਾਗਲ ਲੋ ਨਿਵਿੰਦਰ ਜੀ ਤੁਸੀਂ ਬਹੁਤ ਹੀ ਖੂਬਸੂਰਤੀ ਦੇ ਨਾਲ ਉਹਨਾਂ ਦੇ ਜਿਹੜੇ ਰੰਗ ਮੰਚ ਦਾ ਸਫ਼ਰ ਹੈ ਉਹਨੂੰ ਅੱਗੇ ਤੋਰਿਆ ਹੈ ਦੱਸਿਆ ਹੈ ਬਸ ਇੱਕ ਅਖੀਰਲਾ ਸਵਾਲ ਕਿ ਤੁਸੀਂ ਇੱਕ ਨਾਟਕਕਾਰ ਬਣੇ ਉਹਨਾਂ ਤੋਂ ਕਿੰਨੇ ਕਿਸ ਤਰ੍ਹਾਂ ਪ੍ਰਭਾਵਿਤ ਹੋਏ ਮੇਰਾ ਖਿਆਲ ਹੈ ਕਿ ਸ਼ਾਇਦ ਮੇਰਾ ਵੀ ਉਹਨਾਂ ਵਾਂਗ ਸ਼ੁਦਾ ਮੇਰਾ ਰੰਗਮੰਚ ਲਈ ਜਾਂ ਪੈਸ਼ਨ ਮੈਂ ਬਚਪਨ ਤੋਂ ਹੀ ਜਾਂ ਤਾਂ ਕੌਨਸ਼ੀਅਸਲੀ ਗਰੂਮ ਕੀਤੀ ਗਈ ਆ ਇਹਦੇ ਨਾਲ ਇਸ ਤਰ੍ਹਾਂ ਨਾਲ ਮੈਨੂੰ ਪਤਾ ਨਹੀਂ ਮੈਨੂੰ ਲੱਗਦਾ ਕਿ ਸ਼ਾਇਦ ਕੌਨਸ਼ੀਅਸਲੀ ਗਰੂਮ ਕੀਤੀ ਗਈ ਆ ਕਿਉਂਕਿ ਮੈਂ ਸਭ ਤੋਂ ਵੱਡੀ ਲੜਕੀ ਸਾਂ ਤੇ ਉਹ ਆਪਣੇ ਆਪ ਨੂੰ ਮੇਰੇ ਵਿੱਚ ਦੇਖਦੇ ਸਨ ਜਾਂ ਕੀ ਕਰਦੇ ਸਨ ਤੇ ਮੈਨੂੰ ਯਾਦ ਹੈ ਕਿ ਉਹ ਅੱਧੀ ਰਾਤ ਨੂੰ ਚਾਹ ਪਿਆ ਕੇ ਮੈਨੂੰ ਉਠਾ ਕੇ ਜਗਾ ਕੇ ਬਿਠਾ ਲੈਂਦੇ ਸੀ ਤੇ ਜੋ ਉਹਨਾਂ ਨੇ ਲਿਖਿਆ ਹੁੰਦਾ ਸੀ ਮੈਨੂੰ ਕਹਿੰਦੇ ਸੀ ਇਹ ਪੜ੍ਹ ਐਂਡ ਆਈ ਵਾਜ ਦ ਫਸਟ ਰੀਡਰ ਆਫ ਹਿਸ ਰਾਈਟਿੰਗ ਵਟ ਐਵਰ ਹੀ ਰੋਟ ਈਵਨ ਵਨ ਪੇਜ ਟੂ ਪੇਜ ਤੇ ਅਸੀਂ ਉਹਦੇ ਤੇ ਗੱਲਾਂ ਕਰਦੇ ਸੀ ਉਹ ਮੇਰੇ ਕੋਲ ਉਹਦੇ ਤੇ ਓਪੀਨੀਅਨ ਮੰਗਦੇ ਹੁੰਦੇ ਸੀ ਉਸ ਵੇਲੇ ਜਦੋਂ ਮੈਨੂੰ ਇੰਨੀ ਸੋਝੀ ਨਹੀਂ ਸੀ ਕਿ ਮੈਂ ਕੀ ਜਵਾਬ ਦੇਣਾ ਔਰ ਮੇਰੀ ਸੋਚ ਜਿਹੜੀ ਸੀ ਉਹ ਇੰਨੀ ਪਨਪੀ ਵੀ ਨਹੀਂ ਹੋਈ ਸੀ ਤੇ ਉਸਦੇ ਨਾਲ ਮੈਨੂੰ ਬਚਪਨ ਦੇ ਵਿੱਚ ਹੀ ਕਾਫੀ ਜ਼ਿਆਦਾ ਸ਼ੌਕ ਸੀ ਮੈਂ ਗਲੀ ਦੇ ਮਹੱਲੇ ਦੇ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਹਾਣੀਆਂ ਸੁਣਾਉਣ ਲੱਗ ਪੈਂਦੀ ਸੀ ਜੋ ਮੈਂ ਕੋਈ ਨੋਵਲ ਪੜ੍ਹਿਆ ਜੋ ਮੈਂ ਕੋਈ ਫਿਲਮ ਦੇਖੀ ਉਹਦੀ ਪੂਰੀ ਕਹਾਣੀ ਨਰੇਟ ਕਰਨ ਲੱਗ ਪੈਂਦੀ ਸੀ ਡਾਂਸ ਕਰਨ ਲੱਗ ਪੈਂਦੀ ਸੀ ਉਹਨਾਂ ਦੇ ਸਾਹਮਣੇ ਕਿਸੇ ਫਿਲਮ ਦਾ ਸੌਂਗ ਜਿਹੜਾ ਜੋ ਮੈਂ ਦੇਖ ਕੇ ਆਈ ਹਾਂ ਜਿਸ ਤਰ੍ਹਾਂ ਨਾਲ ਉਹ ਅੱਖਾਂ ਅੱਡ ਕੇ ਰਿਸਪੋਂਡ ਕਰਦੇ ਸੀ ਮੈਨੂੰ ਜਿਸ ਤਰ੍ਹਾਂ ਨਾਲ ਉਹ ਮੈਨੂੰ ਰਿਸਪੋਂਸ ਦਿੰਦੇ ਸੀ ਤੇ ਮੇਰਾ ਵਿਸ਼ਵਾਸ ਮੇਰਾ ਜਿਹੜਾ ਕੋਨਫੀਡੈਂਸ ਵੱਧ ਜਾਂਦਾ ਸੀ ਮੈਨੂੰ ਲੱਗਦਾ ਸੀ ਫਿਰ ਮੈਂ ਮਹੱਲੇ ਦੇ ਬੱਚਿਆਂ ਨੂੰ ਇਕੱਠੇ ਕਰਕੇ ਅੱਠਵੀਂ ਜਮਾਤ ਦੇ ਵਿੱਚ ਇੱਕ ਨਾਟਕ ਲਿਖਿਆ ਉਹ ਖੇਡਿਆ ਉਹ ਰੂਪਕ ਕਲਾ ਸੰਗਮ ਦਾ ਫੰਕਸ਼ਨ ਹੁੰਦਾ ਹੁੰਦਾ ਸੀ ਹਰ ਸਾਲ ਦੋ ਤਿੰਨ ਹੁੰਦੇ ਸੀ ਉਹਦੇ ਵਿੱਚ ਸਾਡੇ ਫਾਦਰ ਨੇ ਹੀ ਸਾਨੂੰ ਪ੍ਰੇਰਿਤ ਕੀਤਾ ਤੇ ਉਹ ਖੇਡਿਆ ਉਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੌਲੀ ਹੌਲੀ ਮੇਰੇ ਖਿਆਲ ਦੇ ਵਿੱਚ ਫਸਟ ਈਅਰ ਦੀ
ਸਕੂਲ ਵਿੱਚੋਂ ਕਿਉਂਕਿ ਸਾਡੇ ਫਾਦਰ ਸਕੂਲਾਂ ਦੇ ਕਾਲਜਾਂ ਦੇ ਵਿੱਚ ਰਿਹਰਸਲਾਂ ਕਰਵਾਉਣ ਜਾਂਦੇ ਸੀ, ਸਾਡੇ ਸਕੂਲ ਵੀ ਰਿਹਰਸਲ ਕਰਵਾਉਣ ਆਉਂਦੇ ਸੀ ਤੇ ਮੈਂ ਸਕੂਲ ਦੇ ਨਾਟਕਾਂ ਦੇ ਵਿੱਚ ਵੀ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ, ਅੰਗਰੇਜ਼ੀ ਦੇ ਨਾਟਕਾਂ ਵਿੱਚ, ਪੰਜਾਬੀ ਨਾਟਕਾਂ ਦੇ ਵਿੱਚ। ਕਾਲਜ ਦੇ ਵਿੱਚ ਜਾ ਕੇ ਮੈਂ ਆਈ ਬਿਕੇਮ ਵਨ ਆਫ ਦ ਮੋਸਟ ਐਕਟਿਵ ਪਰਸਨ, ਆਈ ਬ੍ਰੌਟ ਲੋਰਲਸ ਫੋਰ ਦ ਕਾਲਜ, ਫੋਰ ਯੂਨੀਵਰਸਿਟੀ, ਇਨ ਪਰਫੋਰਮੈਂਸ, ਇਨ ਮਿਮਿਕਰੀ, ਮਾਇਮ, ਮਨੋ ਐਕਟਿੰਗ ਐਂਡ ਆਲ ਦੈਟ, ਐਂਡ ਪਲੇ ਦੀਆਂ ਪਰਫੋਰਮੈਂਸਿਸ। ਐਂਡ ਆਫਟਰ ਦੈਟ ਆਈ ਡੋਂਟ ਨੋ, ਗ੍ਰੈਜੂਏਸ਼ਨ ਦੇ ਵਿੱਚ ਹੀ ਮੈਂ ਨਿਊਜ਼ ਪੇਪਰ ਦੇ ਵਿੱਚ ਕੋਲਮ ਲਿਖਣਾ ਸ਼ੁਰੂ ਕਰ ਦਿੱਤਾ ਸੀ, ਚਿੜੀਓਂ ਕਾ ਚੰਬਾ, ਉਹਨੂੰ ਮੈਂ ਡਰਾਮੇਟਾਈਜ਼ ਕਰਕੇ ਫਸਟ ਪਰਸਨ ਦੇ ਵਿੱਚ ਉਸ ਲੜਕੀ ਜਿਹਦੇ ਨਾਲ ਇੰਟਰਵਿਊ ਕਰ ਰਿਹਾ, ਐਜ਼ ਇਫ ਸ਼ੀ ਇਜ਼ ਟਾਕਿੰਗ, ਤਾਂ ਉਹਨੂੰ ਡਰਾਮੇਟਾਈਜ਼ ਕਰਕੇ ਮੈਂ ਉਹ ਨੈਰੇਟਿਵ ਜਿਹੜਾ ਸੀ ਉਹ ਬਣਾਉਂਦੀ ਹੁੰਦੀ ਸੀ। ਐਂਡ ਇਟ ਵਾਜ਼ ਇਨ ਮਾਈ ਪੋਸਟ ਗ੍ਰੈਜੂਏਸ਼ਨ, ਆਈ ਰੋਟ ਅ ਥੀਸਿਸ, ਮਾਈ ਐਮਫਿਲ ਥੀਸਿਸ ਵਾਜ਼ ਔਨ ਸਟਾਈਲਸ ਆਫ ਪੰਜਾਬੀ ਥੀਏਟਰ, ਮਾਈ ਪੀਐਚਡੀ ਥੀਸਿਸ ਵਾਜ਼ production styles in modern Hindi and Punjabi theater, and is tarike naal meri pehli kitab 1971 vich publish ho gayi. Mainu pata nahi lagya kis vele main is raste wal tur paya, and I my real innings started at the age of 24 when I joined theater department at Patiala University and started to explore myself as a time sorry to interrupt pa jaggi sir, tusi kumar sahab de kede natak khede ha, ਤੁਸੀਂ ਘੁੰਮਣ ਸਾਹਿਬ ਦੇ ਕਿਹੜੇ ਨਾਟਕ ਖੇਡੇ ਜੀ? ਮੈਂ ਘੁੰਮਣ ਸਾਹਿਬ ਦਾ ਨਾਟਕ ਜਿਹੜਾ ਸਭ ਤੋਂ ਚਰਚਿਤ ਨਾਟਕ ਸੀਗਾ ਉਹ ਖੇਡਿਆ ਪਾਗਲ ਲੋਕ, ਪਾਗਲ ਲੋਕ ਮੈਂ ਖੇਡਿਆ, ਤੇ ਉਹਨਾਂ ਦੇ ਵਨ ਐਕਟ ਪਲੇਸ ਬਹੁਤ ਸਾਰੇ, ਆਲਣਾ, ਸੰਘਣੇ ਹਨੇਰੇ, ਦੀਵਾਰਾਂ, ਆਈ ਵਾਜ਼ ਦ ਸੈਂਟਰਲ ਕੈਰੈਕਟਰ ਇਨ ਦੀਸ ਪਲੇਸ। ਆਲਣਾ ਤੇ ਬਚਪਨ ਦੇ ਵਿੱਚ ਨੀਨਾ ਟਿਵਾਣਾ ਦੀ ਬੇਟੀ ਬਣੀ ਸਾਂ ਮੈਂ, ਉਹ ਨਾਟਕ ਘੁੰਮਣ ਸਾਹਿਬ ਦਾ ਸੀ। ਫੁੱਲ ਲੈਂਥ ਪਲੇ ਜਿਹੜਾ ਉਹ ਰਿਹਰਸਲਾਂ ਮੈਂ ਕਰਵਾਉਂਦੀ ਰਹੀ ਹਾਂ ਰਾਣੀ ਕੋਕਿਲਾਂ ਦੀਆਂ, ਪਾਗਲ ਲੋਕ ਮੈਂ ਖੇਲਿਆ ਸੀ ਜੀ, ਪਾਗਲ ਲੋਕ ਵੀ ਰਮੀਕ ਨੇ ਮੇਰੇ ਬ੍ਰਦਰ ਨੇ ਵੀ ਰੋਲ ਕੀਤਾ ਸੀ, ਤੁਸੀਂ ਯਾਦ ਹੈ ਮੇਰੇ ਅਸਲ ਹੁੰਦੀ ਸੀਗੀ ਪਰ ਮੈਨੂੰ ਬਾਅਦ ਚ ਪਤਾ ਲੱਗਿਆ ਜੀ, ਰਮੀਕ ਵਾਸ ਆਲਸੋ ਡੂਇੰਗ ਅ ਪ੍ਰੋਮਿਨੈਂਟ। ਬਹੁਤ ਹੀ ਖੂਬਸੂਰਤ ਗੱਲਾਂ ਹੋਈਆਂ ਨੇ ਜੀ ਜੀ, ਹਮ ਅੱਗੇ ਬੜੇ ਕਿਉਂਕਿ ਮਾਰ ਪਾਸ ਫੋਨ ਹੈ, ਅਸੀਂ ਅੱਗੇ ਹੋਈ ਵੀ ਹੈਵ ਅ ਲੈਸ ਟਾਈਮ ਨਾਓ। ਅਬ ਮੈਂ ਇਨਵਾਈਟ ਕਰਨਾ ਚਾਹਤਾ ਹੂੰ ਡਾਕਟਰ ਦੇਵਿੰਦਰ ਕੁਮਾਰ ਜੀ। ਡਾਕਟਰ ਦੇਵਿੰਦਰ ਕੁਮਾਰ ਜੀ ਖੁਦ ਇੱਕ ਨਾਟਕਕਾਰ ਨੇ ਔਰ ਇਹਨਾਂ ਨੇ ਆਪਣਾ ਜੀਵਨ ਅਦਾਕਾਰ ਦੇ ਤੌਰ ਦੇ ਉੱਤੇ ਸ਼ੁਰੂ ਕੀਤਾ, ਬਹੁਤ ਸਾਰੇ ਨਾਟਕਾਂ ਦੇ ਵਿੱਚ ਇਹਨਾਂ ਨੇ ਪਾਰਟੀਸਪੇਟ ਕੀਤਾ ਔਰ ਉਹਦੇ ਨਾਲ ਨਾਲ ਹੀ ਫਿਰ ਇਹ ਨਾਟਕ ਲਿਖਣ ਵੱਲ ਵੀ ਤੁਰ ਪਏ। ਅੱਜ ਕਪੂਰ ਸਿੰਘ ਘੁੰਮੋ ਹੋਰਾਂ ਦੀ ਜਿਹੜੀ ਨਾਟਕ ਸ਼ੈਲੀ ਸੀ, ਨਾਟਕ ਵਿਧਾ ਸੀ, ਉਹਦੇ ਬਾਰੇ ਇਹ ਗੱਲ ਕਰਨਗੇ। ਡਾਕਟਰ ਸਾਹਿਬ ਨੂੰ ਸਪੈਸ਼ਲੀ ਇਹ ਕਿਹਾ ਗਿਆ ਕਿ ਉਹ ਜਿਹੜਾ ਨਾਟਕ ਪਾਗਲ ਲੋਕ ਹੈ ਉਹਦੇ ਉੱਤੇ ਜ਼ਿਆਦਾ ਚਰਚਾ ਕਰਨ, ਅਤੇ ਬਾਕੀ ਜਿਹੜੇ ਉਹਨਾਂ ਦੇ ਹੋਰ ਵੀ ਨਾਟਕ ਸੀਗੇ ਉਹਨਾਂ ਬਾਰੇ ਜਿਹੜੇ ਉਹਨਾਂ ਦੇ ਵਿਚਾਰ ਨੇ ਉਹ ਵੀ ਸਾਡੇ ਸਾਹਮਣੇ ਸਪਸ਼ਟ ਕਰਨ। ਡਾਕਟਰ ਦਵਿੰਦਰ ਕੁਮਾਰ ਜੀ ਧੰਨਵਾਦ ਜੀ। ਮੈਂ ਪਹਿਲਾਂ ਵਿਅਕਤੀਗਤ ਤੌਰ ਤੇ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਡਾਕਟਰ ਨਵਨਿੰਦਰਾ ਬੈਲ ਜੀ ਦਾ ਕਿ ਐਸਾ ਇਹ ਸਬੱਬ ਬਣਾਇਆ ਤੁਸੀਂ ਰਲ ਕੇ ਕਿ ਇੱਕ ਐਡੇ ਮਹਾਨ ਨਾਟਕਕਾਰ ਦੇ ਬਾਰੇ ਇੱਕ ਮਹਾਨ ਐਸੇ ਵਿਦਵਾਨ ਦੇ ਰਾਹੀਂ ਸੁਣਨਾ, ਤੇ ਉਹ ਵੀ ਉਹਨਾਂ ਦੇ ਮਤਲਬ ਪਰਿਵਾਰ ਚੋਂ, ਖੂਨ ਚੋਂ, ਉਹਨਾਂ ਸਿਰਜਣਾ ਦੇ ਪਲਾਂ ਦੇ ਗਵਾਹ ਜਿਹੜੇ ਰਹੇ ਆ। ਅਸੀਂ ਤਾਂ ਘੁੰਮਣ ਸਾਹਿਬ ਨੂੰ ਕਾਗਜ਼ਾਂ ਦੇ ਵਰਕਿਆਂ ਤੋਂ ਦੇਖਿਆ, ਪੜ੍ਹਿਆ, ਸਮਝਿਆ, ਤੇ ਇਹਨਾਂ ਨੇ ਤੇ ਉਹ ਹਰ ਪਲ ਹਰ ਮੂਮੈਂਟ ਖੰਡਾਇਆ, ਤੇ ਮੈਨੂੰ ਇਹ ਲੱਗਾ ਕਿ ਮੈਂ ਤੇ ਬਹੁਤ ਆਨੰਦ ਦੀ ਅਵਸਥਾ ਦੇ ਵਿੱਚ ਉਸ ਚੀਜ਼ ਨੂੰ ਸੁਣ ਰਿਹਾ ਸੀ। ਇਸ ਰੂਪ ਦੇ ਵਿੱਚ ਸਾਕਸ਼ਾਤ ਇਹ ਲੱਗ ਰਿਹਾ ਸੀਗਾ ਕਿ ਘੁੰਮਣ ਸਾਹਿਬ ਦਾ ਜਿਹੜਾ ਵਿਕਾਸ ਹੋ ਰਿਹਾ ਸੀ ਇਸ ਰੂਪ ਦੇ ਵਿੱਚ ਹੋਇਆ, ਤੇ ਇਹ ਵੀ ਲੱਗ ਰਿਹਾ ਸੀ ਕਿ ਜੇ ਡਾਕਟਰ ਨਵਨਿੰਦਰਾ ਬੈਲ ਐਡੀ ਹਾਈਟ ਤੇ ਗਏ ਆ, ਐਡੀ ਵੱਡੀ ਨਾਟ ਹਸਤੀ ਬਣੇ ਆ, ਤੇ ਇਹਦੇ ਪਿੱਛੇ ਘੁੰਮਣ ਸਾਹਿਬ ਦੀ ਵੱਡੀ ਘਾਲਣਾ, ਵੱਡੀ ਪ੍ਰੇਰਣਾ, ਉਹ ਵੱਡਾ ਮਾਹੌਲ ਜਿਹਦੇ ਵਿੱਚੋਂ ਨਿਕਲ ਕੇ ਵੱਡੇ ਬਣੇ। ਸੋ ਮੈਨੂੰ ਅੱਜ ਦੀ ਜਿਹੜੀ ਅੱਜ ਦੇ ਐਪੀਸੋਡ ਦੀ ਪਹਿਲੀ ਪ੍ਰਾਪਤੀ ਦਾ ਮੈਂ ਪਹਿਲਾਂ ਇਸ ਗੱਲ ਦੇ ਰੂਪ ਚ ਵਿਅਕਤੀਗਤ ਤੌਰ ਤੇ ਕਰ ਰਿਹਾ। ਮੈਡਮ ਬੈਲ ਹੁਣੀ ਬਹੁਤ ਡਿਟੇਲ ਦੇ ਵਿੱਚ, ਬਹੁਤ ਸਾਦੇ ਸੌਖੇ ਸਰਲ ਲਫ਼ਜ਼ਾਂ ਦੇ ਵਿੱਚ ਘੁੰਮਣ ਸਾਹਿਬ ਦੀ ਬੜੀ ਪਚੀਤਾ ਜਿਹੜੀ ਨਾਟਕ ਕਰ ਰਹੀ ਆ ਉਸਨੂੰ ਪੇਸ਼ ਕੀਤਾ। ਮੇਰਾ ਤਾਂ ਸਰੋਕਾਰ ਸਿਰਫ ਇੰਨਾ ਹੀ ਹੈ ਕਿ ਮੈਂ ਇੱਕ ਸਟੂਡੈਂਟ ਦੀ ਰਿਸਰਚ ਦੇ ਪੱਧਰ ਤੇ PhD ਕਪੂਰ ਸਿੰਘ ਘੁੰਮਣ ਦੇ ਨਾਟਕਾਂ ਦਾ ਰੰਗਮੰਚੀ ਅਧਿਐਨ ਇਸ ਵਿਸ਼ੇ ਤੇ ਕਰਵਾਈ, ਐ ਕਹਿ ਲਓ ਉਸਦੇ ਬਹਾਨੇ ਮੈਨੂੰ ਡਿਟੇਲ ਦੇ ਵਿੱਚ ਘੁੰਮਣ ਸਾਹਿਬ ਨੂੰ ਪੜ੍ਹਨ ਦਾ ਮੌਕਾ ਮਿਲਿਆ ਜਾਂ ਸਮਝਣ ਦਾ ਮੌਕਾ ਮਿਲਿਆ। ਮੈਂ ਡਾਕਟਰ ਬੈਲ ਹੋਣਾ ਦੀ
ਗੱਲ ਤੋਂ ਹੀ ਤਾਂ ਅਗਲੀ ਗੱਲ ਤੋਰਨੀ ਸ਼ੁਰੂ ਕਰਨੀ ਚਾਹੁੰਦਾ ਜਾਂ ਉਹਨਾਂ ਦੇ ਉਦਾਰੇ ਲਫ਼ਜ਼ਾਂ ਤੋਂ ਗੱਲ ਤੋਰਨੀ ਸ਼ੁਰੂ ਕਰਦਾ ਕਿ ਇਹਨਾਂ ਨੇ ਕਿਹਾ ਹੈ ਕਿ ਘੁੰਮਣ ਸਾਹਿਬ ਨੇ ਕੋਈ ਵੀ ਕਰੈਕਟਰ ਕਾਲਪਨਿਕ ਨਹੀਂ ਲਿਆ, ਸਮਾਜ ਚੋਂ ਲਏ ਆ ਤੇ ਸਮਾਜ ਚੋਂ ਲੈ ਕੇ ਉਹਨਾਂ ਦੀ ਦੇ ਵਿੱਚ ਉਸ ਯਥਾਰਥ ਨੂੰ, ਉਸ ਜੀਵਨ ਯਥਾਰਥ ਨੂੰ, ਉਸ ਗੁੰਝਲਦਾਰ ਯਥਾਰਥ ਇਹ ਵਿਭਿੰਨ ਮੰਚ ਤੇ ਪੇਸ਼ ਕਰਨ ਦਾ ਯਤਨ ਕੀਤਾ। ਇਹ ਵੀ ਸਾਨੂੰ ਯਾਦ ਰੱਖਣਾ ਪੈਣਾ ਜਿਵੇਂ ਮੈਡਮ ਨੇ ਦੱਸਿਆ ਕਿ ਉਹ ਸਮਾਂ ਕਿਹੜਾ ਸੀ ਜਿਸ ਵੇਲੇ ਘੁੰਮਣ ਸਾਹਿਬ ਨੇ ਲਿਖਣਾ ਸ਼ੁਰੂ ਕੀਤਾ ਸੀ, 56-57 ਦੇ ਗੇੜ ਦੀ ਗੱਲ ਸੀ, ਜਿਸ ਵੇਲੇ ਅਜੇ ਪੰਜਾਬੀ ਨਾਟਕਕਾਰੀ ਮੁੱਢਲੇ ਦੌਰ ਦੇ ਵਿੱਚ ਸੀ, ਯਥਾਰਥਵਾਦੀ ਨਾਟਕ ਤੇ ਹੀ ਲਗਭਗ ਅਟਕੀ ਹੋਈ ਸੀ। ਇਸੇ ਕਰਕੇ ਉਹਨਾਂ ਦੇ ਜਿਹੜੇ ਮੁੱਢਲੇ ਨਾਟਕ ਐਂ ਲੱਗਦੇ ਆ ਕਿ ਡਾਕਟਰ ਹਰਚੰਦ ਸਿੰਘ ਉਹਨਾਂ ਦੇ ਨਾਟਕਾਂ ਦੇ ਕਿਤੇ ਨੇੜੇ ਤੇੜੇ ਦਿਖਾਈ ਦਿੰਦੇ। ਮੈਂ ਜਿਹੜੇ ਦੋ ਤਿੰਨ ਬਿੰਦੂਆਂ ਤੇ ਗੱਲ ਕਰਨੀ ਚਾਹੁੰਦਾ ਉਹ ਇਹ ਹੈ ਕਿ ਘੁੰਮਣ ਸਾਹਿਬ ਦੀ ਜਿਹੜੀ ਵਿਸ਼ੇਸ਼ਤਾ ਜਿਹੜੀ ਉਹਨਾਂ ਨੇ ਇੱਕਦਮ ਇਬਸਨਵਾਦ ਤੋਂ ਹਟ ਕੇ ਜਿਵੇਂ ਇਹਨਾਂ ਨੇ ਸਟ੍ਰਿੰਡਬਰਗ ਦੀ ਗੱਲ ਕੀਤੀ ਆ, ਉਹਨਾਂ ਦੀ ਪ੍ਰੇਰਣਾ ਦੇ ਵਿੱਚ ਸੀਗੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਸੀ, ਉਹ ਪ੍ਰਭਾਵ ਇਹਨਾਂ ਦੀ ਨਾਟਕਕਾਰੀ ਦੇ ਵਿੱਚ ਵੀ ਆਉਣ ਲੱਗਾ। ਕਠਨ ਯਥਾਰਥਵਾਦੀ ਜਿਹੜੇ ਦ੍ਰਿਸ਼ ਹੁੰਦੇ ਸੀ, ਦ੍ਰਿਸ਼ ਯਥਾਰਥਵਾਦੀ ਸੀ, ਬਹੁਤ ਕਠਨ ਕਿਸਮ ਦੇ ਦ੍ਰਿਸ਼ ਸੀ, ਬਿਲਕੁਲ ਸੁੰਨੇ ਮੰਚਾਂ ਤੇ ਖੇਡਣ ਦੇ ਲਈ ਪਹਿਲੀ ਵਾਰੀ ਪੰਜਾਬੀ ਰੰਗ ਮੰਚ ਨੂੰ ਇਹ ਸੰਭਾਵਨਾ ਪੈਦਾ ਕੀਤੀ ਕਿ ਇਹੋ ਜਿਹੇ ਦ੍ਰਿਸ਼ ਵੀ ਮੰਚ ਦੇ ਸਿਰਜੇ ਜਾ ਸਕਣ, ਇਹ ਸੰਭਾਵਨਾ। ਜਦੋਂ ਕਿ ਹਾਲਾਂਕਿ ਉਸ ਵੇਲੇ ਕੋਈ ਇਲੈਕਟ੍ਰੋਨਿਕ ਜਿਹੜੀਆਂ ਟੈਕਨੀਕਸ ਸੀ ਉਹ ਬਹੁਤ ਜ਼ਿਆਦਾ ਹਾਈ ਨਹੀਂ ਸੀ, ਜ਼ਿਆਦਾ ਨਹੀਂ ਸੀਗੀਆਂ, ਅਵੇਲੇਬਲ ਨਹੀਂ ਸੀ, ਪਰ ਇਹਨਾਂ ਨੇ ਜੋ ਜਿਸ ਰੂਪ ਦੇ ਵਿੱਚ, ਉਦਾਹਰਣ ਲਈ ਮੈਂ ਆਪਣੀ ਗੱਲ ਨੂੰ ਥੋੜਾ ਹੋਰ ਸਪਸ਼ਟ ਕਰਕੇ ਦੱਸਣਾ ਚਾਹੁੰਦਾ, ਮਤਲਬ ਜਿਉਂਦੀ ਲਾਸ਼ ਦੇ ਵਿੱਚ ਇੱਕ ਪਿੰਜਰ ਆਉਂਦਾ, ਉਸ ਪਿੰਜਰ ਨੇ ਕਿਵੇਂ ਮੰਚ ਦੇ ਵਿੱਚ ਆਉਣਾ, ਉਸਨੂੰ ਕਿਵੇਂ ਸੈੱਟ ਕਰਨਾ, ਕਿਵੇਂ ਦਰਸ਼ਕਾਂ ਦੇ ਸਾਹਮਣੇ ਆਵੇ, ਘੁੰਮਣ ਸਾਹਿਬ ਨੇ ਉਸਨੂੰ ਬਕਾਇਦਾ ਲਿਖਿਆ ਕਿ ਇਸ ਤਰੀਕੇ ਦੇ ਨਾਲ ਪਿੰਜਰ ਨੂੰ ਲਟਕਾਇਆ ਜਾਣਾ, ਇਹ ਹੁੱਕ ਇੱਥੇ ਬਣਨੀ ਆ, ਗਰਦਨ ਦੀ ਰੱਸੀ ਇਸ ਥਾਂ ਤੇ ਪੈਣੀ ਹੈ, ਇਹ ਸਾਰੀ ਚੀਜ਼ ਜਿਹੜੀ ਹੈ, ਕਿਉਂਕਿ ਉਹ ਇਸ ਗੱਲ ਦੇ ਨਾਲ ਸਮਝੌਤਾ ਨਹੀਂ ਸੀ ਕਰਨਾ ਚਾਹੁੰਦੇ, ਉਹ ਉਸੇ ਤਰੀਕੇ ਦਾ ਜਿਹੜਾ ਯਥਾਰਥ ਪਹਿਲਾਂ ਆਲਰੇਡੀ ਚੱਲ ਰਿਹਾ ਸੀ, ਪਹਿਲਾਂ ਉਸਦੇ ਨਾਲ ਉਸਨੂੰ ਤਲੰਜਲੀ ਦੇਣੀ ਚਾਹੁੰਦੇ ਸੀ, ਇੱਕ ਕਾਲਪਨਿਕ, ਇੱਕ ਪ੍ਰਾਜਥਾਰਥ, ਸੁਖਨਮਈ, ਰਹੱਸਮਈ, ਇੱਕ ਨਵੇਂ ਕਿਸਮ ਦਾ ਯਥਾਰਥ ਉਹਨਾਂ ਨੇ ਜਿਹੜਾ ਸੀ ਉਹ ਮੰਚ ਤੇ ਪੇਸ਼ ਕਰਨ ਦਾ ਯਤਨ ਕੀਤਾ। ਤੇ ਮੈਡਮ ਹੁਣੀ ਵੀ ਹੁਣ ਗੱਲ ਕੀਤੀ ਸੀ ਕਿ ਜਿਵੇਂ ਬੰਦਗਲੀ ਦੇ ਵਿੱਚ ਸ਼ਿਮਲੇ ਦੀ ਰਿੱਜ ਦਾ ਸੀਨ ਹੈ, ਕਿੰਨੇ ਔਖੇ ਸੀਨ ਉਹਨਾਂ ਨੂੰ ਕਿਸ ਰੂਪ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨ ਦਾ, ਜ਼ਿੰਦਗੀ ਤੋਂ ਦੂਰ ਦੇ ਵਿੱਚ ਕਸ਼ਮੀਰ ਦੀਆਂ ਪਹਾੜੀਆਂ ਦੇ ਸੀਨ ਹੈ, ਇਕੱਲੇ ਪਹਾੜੀਆਂ ਦੇ ਸੀਨ ਇਲਾਕੇ ਨਹੀਂ ਸੀ, ਪਰ ਉਹਦੇ ਵਿੱਚ ਲਾਈਵ ਬੱਚੀ ਮੇਮਣੀਆਂ ਦੇ ਪਿੱਛੇ ਚੱਲ ਰਹੀ ਹੈ, ਉਹ ਦ੍ਰਿਸ਼ ਸਾਕਸ਼ਾਤ ਪੈਦਾ ਕਰਨੇ, ਹਟਾਉਣੇ, ਇੱਕ ਬਿਜਲੀ ਕੜਕਦੀ ਉਹਦੇ ਨਾਲ ਮੱਠ ਦੀ ਦੀਵਾਰ ਗਿਰ ਜਾਂਦੀ ਹੈ, ਇਹ ਚੀਜ਼ਾਂ ਜਿਹੜੀਆਂ ਪੰਜਾਬੀ ਮੰਚ ਤੇ ਪਹਿਲੀ ਵਾਰ ਇਹ ਸੰਭਾਵਨਾ ਬਣੀ ਕਿ ਇਹ ਚੀਜ਼ਾਂ ਹੋ ਸਕਦੀਆਂ, ਇੱਕ ਬੂਰ ਸਿੰਘ ਘੁੰਮਣ ਉਹਨਾਂ ਦੀ ਦੇਣ ਸੀ, ਵੱਡੀ ਦੇਣ ਸੀ ਉਸ ਵਿੱਚ। ਬੁਝਾਰਤ ਨਾਟਕ ਦੇ ਵਿੱਚ ਦੇਖੋ ਇੱਕ ਸਮੁੰਦਰ ਦਾ ਕੰਢਾ ਹੈ, ਉਹਦੇ ਕੋਲ ਇੱਕ ਦੀਵਾ ਜਗ ਰਿਹਾ ਹੈ, ਤੇ ਉਹ ਦੀਵਾ ਜਿਹੜਾ ਹੈ ਕਿਸੇ ਕਬਰ ਤੇ ਜਗ ਰਿਹਾ, ਸਮੁੰਦਰ ਦੀਆਂ ਛੱਲਾਂ ਜਿਹੜੀਆਂ ਉਹਦੇ ਵਿੱਚ ਇੱਕ ਮਨੁੱਖੀ ਆਕਾਰ ਪੈਦਾ ਹੋ ਰਹੇ, ਅਸੀਂ ਜਦੋਂ ਕਲਪਨਾ ਕਰਦੇ ਹਾਂ ਤਾਂ ਲੱਗਦੀ ਹੈ ਬਿਰਤਾਂਤਕ ਕੋਈ ਕਲਪਨਾ ਆ, ਕਿਸੇ ਨਾਵਲ ਦੀ ਕੋਈ ਸ਼ਾਇਦ ਦ੍ਰਿਸ਼ ਸਿਰਜਣਾ ਕੀਤੀ ਗਈ ਹੈ, ਪਰ ਇਹ ਨਾਟਕ ਦੇ ਇੱਕ ਦ੍ਰਿਸ਼ ਦਾ ਹਿੱਸਾ ਹੈ। ਇਹ ਜਿਹੜੀ ਵਡਿਆਈ ਆ, ਇਹ ਜਿਹੜੇ ਪ੍ਰਯੋਗ ਹੈ ਇਸ ਕਿਸਮ ਦੇ ਕਰਨੇ, ਐਡੇ ਖਤਰੇ ਭਰੇ ਪ੍ਰਯੋਗ ਕਰਨੇ, ਕਪੂਰ ਸਿੰਘ ਘੁੰਮਣ ਉਹਨਾਂ ਨੇ ਨਹੀਂ ਕੀਤੇ। ਦੂਸਰਾ ਮੈਨੂੰ ਸਮਝ ਲੱਗੀ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਕਠਨ ਕਾਰਜ ਜਿਹੜਾ ਬਹੁਤ ਜ਼ਿਆਦਾ ਇਹਨਾਂ ਨੇ ਜੋਖਮ ਭਰਿਆ ਕਾਰਜ ਸੀ, ਉਹ ਇਹ ਸੀ ਕਿ ਆਪਾਂ ਮੰਨਦੇ ਹਾਂ ਕਿ ਨਾਟਕ ਦੇ ਵਿੱਚ ਜਿਹੜਾ ਕਾਰਜ ਹੈ, ਕਾਰਜ ਤੇ ਤਣਾਅ ਨੂੰ ਆਪਾਂ ਉਹਦੇ ਮਹੱਤਵਪੂਰਨ ਅੰਗ ਮੰਨ ਕੇ ਚੱਲਦੇ ਹਾਂ, ਪਰ ਕਾਰਜ ਦਾ ਅਰਥ ਅਸੀਂ ਲੈਂਦੇ ਹਾਂ ਕਿ ਕੋਈ ਸਥੂਲ ਕਾਰਜ ਹੈ ਨਾਟਕ ਦੇ, ਕੋਈ ਨਾਟਕੀ ਕਾਰਜ ਜਿਹੜਾ ਸਥੂਲ ਰੂਪ ਦੇ ਵਿੱਚ ਮੰਚ ਦੇ ਉੱਪਰ ਹੋ ਰਿਹਾ, ਦਿਖਾਈ ਦੇ ਰਿਹਾ। ਘੁੰਮਣ ਸਾਹਿਬ ਨੇ ਆਪਣਾ ਜਿਹੜਾ ਉਹਨਾਂ ਦੀ ਨਾਟਕੀ ਸੀ ਕਲਾ ਸੀ, ਉਹਦਾ ਵਿਕਾਸ ਸਥੂਲ ਤੋਂ ਸੂਖਮ ਵਾਲੇ ਪਾਸੇ ਨੂੰ ਕੀਤਾ। ਕਾਰਜ ਵਾਪਰ ਰਿਹਾ ਪਾਤਰਾਂ ਦੇ ਮਨਾਂ ਦੇ ਵਿੱਚ, ਤੇ ਉਸ ਨੂੰ ਕਿਵੇਂ ਪੇਸ਼ ਕਰਨਾ, ਉਸ ਕਾਰਜ ਨੂੰ ਨਾਟਕ ਦਾ ਹਿੱਸਾ ਕਿਵੇਂ ਵਾਪਰਨਾ, ਜਿਹੜਾ ਨਾਟਕ ਕਾਰਜ ਸੂਖਮ ਰੂਪ ਦੇ ਵਿੱਚ ਹੋ ਰਿਹਾ, ਅਮੂਰਤ ਰੂਪ ਦੇ ਵਿੱਚ ਹੋ ਰਿਹਾ। ਜਦੋਂ ਕਿ ਅਸੀਂ ਜਾਣਦੇ ਹਾਂ ਕਿ ਜਦੋਂ ਕਿਸੇ ਸੂਖਮ ਭਾਵਨਾਵਾਂ ਨੂੰ, ਇਹਨਾਂ ਸੂਖਮ ਪ੍ਰਵਿਰਤੀਆਂ ਨੂੰ ਕਿਸੇ ਵੀ ਨਾਟਕ ਦੇ ਵਿੱਚ ਪੇਸ਼ ਕਰਨਾ ਹੁੰਦਾ, ਉਹਦਾ ਮਤਲਬ ਅਕਹਿਰਾ ਰੋਪਣ ਵੀ ਬੜਾ ਖਤਰੇ ਭਰਿਆ ਹੁੰਦਾ। ਇਹਨਾਂ ਦੇ ਬਹੁਤ ਸਾਰੇ ਨਾਟਕਾਂ ਵਿੱਚ ਅਕਹਿਰੇ ਦੀ ਗੱਲ ਨਹੀਂ, ਇਹੋ ਜਿਹੇ ਵਿਚਾਰਾਂ ਦੀ, ਇਹੋ ਜਿਹੇ ਭਾਵਨਾਵਾਂ ਦੀ, ਇਹੋ ਜਿਹੇ ਮਨੋਵੇਗਾਂ ਦੀ, ਇਹੋ ਜਿਹੇ ਸੰਵੇਦਨਾਵਾਂ ਦੀ ਭੀੜ ਹੈ, ਪੂਰੀ ਪੂਰੀ ਭੀੜ ਹੈ, ਤੇ ਉਸਨੂੰ ਇਸ ਰੂਪ ਦੇ ਵਿੱਚ ਉਹਨਾਂ ਨੇ ਪੇਸ਼ ਕਰਨਾ ਕਿ ਉਹ ਜਿਹੜਾ ਨਾਟਕ ਦਾ ਹਿੱਸਾ ਬਣ ਜਾਵੇ। ਉੱਥੇ ਜੇ ਕੋਈ ਸਧਾਰਨ ਆਲੋਚਕ ਇਸ ਗੱਲ ਨੂੰ, ਨਾਟਕ ਨੂੰ ਪੜ੍ਹ ਕੇ ਇਹ ਸੋਚੇ ਤਾਂ ਉੱਥੇ ਲੱਗਦਾ ਕਿ ਕਥਾ ਇਹਦੇ ਨਾਲ ਬੋਝਲ ਹੋ ਗਈ, ਸ਼ਾਇਦ ਜਿਹੜੀ ਨਾਟਕੀ ਕਥਾ ਹੈ ਉਹਦਾ ਵਿਕਾਸ ਜਿਹੜਾ ਉਹਦਾ ਖੰਡਿਤ ਵਿਕਾਸ ਹੋ ਰਿਹਾ। ਪਰ ਕਿਉਂਕਿ ਉਹਨਾਂ ਨੇ ਹਰ ਨਾਟਕ ਨੂੰ ਖੇਡਿਆ, ਕਿਉਂਕਿ ਉਹਨਾਂ ਦੇ ਹਰ ਨਾਟਕ ਨੇ ਰੰਗ ਮੰਚ ਦੇ ਵਿੱਚੋਂ ਨਿਕਲ ਕੇ
इस चीज साबित किया कि यह चीजा हो सकदियां जिहड़े यथार्थवादी मिथ बन चुकी सी कि नहीं वापर सकती उन्होंने इस प्रयोग के राही साढ़े सामने पंजाबी रंगमंच पंजाबी नाटक के इस चीज को पेश किया। सो जिहड़ियां नाटकी स्थितियां जिहड़ियां हैगियां नाटकी स्थितियां विच वापरन वाले नाटकी कारज जिहड़े हैगे आ ਉਹ ਜਿਹੜੇ ਨਾਟਕੀ ਕਾਰਜ ਇਹਨਾਂ ਨੇ ਸੂਖਮ ਰੂਪ ਦੇ ਵਿੱਚ ਜਿਹੜੇ ਪੇਸ਼ ਕਰਨ ਦਾ ਇੱਕ ਨਵੀਂ ਇਸ ਰੂਪ ਦੇ ਵਿੱਚ ਜਿਵੇਂ ਦੱਸਿਆ ਹੀ ਹੈ ਕਿ ਚਾਰ ਪਾਤਰ ਹੈ ਚਾਰਾਂ ਦੇ ਪ੍ਰਤੀ ਛਾਇਆ ਹੈ ਫਿਰ ਸੰਵਾਦ ਹੀ ਚੱਲਦੇ ਆ ਤੇ ਉਹਦੇ ਰੂਪ ਦੇ ਵਿੱਚ ਕਿਵੇਂ ਨਾਟਕ ਕਿਵੇਂ ਸਾਡਾ ਚੱਲੇ ਉਹ ਕਾਰਜ ਸਾਹਮਣੇ ਹੁੰਦਾ ਦਿਖਾਈ ਨਹੀਂ ਦੇ ਰਿਹਾ ਪਰ ਉਹ ਕਾਰਜ ਨੂੰ ਉਹਨਾਂ ਭਾਵਨਾਵਾਂ ਦੇ ਰੂਪ ਵਿੱਚ ਅੱਗੇ ਜਾਰੀ ਰੱਖਣਾ ਇਹ ਇੱਕ ਵਿਲੱਖਣ ਕਿਸਮ ਦਾ ਪ੍ਰਯੋਗ ਇਹਨਾਂ ਨੇ ਕੀਤਾ। ਇੱਕ ਮੈਨੂੰ ਇਹ ਸਮਝ ਆ ਰਹੀ ਸੀ ਕਿ ਇਹਨਾਂ ਨੇ ਇੱਕ ਹੋਰ ਬੜਾ ਅਲੱਗ ਕਿਸਮ ਦਾ ਪ੍ਰਯੋਗ ਜਿਹੜਾ ਕੀਤਾ ਉਹ ਪ੍ਰਯੋਗ ਵੀ ਨਾਟਕ ਦੀ ਕਥਾ ਤਾਂ ਇੱਕ ਬਿੰਦੂ ਤੇ ਚੱਲ ਰਹੀ ਵਾਰਤਾਲਾਪ ਕਿਸੇ ਹੋਰ ਬਿੰਦੂ ਤੇ ਚੱਲ ਰਹੇ ਸਾਹਮਣੇ ਦਿਖਾਈ ਦੇ ਰਹੀ ਨਾਟਕ ਦੀ ਕਥਾ ਉਹਦੀ ਘਟਨਾ ਜੋ ਸਾਹਮਣੇ ਹੈ ਉਸ ਘਟਨਾ ਚ ਵਿਚਰ ਰਹੇ ਪਾਤਰ ਜਿਹੜੇ ਹੈ ਕਿਸੇ ਹੋਰ ਘਟਨਾ ਵਿੱਚ ਹੈ ਪਰ ਵਾਰਤਾਲਾਪ ਕਿਸੇ ਹੋਰ ਘਟਨਾ ਦੇ ਵਿੱਚ ਚੱਲ ਰਹੇ ਜਿਵੇਂ ਪੁਤਲੀ ਘਰ ਦੀ ਗੱਲ ਕੀਤੀ ਹੈ ਨਾਟਕ ਦੀ ਬਹਿਸ ਜਿਹੜੀ ਹੈ ਤਿੰਨ ਬਿੰਦੂਆਂ ਦੇ ਉੱਤੇ ਚੱਲਦੀ ਉਹਦੇ ਵਿੱਚ ਇੱਕ ਕਵੀ ਹੈ ਰਚਨਾ ਹੈ ਚੇਤਨਾ ਹੈ ਆਦਰਸ਼ ਹੈ ਇੱਕ ਬਹਿਸ ਚੱਲਦੀ ਹੈ ਨਾਟਕਕਾਰ ਤੇ ਨਿਰਦੇਸ਼ਕ ਦੇ ਦਰਮਿਆਨ ਇੱਕ ਬਹਿਸ ਚੱਲਦੀ ਹੈ ਐਕਟਰ ਤੇ ਕਰੈਕਟਰ ਦੇ ਦਰਮਿਆਨ ਤਿੰਨ ਬਿੰਦੂਆਂ ਤੇ ਇੱਕ ਬਹਿਸ ਇੱਕ ਨਾਟਕ ਦੇ ਵਿੱਚ ਚੱਲਣੀ ਜਾਂ ਵਾਰਤਾਲਾਪ ਜਿਹੜਾ ਤਿੰਨ ਸਥਾਨਾਂ ਤੇ ਜਾ ਕੇ ਚੱਲਣਾ ਤੇ ਇਹ ਜਿਹੜਾ ਇੱਕ ਆਮ ਕਰਕੇ ਇਹ ਖਿਆਲ ਕੀਤਾ ਜਾਂਦਾ ਕਿ ਇਹ ਜਿਹੜੀ ਹੈ ਇਸ ਦੇ ਨਾਲ ਜਿਹੜੀ ਨਾਟਕੀਅਤਾ ਹੈ ਉਹ ਨਾਟਕੀਅਤਾ ਜਿਹੜੀ ਕਮਜ਼ੋਰ ਹੁੰਦੀ ਹੈ ਜਾਂ ਨਾਟਕੀਅਤਾ ਖੰਡਿਤ ਕਿਉਂਕਿ ਪ੍ਰਯੋਗ ਸੀ ਕਿ ਨਾਟਕ ਉਸ ਵੇਲੇ ਪੰਜਾਬੀ ਨਾਟਕ ਜਿਹੜਾ ਆ ਇਹ ਨਵੀਆਂ ਲੀਹਾਂ ਤੇ ਪੈਣਾ ਸੀ ਸੇਠੀ ਸਾਹਿਬ ਤੇ ਐਬਸਰਡ ਨਾਟਕ ਨੂੰ ਲੈ ਕੇ ਆ ਗਏ ਸੀ ਤੇ ਉਹਨਾਂ ਦੇ ਬਰਾਬਰ ਉਸੇ ਵੇਲੇ ਇਬਸਨ ਨੂੰ ਹਟਾ ਕੇ ਪੰਜਾਬੀ ਨਾਟਕਕਾਰੀ ਦੇ ਵਿੱਚ ਇਹ ਨਵੇਂ ਪ੍ਰਯੋਗ ਜਿਹੜੇ ਸੀ ਇਹਦਾ ਮਹੱਤਵ ਉਸ ਵੇਲੇ ਜ਼ਿਆਦਾ ਵੱਧ ਜਾਂਦਾ ਇਹਨਾਂ ਪ੍ਰਯੋਗਾਂ ਦੇ ਰਾਹੀਂ ਇੱਕ ਨਵੀਂ ਇੱਕ ਜਿਹੜੇ ਨਵੇਂ ਨਾਟਕ ਰੰਗਮੰਚ ਤੇ ਕੰਮ ਕਰਨ ਵਾਲੇ ਰੰਗਕਰਮੀ ਸੀ ਉਹਨਾਂ ਨੂੰ ਇਸ ਗੱਲ ਦੀ ਸੰਭਾਵਨਾ ਹੋਈ ਉਹਨਾਂ ਨੂੰ ਪਤਾ ਲੱਗਾ ਕਿ ਇਹ ਕਾਰਜ ਵੀ ਪੰਜਾਬੀ ਰੰਗਮੰਚ ਦਾ ਹਿੱਸਾ ਬਣ ਸਕਦੇ ਆ ਇਹ ਵੀ ਪੰਜਾਬੀ ਨਾਟਕ ਦੇ ਵਿਕਾਸ ਦਾ ਹਿੱਸਾ ਬਣ ਸਕਦੇ ਇਹ ਤਾਂ ਜਿਉਂ ਦੀ ਲਾਸ਼ ਦੀ ਗੱਲ ਇਹਨਾਂ ਨੇ ਕੀਤੀ ਆ ਕਿ ਉਹ ਕਰੈਕਟਰ ਜਿਹੜਾ ਹੈ ਅਸਲ 'ਚ ਜਿਹੜਾ ਕਰੈਕਟਰ ਰਾਜ ਰਾਣੀ ਹੁੰਦਾ ਪਰ ਨਾਟਕ ਦੇ ਵਿੱਚ ਕੰਚਨਾ ਬਣ ਜਾਂਦੀ ਹੈ ਤੇ ਉਹ 1947 ਦੀ ਕੰਚਨਾ ਹੈ ਜਿਹੜੀ ਨਾਟਕਕਾਰ ਦੇ ਕੋਲ ਕਿਸੇ ਆਸਰੇ ਦੀ ਭਾਲ ਦੇ ਵਿੱਚ ਆਉਂਦੀ ਹੈ 1950 ਦੇ ਵਿੱਚ ਉਹੀ ਜਿਹੜੇ ਕਰੈਕਟਰ ਆ ਉਹ ਦਿੱਲੀ ਦੇ ਵਿੱਚ ਕਿਸੇ ਹਾਊਸ ਦੇ ਵਿੱਚ ਅਰਧ ਨਗਨ ਅਵਸਥਾ ਦੇ ਵਿੱਚ ਉਹ ਐਸ਼ ਲੋਕਾਂ ਦਾ ਮਨੋਰੰਜਨ ਕਰ ਰਹੀ ਹੈ ਨੱਚ ਰਹੀ ਹੈ ਤੇ ਉਹੀ 1954 ਦੇ ਵਿੱਚ ਇੱਕ ਮੁਰਦਾ ਘਰ ਦੇ ਵਿੱਚ ਇੱਕ ਲਵਾਰਸ ਲਾਸ਼ ਦੇ ਰੂਪ ਦੇ ਵਿੱਚ ਪਈ ਹੈ ਇੱਥੇ ਖੂਬਸੂਰਤੀ ਉਹਨਾਂ ਦੀ ਨਾਟਕਕਾਰੀ ਦੀ ਸਮਝ ਆਉਂਦੀ ਹੈ ਇਹ ਨਾਟਕ ਦਾ ਜਦੋਂ ਸਿਖਰ ਪਹੁੰਚਿਆ ਹੁੰਦਾ ਤੇ ਉਸ ਦੀ ਅੰਦਰਤਾ ਦੀ ਗੱਲ ਕਰ ਰਿਹਾ ਕਲਾਕਾਰ ਉਸ ਨੂੰ ਉਸ ਦੇ ਜਿਹੜੇ ਬਾਹਰ ਅਰਧ ਜਿਸਮ ਜਿਹੜਾ ਨਗਨ ਜਿਸਮ ਜਾਂ ਉਹ ਨਹੀਂ ਉਸ ਦੀ ਜਿਹੜੀ ਅੰਤਰ ਖੂਬਸੂਰਤੀ ਹੈ ਉਸ ਦਾ ਉਹ ਜ਼ਿਕਰ ਕਰ ਰਿਹਾ ਇੱਥੋਂ ਦੂਸਰੇ ਨਾਟਕਕਾਰਾਂ ਨਾਲੋਂ ਇੱਕਦਮ ਅਲੱਗ ਹੋ ਜਾਂਦੇ ਆ ਕਿ ਇਹਨਾਂ ਦੀ ਜਿਹੜੀ ਪਕੜ ਹੈ ਕਿ ਉਹ ਬਾਹਰੀ ਜਗਤ ਨਾਲੋਂ ਅੰਤਰਿਕ ਜਗਤ ਦੇ ਵਿੱਚ ਅੰਤਰਿਕ ਦੇ ਅਸੀਂ ਕੀ ਫੀਲ ਕੀ ਕੀ ਸਮਝ ਰਹੇ ਹਾਂ ਸਾਡੇ ਅੰਦਰ ਦੇ ਮਨੋਭਾਵ ਉਹਨਾਂ ਨੂੰ ਕਿਵੇਂ ਨਾਟਕ ਦਾ ਹਿੱਸਾ ਬਣਾਉਣਾ ਜਾਂ ਕਿਵੇਂ ਨਾਟਕ ਤੇ ਪੇਸ਼ ਕਰਨਾ ਇਹੋ ਜਿਹੇ ਵਿਚਾਰ ਲੈ ਕੇ ਆਉਣੇ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੇ ਜੇ ਆਪਾਂ ਰੂਪ ਪੱਖ ਤੋਂ ਥੋੜ੍ਹੀ ਜਿਹੀ ਗੱਲ ਕਰੀਏ ਇੱਕ ਨਵੀਂ ਇਸ ਤਰੀਕੇ ਨਾਲ ਬਣਾਇਆ ਕਿ ਸਾਰੇ ਦਾ ਸਾਰਾ ਨਾਟਕ 21 ਅੰਕ ਦੇ ਵਿੱਚ ਚੱਲ ਅੰਕਾਂ ਦੀ ਵੰਡ ਨਹੀਂ ਕੀਤੀ ਦ੍ਰਿਸ਼ਾਂ ਦੀ ਵੰਡ ਨਹੀਂ ਕੀਤੀ ਕਿਉਂਕਿ ਘੁੰਮਣ ਸਾਹਿਬ ਇਹ ਲੱਗ ਰਿਹਾ ਕਿ ਸ਼ਾਇਦ ਇਸ ਗੱਲ ਤੇ ਉਹਨਾਂ ਨੂੰ ਲੱਗਦਾ ਸੀ ਕਿ ਸਾਰੇ ਦਰਸ਼ਕਾਂ ਨੂੰ ਇੱਕੋ ਸਾਹੇ ਸਾਰਾ ਨਾਟਕ ਦੇਖਣਾ ਚਾਹੀਦਾ ਵਿੱਚੋਂ ਬ੍ਰੇਕ ਨਹੀਂ ਆਉਣੀ ਚਾਹੀਦੀ ਉਹਨਾਂ ਦੇ ਜਿਹੜੀ ਕਥਾਨਕ ਦੀ ਜਿਹੜੀ ਵਿਕਾਸ ਰੇਖਾ ਸੀ ਉਹ ਇਸ ਤਰੀਕੇ ਦੇ ਨਾਲ ਸੀ ਬੇਸ਼ੱਕ ਕਥਾਨਕ ਖੰਡਿਤ ਰੂਪ ਦੇ ਵਿੱਚ ਹੈ ਪਰ ਵਿਕਾਸ ਰੇਖਾ ਜਿਹੜੀ ਹੈ ਉਹ ਨਿਰੰਤਰ ਇਸ ਰੂਪ ਦੇ ਵਿੱਚ ਹੋਵੇ ਕਿ ਜਿਹੜਾ ਦਰਸ਼ਕ ਹੈ ਜਿਸ ਵਕਤ ਲਾਈਟਾਂ ਜਗ ਗਈਆਂ ਰੋਸ਼ਨੀ ਸ਼ੁਰੂ ਹੋ ਗਈ
मंच ते जो वापरन लग पिया अखीरले परदे तक लगातार उस दा हिस्सा बनिया रहे। इस वास्ते इन्हां दे बहुते नाटकां दे विच इन्हां ने इक्को ही अंक पेश कीता, इक्को अंक दे नाटक है इन्हां दे, आरंभ तो लैके अंत तक दे जिहड़े नाटक है, उह चाहे अतीत दे परछावें होवे, पागल लोक होण। ठीक गल ऐड करनी चाहनी आ देवेंद्र जी के घुमन साहब, घुमन साहब पहले इदां दे नाटककार ने ते बाद च वी किसे ने कीता कि नहीं पता नहीं, कि जिन्हां ने अपने हर नाटक दे खिच स्टेज डायरेक्शन दित्तियां ने, क्योंकि हर नाटक दे विचो रंगमंच दा नवा मुहांदरा नवा ईडियम खोजन दी कोशिश करदे सी। तुसीं बड़ी अच्छी गल कीती, उस कॉन्टेक्स्ट विच मैनूं याद आया, मैनूं इह समझ आई कि उहनां नूं ऐ सी कि जिहड़े साडे थिएटर दे जिन्ने जुज़ हैगे उस जुज़ नूं, क्योंकि उह आप नाटक केवल लिखदे नहीं सी, नाटक खेडदे सी, ते खेडदे सी ते उह उहनां नूं जिवें ਉਹਦੀ ਮੰਚ ਜੜਤ ਕਿਹੋ ਜਿਹੀ ਹੋਵੇ, ਮੰਚ ਦਾ ਟ੍ਰੈਫਿਕ ਕਿਹੋ ਜਿਹਾ ਹੋਵੇ, ਰੋਸ਼ਨੀਆਂ ਦੇ ਨਾਲ ਸੀਨ ਦੀ ਸਿਰਜਣਾ ਕਿਹੋ ਜਿਹੀ ਹੋਣੀ ਚਾਹੀਦੀ ਹੈ, ਸੰਗੀਤ ਦੀ ਸੰਗੀਤ ਦੇ ਵਿੱਚੋਂ ਨਾਟਕੀ ਕਾਰਜ ਕਿਵੇਂ ਪੈਦਾ ਹੋ ਸਕਦਾ, ਜਾਂ ਜਿਹੜੇ ਕੋਸਟਿਊਮ ਹੈ ਜਾਂ ਮੇਕਅਪ ਹੈ, ਵੀ ਇਹ ਨਿਰਦੇਸ਼ਕ ਤੇ ਇਸ ਤਰੀਕੇ ਨਾਲ ਨਹੀਂ ਸੀ, ਜਾਣੀ ਜਿਹੜੀ ਉਹਨਾਂ ਦੇ ਨਾਟਕਾਂ ਦੇ ਵਿੱਚ ਜਿਹਨੂੰ ਆਪਾਂ ਪ੍ਰੋਡਕਸ਼ਨ ਨੋਟਸ ਕਹਿ ਦਿੰਦੇ ਹਾਂ ਤੁਸੀਂ ਆਪਣੀ ਭਾਸ਼ਾ ਦੇ ਵਿੱਚ, ਜਾਂ ਨਿਰਦੇਸ਼ਕ ਨੋਟ ਹੈ, ਉਹਨਾਂ ਦਾ ਬੜਾ ਵੱਡਾ ਮਹੱਤਵ ਹੈ ਉਸ ਚੀਜ਼ ਦਾ, ਤਾਂ ਕਿ ਕੋਈ ਨਿਰਦੇਸ਼ਕ ਆਪਣੇ ਤੌਰ ਤੇ ਇਹ ਫੈਸਲਾ ਕਰਕੇ, ਕਿਉਂਕਿ ਜਿਸ ਯੁੱਗ ਦੇ ਵਿੱਚ ਜਿਸ ਸਮੇਂ ਦੇ ਨਾਟਕ ਲਿਖੇ ਗਏ ਆ ਉਸ ਵੇਲੇ ਨਵੇਂ ਪ੍ਰਯੋਗ ਦੇ ਤਰੀਕੇ ਸੀ, ਕੋਈ ਨਿਰਦੇਸ਼ਕ ਇਹਨੂੰ ਸੌਖੇ ਤਰੀਕੇ ਨਾਲ ਉੱਥੇ ਨਾ ਨਾਟਕ ਨੂੰ ਲਿਜਾ ਕੇ ਖੜਾ ਕਰ ਦੇਵੇ ਤੇ ਨਾਟਕ ਨੇ ਬਜਾਏ ਪਿਛਲੇ ਤਰੀਕੇ ਜਾਂ ਪਿਛਲੀਆਂ ਤਕਨੀਕਸ ਦੇ ਨਾਲ ਜਾਂ ਪਿਛਲੀਆਂ ਨਾਟਕ ਯੁਗਤਾਂ ਜਾਂ ਰੰਗਮੰਚੀ ਯੁਗਤਾਂ ਦਾ ਸਹਾਰਾ ਲੈ ਕੇ ਉਹਦੀ ਪੇਸ਼ਕਾਰੀ ਕਰਦੇ ਨੇ। ਇਸ ਵਾਸਤੇ ਹਿਸਟੋਰੀਕਲ ਡਾਕੂਮੈਂਟ ਵੀ ਬਣ ਜਾਂਦਾ ਕਿ ਇਸ ਪੀਰੀਅਡ ਦੇ ਵਿੱਚ ਇਸ ਕਿਸਮ ਦੀ ਗੱਲ ਹੋਈ ਸੀ, ਅੱਗੇ ਤੁਸੀਂ ਕੋਈ ਵੱਖਰਾ ਹੋਰ ਐਕਸਪੈਰੀਮੈਂਟ ਕਰ ਸਕਦੇ ਹੋ। ਹਾਂਜੀ, ਉਹਨਾਂ ਦਾ ਡਾਇਲੋਗ ਡਿਲੀਵਰੀ ਤੱਕ ਵੀ ਸੁਚੇਤ ਰੂਪ ਦੇ ਵਿੱਚ ਨੋਟਸ ਦਿੰਦੇ ਹੋ, ਡਾਇਲੋਗ ਡਿਲੀਵਰੀ ਵੀ ਇਸ ਰੂਪ ਦੇ ਵਿੱਚ ਹੀ ਹੋਣੀ ਚਾਹੀਦੀ, ਕਿਉਂਕਿ ਉਹਨਾਂ ਦੇ ਅੰਦਰ ਰੰਗਮੰਚ ਇਹ ਲੱਗਦਾ ਸੀ ਕਿ ਰੰਗਮੰਚ ਨਾਟਕ ਲਿਖਣ ਤੋਂ ਪਹਿਲਾਂ ਰੰਗਮੰਚ ਉਹ ਆਪਣੇ ਮਾਨਸਿਕ ਰੂਪ ਦੇ ਵਿੱਚ ਖੇਡਦੇ ਆ, ਉਹਨਾਂ ਦੇ ਅੰਦਰ ਪੂਰਾ ਰੰਗਮੰਚ ਵਸਿਆ ਹੋਇਆ, ਇੱਕ ਉਹ ਰੰਗਮੰਚ ਦਾ ਇੱਕ ਸਿਖਰ ਦੇਖ ਰਹੇ ਹੈ, ਤੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਤੋਂ ਥੱਲੇ ਕੋਈ ਨਿਰਦੇਸ਼ਕ ਇਹ ਨਾ ਕਰ ਦੇਵੇ, ਜਾਂ ਬਹੁਤੀ ਵਾਰੀ ਕਿਉਂਕਿ ਉਹਨਾਂ ਨੇ ਆਪ ਖੇਡਣੇ ਹੁੰਦੇ ਸੀ, ਇਸ ਕਰਕੇ ਉਹਨਾਂ ਨੂੰ ਸਾਬਤ ਕਰਕੇ ਦੱਸਿਆ ਕਿ ਇਹ ਜਿਹੜੀ ਚੀਜ਼ ਹੈ ਇਹ ਕੋਈ ਕਲਪਨਾ ਦੀ ਚੀਜ਼ ਨਹੀਂ, ਇਹ ਪੋਸੀਬਲ ਹੈ, ਸਾਹਮਣੇ ਕਰਕੇ ਦੱਸਿਆ ਹੋ ਸਕਦੇ ਹੋਏ। ਦੇਖੋ ਅੱਜ ਦੇ ਯੁੱਗ ਵਿੱਚ ਨਾਟਕ ਕਰਨੇ ਸੌਖੇ ਹੈ, ਅੱਜ ਸਾਡੇ ਕੋਲ ਬਹੁਤ ਸਾਰੀਆਂ ਟੈਕਨੀਕਸ ਆ ਗਈਆਂ, ਅੱਜ ਸਾਡਾ ਰੰਗਮੰਚ ਕਈ ਤਰੀਕੇ ਨਾਲ ਹੋਰ ਤਰੀਕੇ ਨਾਲ ਉੱਨਤ ਹੋ ਗਿਆ, ਉਸ ਵੇਲੇ ਇਹੋ ਜਿਹੀਆਂ ਟੈਕਨੀਕਸ ਨਹੀਂ ਸੀ, ਪਰ ਜਿਸ ਟੈਕਨੀਕਸ ਦੇ ਨਾਲ ਘੁੰਮਣ ਸਾਹਿਬ ਨੇ ਆਪਣੇ ਨਾਟਕਾਂ ਨੂੰ ਪੇਸ਼ ਕਰਨ ਦੇ ਲਈ ਮੰਚ ਦੀ ਵਰਤੋਂ ਕੀਤੀ, ਜਾਂ ਜਿਹੜੇ ਸਾਡੇ ਥੀਏਟਰ ਦੇ ਬਾਕੀ ਸਾਰੇ ਕੰਪੋਨੈਂਟਸ ਨੂੰ ਨਾਲ ਜੋੜ ਕੇ ਉਹਦੇ ਵਿੱਚੋਂ ਥੀਏਟਰੀਕਲ ਲੈਂਗੁਏਜ ਪੈਦਾ ਕਰਨ ਦਾ ਯਤਨ ਕੀਤਾ ਜਾਂ ਕੀਤਾ ਪੈਦਾ, ਉਹ ਨਾਟ ਸੰਚਾਰ ਆਪਣੇ ਆਪ ਦੇ ਵਿੱਚ ਉਸ ਪ੍ਰਸੰਗ ਦੇ ਵਿੱਚ ਉਸ ਸਮੇਂ ਦੇ ਕੰਟੈਕਸਟ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਅੱਜ ਉਸਦੇ ਨਾਟਕ ਜੇ ਮੈਂ ਕਰਾਂ, ਮੈਂ ਕੋਈ ਵੱਡਾ ਮਤਲਬ ਕੋਈ ਨਿਰਦੇਸ਼ਕ ਨਹੀਂ ਹੈ, ਪਰ ਮੈਂ ਕਰ ਸਕਦਾ ਕਿਉਂਕਿ ਮੈਨੂੰ ਬਹੁਤ ਸਾਰੀ ਏਡ ਹੈ, ਬਹੁਤ ਸਾਰੀ ਹੈ, ਪਰ ਜਿਸ ਵੇਲੇ ਘੁੰਮਣ ਸਾਹਿਬ ਨੇ ਪਲੇ ਕੀਤੇ ਆ ਉਸ ਵੇਲੇ ਇਹੋ ਜਿਹੇ ਹਾਲਤ ਨਹੀਂ ਸੀ, ਉਹਨਾਂ ਨੇ ਇਸ ਜਿਹੇ ਹਾਲਤ ਨਹੀਂ ਸੀ, ਜਾਂ ਕੋਈ ਕਿਸੇ ਤੋਂ ਪ੍ਰਭਾਵਿਤ ਨਹੀਂ ਸੀ, ਇਹੋ ਜਿਹਾ ਕੋਈ ਨਾਟਕ ਦੇਖਿਆ ਵੀ ਨਹੀਂ ਸੀ ਉਹਨਾਂ ਨੇ ਜਿਹਨੂੰ ਦੇਖ ਕੇ ਉਹ ਕਲਪਨਾ ਕਰ ਲਏ। ਜਿੱਦਾਂ ਸਟ੍ਰਿੰਡਬਰਗ ਤੋਂ ਤੁਸੀਂ ਕੀਤਾ ਕਿ ਉਹਨਾਂ ਤੋਂ ਪ੍ਰੇਰਿਤ ਸੀ, ਉਹਨਾਂ ਤੋਂ ਪ੍ਰੇਰਿਤ ਸੀ, ਇਸ ਵਾਸਤੇ ਇਬਸਨ ਤੋਂ ਉਹਨਾਂ ਨੂੰ ਨਹੀਂ ਸੀ ਠੀਕ ਲੱਗ ਰਿਹਾ ਕਿ ਇਬਸਨ ਨੂੰ ਛੱਡ ਕੇ ਪੰਜਾਬੀ ਨਾਟਕ ਨੂੰ ਹੁਣ ਅਗਲੇ ਐਰਾ ਦੇ ਵਿੱਚ ਆਉਣਾ ਚਾਹੀਦਾ। ਇਹ ਸਾਰਾ ਜ਼ੋਰ ਉਹਨਾਂ ਨੇ ਜਾਣੀ ਇਹ ਕਹਿ ਲਈਏ ਕਿ ਜਿਸ ਵੇਲੇ ਸਾਡਾ ਪੰਜਾਬੀ ਨਾਟਕ ਹਜੇ ਉਸਲ ਬੱਟੇ ਸਾਂਝੋ ਸਧਾਰਨ ਇਸ ਜਗ੍ਹਾ ਅਜੇ ਚੱਲੇ ਰਿਹਾ ਸੀਗਾ, ਤੇ ਉਹ ਪਹਿਲੀ ਵਾਰ ਪੰਜਾਬੀ ਨਾਟਕ ਨੂੰ ਇੱਕ ਪਹਿਲਾ ਹਲੋਰਾ ਜਿਹੜਾ ਮਿਲਿਆ ਪੰਜਾਬੀ ਨਾਟਕਕਾਰੀ ਨੂੰ, ਇਹ ਤੋਂ ਵੱਡੇ ਨਾਟਕਕਾਰ ਆਪਾਂ ਮੰਨਦੇ ਹਾਂ ਸੇਠੀ ਸਾਹਿਬ ਤੇ ਘੁੰਮਣ, ਉਹਨਾਂ ਹਾਲਤਾਂ ਦੇ ਵਿੱਚ ਇਹਨਾਂ ਨੇ ਕੀਤੇ। ਜਿਹੜੇ ਅਗਲੇ ਨਾਟਕਕਾਰ ਚਲੋ ਤੀਜੀ ਪੀੜ੍ਹੀ ਦੇ ਵਿੱਚ ਆਏ, ਉਹਨਾਂ ਦੇ ਹੋਰ ਪ੍ਰਸਥਿਤੀਆਂ ਦੇ ਵਿੱਚ ਆਏ, ਅੱਜ ਹੋਰ ਪ੍ਰਸਥਿਤੀਆਂ, ਪਰ ਉਸ ਵੇਲੇ ਦੇ ਹਿਸਾਬ ਨਾਲ ਇਹ ਲੱਗਦਾ ਇਹ ਨਾਟਕ ਜਿਹੜੇ ਆਪਣੇ ਆਪ ਦੇ ਵਿੱਚ ਵੱਡਾ, ਇਹਨਾਂ ਦਾ ਮਹੱਤਵ ਇਹਨਾਂ ਦਾ ਜ਼ਿਆਦਾ ਵੱਡਾ ਹੈ। ਇਸੇ ਕਰਕੇ ਜਿਸ ਵੇਲੇ ਪਾਤਰ ਜਿਹੜੇ ਇਹਨਾਂ ਦੀ ਬਹੁਤ ਸਾਰੇ ਨਾਟਕਾਂ ਵਿੱਚ ਸਾਨੂੰ ਲੱਗਾ ਕਿ ਜਿਹੜੀ ਟੈਕਨੀਕਸ ਸੀ ਕਿ ਉਹ ਫਲੈਸ਼ਬੈਕ ਫਲੈਸ਼ ਫਾਰਵਰਡ, ਜੇ ਇਹ ਟੈਕਨੀਕਸ ਦੀ ਉਹ ਵਰਤੋਂ ਉਹਨਾਂ ਸਮਿਆਂ ਦੇ ਵਿੱਚ ਕਰਦੇ ਆ ਤਾਂ ਇਹਦਾ ਮਤਲਬ ਸਮਾਂ ਤੇ ਸਥਾਨ ਦੀ ਜਿਹੜੀ ਏਕਤਾ ਦੀ ਅਸੀਂ ਗੱਲ ਕਰਦੇ ਉਹਦੀ ਲੋੜ ਹੀ ਨਹੀਂ ਹੈ, ਫਲੈਸ਼ਬੈਕ ਦੇ ਇਕਦਮ ਪਿੱਛੇ ਚਲ ਗਿਆ ਇਕਦਮ ਅੱਗੇ ਆ ਗਏ, ਪਰ ਨਾਟਕ ਦੇ ਸੰਚਾਰ ਦੇ ਵਿੱਚ ਕੋਈ ਵਿਘਨ ਨਾ ਪਵੇ, ਨਾਟਕ ਦਾ ਸੰਚਾਰ ਲਗਾਤਾਰ ਚੱਲਦਾ ਰਹੇ, ਟੈਕਨੀਕਸ ਦੀ ਵਰਤੋਂ ਵੀ ਹੋ ਜਾਵੇ, ਇਹ ਵੀ ਇਹਨਾਂ ਨੇ ਆਪਣੇ ਆਪ ਦੇ ਵਿੱਚ ਇੱਕ ਇਸ ਰੂਪ ਦੇ ਵਿੱਚ ਕੀਤਾ ਕਿ ਅਸੀਂ ਚੱਲ ਰਹੇ ਨਾਟਕ ਦੇ ਵਿੱਚ ਅੱਜ ਕੱਲ੍ਹ ਆਪਾਂ ਸਾਈਕਲੋਰਾਮਾ ਦੇ ਨਾਲ ਜਾਂ ਹੋਰ ਬਹੁਤ ਸਾਰੀਆਂ ਬਹੁਤ ਵਧਾਈ ਨਾਟਕਾਂ ਦੇ ਰੂਪ ਦੇ ਵਿੱਚ ਕਰ ਰਹੇ ਹਾਂ, ਉਸ ਵੇਲੇ ਫਲੈਸ਼ਬੈਕ ਦੇ ਤਰੀਕੇ ਦੇ ਨਾਲ ਨਾਟਕ ਨੂੰ ਪੇਸ਼ ਕਰ ਦੇਣਾ, ਉਹਨਾਂ ਅੰਕਾਂ ਨੂੰ ਨਾਟਕ ਨੂੰ ਇੱਕਦਮ ਪਿੱਛੇ ਲੈ ਜਾਣਾ ਤੇ ਸੋਚਦੇ ਸੋਚਦੇ ਖਿਆਲਾਂ ਦੇ ਵਿੱਚ ਨਾਟਕ ਨੂੰ ਅੱਗੇ ਲੈ ਜਾਣਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਸੀਗੀ। ਜਿੱਦਾਂ ਹੁਣ ਫਲੈਸ਼ਬੈਕ ਦੀ ਆਪਾਂ ਗੱਲ ਕਰੀਏ,
ਚਾਨਣ ਦੇ ਘੇਰੇ ਦੇ ਵਿੱਚ ਉਹਨਾਂ ਨੇ ਕਿਸੇ ਪਾਤਰ ਨੂੰ ਖੜਾ ਕਰਕੇ ਬੁਲਾਤਾ, ਦੂਸਰੇ ਪਾਤਰ ਨੂੰ ਸਪੋਟ ਲਾਈਟ ਦੇ ਵਿੱਚ ਬੁਲਾਤਾ। ਮੁੱਖ ਸੰਸਾਰ ਦੇ ਵਿੱਚ ਜਿਹੜੀ ਟੈਕਨੀਕਸ ਉਹਨਾਂ ਨੇ ਵਰਤੀ ਸੀ, ਮੁੱਖ ਸੰਸਾਰ ਇਹੀ ਸੀ ਕਿ ਜਿਸ ਵੇਲੇ ਕੋਈ ਪਾਤਰ ਚਾਨਣ ਦੇ ਘੇਰੇ ਵਿੱਚ ਖੜ ਕੇ ਵੀ ਬੋਲਦਾ ਹੈ ਤੇ ਜਾਂ ਸਪੋਟ ਲਾਈਟ ਦੇ ਵਿੱਚ ਬੋਲਦਾ ਹੈ ਤੇ ਦਰਸ਼ਕ ਉਹਨੂੰ ਇੱਕਦਮ ਸਮਝ ਲੈਂਦੇ ਸੀ ਕਿ ਛਾਇਆ ਦੀ ਗੱਲ ਹੋ ਰਹੀ ਕਿ ਪ੍ਰਤਿਛਾਇਆ ਦੀ ਗੱਲ ਹੋ ਰਹੀ, ਪਾਤਰ ਦੀ ਗੱਲ ਹੋ ਰਹੀ। ਐਕਸਪੈਰੀਮੈਂਟ ਮੈਂ ਇਹਦੇ ਵਿੱਚ ਰੋਲ ਕੀਤਾ ਸੀ ਜੀ ਛਾਇਆ ਦਾ ਕਲਕੱਤਾ ਦੇ ਵਿੱਚ, ਤੇ ਬਿਲਕੁਲ ਇਸੇ ਤਕਨੀਕ ਦੇ ਨਾਲ ਅਸੀਂ ਖੇਡਿਆ ਸੀ ਜਿਵੇਂ ਉਹਨਾਂ ਨੇ ਡਾਇਰੈਕਸ਼ਨਸ ਐਂਡ ਦੇ ਵਿੱਚ ਦਿੱਤੀਆਂ ਹੋਈਆਂ ਨੇ। ਤੁਸੀਂ ਕਿਹੜੇ ਕਿਸ ਸਾਲ ਚ ਕੀਤਾ ਸੀ ਫਿਰ ਇਹ? 71 1971 71 ਚ। ਠੀਕ ਹੈ ਜੀ, ਉਹ ਤੱਕ ਤਾਂ ਦਰਸ਼ਕ ਵੀ ਬਹੁਤ ਸਿਆਣੇ ਹੋ ਗਏ ਸੀ। ਕਲਕੱਤੇ ਦੇ ਵਿੱਚ ਖੇਡਿਆ ਸੀ ਜੀ, ਕਲਕੱਤੇ ਦੇ ਦਰਸ਼ਕ ਨੇ ਆਖਿਰ ਤੱਕ ਨਾਟਕ ਵੇਖਿਆ, ਸਟੈਂਡਿੰਗ ਓਵੇਸ਼ਨ ਦਿੱਤੀ। ਮੈਂ ਜਿਹੜੀ ਗੱਲ ਬਿਲਡ ਕਰਨੀ ਚਾਹੁੰਦਾ ਹਾਂ ਇਹ ਹੈ ਕਿ ਘੁੰਮਣ ਸਾਹਿਬ ਵੱਡੇ ਨਾਟਕਕਾਰ ਸੀ, ਉਹਨਾਂ ਨੂੰ ਹਰ ਗੱਲ ਦਾ ਉਸ ਦਾ ਇਲਮ ਸੀ, ਗਿਆਨ ਸੀ ਕਿ ਇਹ ਨਾਟਕ ਜਿਹੜਾ ਹੈ ਜੇ ਮੈਂ ਇਹ ਚੀਜ਼ਾਂ ਇਹਦੇ ਵਿੱਚ ਪਾਵਾਂਗਾ, ਮਤਲਬ ਮੈਂ ਕੋਈ ਸੂਖਮ ਭਾਵਨਾਵਾਂ ਪਾਉਣਾ, ਮੈਂ ਵੇਗ ਦੀ ਗੱਲ ਕਰਦਾ, ਕਿਸੇ ਪਾਤਰ ਦੀ ਮਨੋਸਥਿਤੀ ਦੀ ਗੱਲ ਕਰ ਰਿਹਾ, ਇਹ ਸਥੂਲ ਚੀਜ਼ਾਂ ਨਹੀਂ ਹੈ, ਨਾਟਕ ਦਿਖਾਈਆਂ ਜਾਣੀਆਂ ਬੜੀਆਂ ਕਠਿਨ ਹੈ, ਕਿਤੇ ਨਾਟਕ ਤੋਂ ਡਰੈਗ ਨਾ ਹੋ ਜਾਵੇ, ਕਿਤੇ ਨਾਟਕ ਦੀ ਨਾਟਕੀਅਤਾ ਨਾ ਖੰਡਿਤ ਹੋ ਜਾਵੇ, ਮਰ ਨਾ ਜਾਵੇ, ਪਰ ਉਹਨਾਂ ਨੇ ਫਿਰ ਵੀ ਏਡਾ ਖਤਰਾ ਲੈ ਕੇ ਇੰਨੀ ਚੀਜ਼ ਨੂੰ ਖਤਰਾ ਲਿਆ, ਪਰ ਉਸਨੂੰ ਪ੍ਰੂਵ ਕੀਤਾ ਮੰਚ, ਖਾਲੀ ਲਿਖਿਆ ਨਹੀਂ ਹੈ, ਉਹਨਾਂ ਨੂੰ ਮੰਚ ਤੇ ਪ੍ਰੂਵ ਕੀਤਾ ਕਿ ਇਸ ਦੇ ਨਾਲ ਨਾਟ ਸੰਚਾਰ ਨਿਰਵਿਘਨ ਹੋ ਸਕਦਾ ਹੈ। ਸੋ ਮੈਨੂੰ ਏਦਾਂ ਲੱਗਾ ਕਿ ਉਸ ਵੇਲੇ ਜਿਹੜੇ ਉਹਨਾਂ ਨੇ ਪ੍ਰਗਟਾਵਾਦ ਦੇ ਤਰੀਕੇ ਦੇ ਨਾਲ ਇਹ ਆਪਣੇ ਕੀਤੀ ਗੱਲ ਸਾਰੇ ਨਾਟਕਾਂ ਦੇ ਵਿੱਚ, ਖਾਸ ਕਰਕੇ ਜਿਸ ਵੇਲੇ ਉਹਨਾਂ ਦੇ ਨਾਟਕ ਜਿਹੜੇ ਹੈਗੇ ਆ ਉਹ ਪ੍ਰਯੋਗਵਾਦ ਦੇ ਰੂਪ ਦੇ ਵਿੱਚ ਸ਼ੁਰੂ ਹੋਣ ਲੱਗੇ ਆ। ਦੂਸਰਾ ਸੀ ਕਿ ਉਹਨਾਂ ਦੇ ਅੰਦਰ ਜਿਹੜਾ ਜਨੂੰਨ ਦੀ ਤੁਸੀਂ ਗੱਲ ਕੀਤੀ ਸੀ, ਇੱਕ ਵਿਅਕਤੀਗਤ ਜਨੂੰਨ ਦਾ ਮੈਂ ਵੀ ਗਵਾਹ ਹਾਂ। ਅਸੀਂ ਬਟਾਲੇ ਪਲੇ ਕਰ ਰਹੇ ਸੀ, ਬਟਾਲੇ ਤੇ ਲੋਹਾ ਕੁੱਟ ਨਾਟਕ ਕਰਦੇ ਸੀ, ਘੁੰਮਣ ਸਾਹਿਬ ਦੀ ਪ੍ਰਧਾਨਗੀ ਸੀ ਉੱਤੇ, ਵਿਸ਼ਵਨਾਥ ਤਿਵਾੜੀ ਜੀ ਸਰ ਸੀਗੇ ਨਾਲ ਮੁੱਖ ਮਹਿਮਾਨ ਜਾਂ ਪ੍ਰਧਾਨਗੀ ਸੀ, ਏਦਾਂ ਦੋਹਾਂ ਦੇ ਵਿੱਚੋਂ ਇੱਕ ਸੀ। ਸਾਡਾ ਨਾਟਕ ਜਦੋਂ ਸਮਾਪਤ ਹੋਇਆ ਸੀ, ਇੱਕ ਸਧਾਰਨ ਜਿਹਾ ਪਿੰਡ ਦੇ ਵਿੱਚੋਂ ਪਲੇ ਲੈ ਕੇ ਗਏ ਸੀ। ਘੁੰਮਣ ਸਾਹਿਬ ਵਰਗੀ ਸ਼ਖਸੀਅਤ ਸਾਡੇ ਕੋਲ ਪਿੰਡ ਆ ਗਏ, ਮੰਗੂਵਾਲ ਸਾਡਾ ਪਿੰਡ ਹੈ, ਉੱਥੇ ਸਾਡੇ ਕੋਲ ਉਹਨਾਂ ਦੇ ਬਿਠਾਉਣ ਦੀ ਵੀ ਕੋਈ ਪੂਰੀ ਵਿਵਸਥਾ ਨਹੀਂ ਸੀ, ਦਿਨ 3 ਦਿਨ ਲਗਾਤਾਰ ਸਾਡੇ ਕੋਲ ਰਹੇ, 3 ਦਿਨ ਲਗਾਤਾਰ, ਤੇ ਉਦੋਂ ਸਾਨੂੰ ਲੱਗਾ ਕਿ ਇਹ ਜਿਹੜੇ ਨਾਟਕਕਾਰੀ ਆ ਜਾਂ ਖੇਡਣਾ ਆ ਇਹ ਇਸ ਚੀਜ਼ ਨਾਲ ਨਹੀਂ ਬੱਜੀਆਂ, ਰੁਤਬਿਆਂ ਨਾਲ ਜਾਂ ਕੁਰਸੀਆਂ ਨਾਲ ਨਹੀਂ ਬੱਜੀਆਂ, ਇਹ ਤਾਂ ਇੱਕ ਜਨੂੰਨ, ਐਸਾ ਜਨੂੰਨ ਹੈ ਕਿ ਉਹ ਘੁੰਮਣ ਸਾਹਿਬ ਜਿਹਨਾਂ ਨੂੰ ਮੰਚ ਤੇ ਖੜੇ ਕਰਕੇ ਐਡੀ ਐਡੀਆਂ ਸ਼ਖਸੀਅਤਾਂ ਸਨਮਾਨ ਕਰ ਰਹੀਆਂ ਸੀ ਮੰਚ ਦੇ ਉੱਤੇ, ਉਸ ਵੇਲੇ ਸਾਨੂੰ ਏਦਾਂ ਨਹੀਂ ਸੀ ਪਤਾ ਕਿ ਐਡੇ ਵੱਡੇ ਸ਼ਖਸ ਹੋ ਸਕਦੇ ਆ ਇਹ, ਪਰ ਇਹ ਉਹੀ ਸ਼ਖਸ ਸਾਡੇ ਨਾਲ ਦਰੀ ਤੇ ਹੇਠਾਂ ਬੈਠੇ ਆ, ਸਾਡੇ ਨਾਲ ਉੱਥੇ ਹੀ ਬੈਠੇ ਆ ਜਿੱਥੇ ਸਾਡੇ ਕੋਲ ਬਾਥਰੂਮ ਦੀ ਵੀ ਕੋਈ ਫੈਸਿਲਿਟੀ ਹੈ ਨਹੀਂ, ਉੱਥੇ ਸਾਡੇ ਨਾਲ ਰਹਿ ਰਹੇ ਆ ਜਿੱਥੇ ਸਾਡੇ ਕੋਲ ਕੋਈ ਸਾਧਨ ਨਹੀਂ, ਸਾਡੇ ਕੋਲ ਥੀਏਟਰ ਵਰਗੀ ਕੋਈ ਵੱਡੀ ਚੀਜ਼ ਨਹੀਂ, ਤੇ ਸਾਨੂੰ ਇਸ ਤਰੀਕੇ ਨਾਲ ਸਮਝਾ ਰਹੇ ਆ ਕਿ ਇਹ ਸੀਨ ਜਿਹੜੇ ਆ ਇਹ ਜ਼ਰੂਰੀ ਨਹੀਂ ਕਿ ਏਦਾਂ ਕਰਨੇ, ਇਹਨੂੰ ਇਸ ਰੂਪ 'ਚ ਵੀ ਕੀਤਾ ਜਾ ਸਕਦਾ। ਉਦੋਂ ਮੈਨੂੰ ਇਹ ਲੱਗਾ ਸੀਗਾ ਕਿ ਇਹ ਜਿਹੜੇ ਹੈ ਕਿ ਇਹਨਾਂ ਦੇ ਅੰਦਰ ਜਿਹੜੀ ਇੱਕ ਸਪਿਰਿਟ ਲੈ ਕੇ ਜਿਹੜੀ ਨਾਟਕਕਾਰੀ ਕਰਨ ਲੱਗੇ ਆ ਇਹ, ਉਸ ਖਾਲੀ ਸਪਿਰਿਟ ਜਿਹੜੀ ਸੀ ਉਹ ਕਾਗਜ਼ਾਂ ਤੱਕ ਸੀਮਤ ਨਹੀਂ ਸੀ, ਜਨੂੰਨ ਸੀ ਉਹਨਾਂ ਦੇ ਰੂਪ, ਉਹਨਾਂ ਦਾ ਭਾਵ ਮੰਚ ਤੇ ਆ ਜਾਵੇ ਕਿਸੇ ਨਾ ਉਸ ਰੂਪ ਦੇ ਵਿੱਚ, ਤੇ ਉਹਨਾਂ ਨੇ ਇਸ ਗੱਲ ਦੇ ਲਈ ਇਹ ਜਿਹੜੀ ਗੱਲ ਕੀਤੀ ਸੀ। ਸੋ ਮੈਨੂੰ ਲੱਗਦਾ ਕਿ ਗੱਲ ਤਾਂ ਕੀਤੀ ਜਾ ਸਕਦੀ ਹੈ, ਪਰ ਤੁਹਾਨੂੰ ਸੁਣਨਾ ਸਾਡਾ ਬਹੁਤ ਜ਼ਿਆਦਾ, ਮੈਨੂੰ ਅੱਜ ਵੀ ਮੈਂ ਦੁਬਾਰਾ ਗੱਲ ਕਰਨਾ ਬਹੁਤ ਜ਼ਿਆਦਾ ਇਸ ਲੱਗਾ ਕਿ ਤੁਸੀਂ ਡਾਕਟਰ ਸਾਹਿਬ ਪਾਗਲ ਲੋਕ ਦੇ ਨਾਟਕ ਬਾਰੇ ਤੁਸੀਂ ਆਪਣੇ ਜਿਹੜੇ ਵਿਚਾਰ ਉਹ ਦੱਸੋ। ਪਾਗਲ ਲੋਕ ਦੀ ਗੱਲ ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ, ਪਾਗਲ ਲੋਕ ਇੱਕ ਬੜਾ ਵਿਚਿੱਤਰ ਕਿਸਮ ਦਾ ਨਾਟਕ ਹੈ, ਬਹੁਤ ਵਧੀਆ, ਇਹ ਅੱਜ ਦੇ ਕੰਟੈਕਸਟ ਵਿੱਚ ਵੀ ਉਨਾ ਹੀ ਪ੍ਰਸੰਗਕ ਹੈ, ਅੱਜ ਲੱਗਦਾ ਕਿ ਅੱਜ ਦੀ ਸਥਿਤੀ ਦੇ ਵਿੱਚ ਵੀ ਲਿਖਿਆ ਗਿਆ ਨਾਟਕ ਹੈ। ਦੇਖੋ ਨਾ ਹੀ ਪਾਗਲ ਲੋਕ, ਅਸੀਂ ਜਿਸ ਵੇਲੇ ਕਿਸੇ ਨੂੰ ਪਾਗਲ ਸਮਝਦੇ ਹਾਂ ਤਾਂ ਸਾਡੇ ਦਿਮਾਗ 'ਚ ਇੱਕ ਹੀ ਸਿੱਧੀ ਪਰਿਭਾਸ਼ਾ ਜਾਂਦੀ ਆ ਕਿ ਜੋ ਮੈਡੀਕਲ ਰੂਪ ਦੇ ਵਿੱਚ ਜਾਂ ਵਿਗਿਆਨਕ ਰੂਪ ਦੇ ਵਿੱਚ ਕੋਈ ਦਿਮਾਗੀ ਤੁਆਦਨ ਗੁਆ ਬੈਠੇ ਲੋਕ ਉਹ ਪਾਗਲ ਹੈ। ਪਰ ਖੂਬਸੂਰਤੀ ਦੇਖੋ ਨਾਟਕ ਦੀ, ਘੁੰਮਣ ਸਾਹਿਬ ਨੇ ਜਿੰਨੇ ਪਾਤਰ ਲਏ ਸਾਰੇ ਅਸਾਧਾਰਨ ਪਾਤਰ ਆ, ਸਾਰੇ ਕੁਛ ਸਾਧਾਰਨ ਪਾਤਰ ਲੇਖਕ ਹੈ ਉਹਦੇ ਵਿੱਚ, ਨਾਇਕਾ ਉਹਦੇ ਵਿੱਚ ਜਿਹੜੀ ਹੈ ਦਹੇਜ ਦੀ ਇੱਕ ਸ਼ਿਕਾਰ ਮੁਟਿਆਰ ਹੈ, ਉਹਦੇ ਵਿੱਚ ਬੇਰੁਜ਼ਗਾਰ ਵਿਦਿਆਰਥੀ ਹੈ, ਨੌਕਰੀ ਚੋਂ ਕੱਢਿਆ ਇੱਕ ਕਲਰਕ ਹੈ, ਚੋਣਾਂ ਹਾਰ ਚੁੱਕਾ ਇੱਕ ਨੇਤਾ ਹੈ। ਪਹਿਲੇ ਦੀ ਗੱਲ ਪਾਤਰ ਜਿਹੜੇ ਹੈਗੇ ਸਾਰੇ ਪਾਤਰ ਹੀ ਆਪਣੇ ਆਪ ਦੇ ਵਿੱਚ ਦੱਸਦੇ ਆ, ਇਹ ਪਾਤਰ ਇੰਨੀਆਂ ਸਮੱਸਿਆਵਾਂ 'ਚ ਘਿਰੇ ਹੋਏ, ਸਮਾਜ ਨੂੰ ਬੜਾ ਸੌਖਾ ਢੰਗ ਲੱਗਦਾ ਕਿ ਜਿਹੜਾ ਪਾਤਰ ਕੋਈ ਸਮੱਸਿਆ ਦੇ ਆਪਣੀ 'ਚ ਫਸਿਆ ਹੈ ਸਮਾਜਕ, ਉਹਦੀ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਉਹਨੂੰ ਪਾਗਲ ਗਰਦਾਨ ਕਰ ਦਿਓ, ਉਹਨੂੰ ਪਾਗਲ ਘੋਸ਼ਿਤ ਕਰ ਦਿਓ,
ਉਹਨੂੰ ਵੀ ਪਾਗਲਖਾਨੇ ਪਾ ਦੇ। ਪਾਗਲਖਾਨੇ ਦੇ ਵਿੱਚ ਜਿਹੜੇ ਬੰਦੇ ਹੈਗੇ ਆ, ਘੁੰਮਣ ਸਾਹਿਬ ਨੇ ਜਿਹੜੀ ਬਿਲਡ ਕੀਤੀ ਗੱਲ ਕਿ ਇਹ ਜਿਹੜਾ ਬਾਹਰ ਸਾਡੀ ਦੁਨੀਆ ਦਾ ਪਾਗਲਖਾਨਾ ਹੈ ਤੇ ਜ਼ਿਆਦਾ ਪਾਗਲ ਹੈ, ਕੋਈ ਲੋਕ ਧਨ ਪਿੱਛੇ ਲਗਾਇਆ, ਕੋਈ ਪੈਸੇ ਆਪਣੇ ਇੱਜ਼ਤ ਪਿੱਛੇ ਲਗਾਇਆ, ਕੋਈ ਜਿੰਨੇ ਜਿੰਨੇ ਸਾਡੀਆਂ ਸਾਰੀਆਂ ਲਾਲਸਾਵਾਂ ਤ੍ਰਿਸ਼ਨਾਵਾਂ ਹਨ ਉਹਨਾਂ ਨੂੰ ਕਰਨ ਦੇ ਲਈ ਪਾਗਲ ਹੋਏ ਹੋ। ਇੱਥੋਂ ਤੱਕ ਪਾਗਲ ਹੋਏ ਹੋਗਾ ਕਿ ਉਹ ਨੈਤਿਕ ਕੀਮਤਾਂ ਨੂੰ, ਕਾਨੂੰਨੀ ਕੀਮਤਾਂ ਨੂੰ, ਸਮਾਜਿਕ ਕੀਮਤਾਂ ਨੂੰ, ਸਾਰੀਆਂ ਕਦਰਾਂ ਕੀਮਤਾਂ ਨੂੰ ਚਿੱਕੇ ਟੰਕੇ ਪਾਸੇ ਕਰਕੇ ਆਪਣੇ ਸੁੱਖ ਦੇ ਲਈ ਦੂਜਿਆਂ ਦੇ ਲਈ ਦੁੱਖ ਕ੍ਰੀਏਟ ਕਰ ਦਿੰਦੇ ਆ, ਦੂਜਿਆਂ ਲਈ ਸੰਕਟ, ਦੂਜਿਆਂ ਲਈ ਸਮੱਸਿਆਵਾਂ ਕ੍ਰੀਏਟ ਕਰਦੇ। ਸੋ ਇਹੋ ਜਿਹੇ ਜਿਹੜੇ ਪਾਗਲ ਹੈ ਕਿਤੇ ਦੁਨੀਆਂ ਭਰੀ ਪਈ ਹੈ, ਤੇ ਦੂਸਰੇ ਪਾਸੇ ਪਾਗਲਖਾਨੇ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਵਿੱਚ ਬਹੁਤ ਸਿਆਣੇ ਲੋਕ ਹੈ। ਉਹ ਕਹਿੰਦੇ ਪਾਗਲ ਉਹਨਾਂ ਜਿਹੜੇ ਬਿਲਡ ਕੀਤਾ ਪਾਗਲਖਾਨੇ ਦੇ ਵਿੱਚ, ਇਹ ਤੇ ਲੇਖਕ ਇੱਕ ਪਬਲਿਸ਼ਰ ਹੁੰਦਾ, ਕੋਈ ਪਬਲਿਸ਼ਰ ਦੀ ਇੱਕ ਬੇਟੀ ਹੁੰਦੀ ਹੈ ਤੇ ਉਹਨੂੰ ਪਿਆਰ ਕਰਨ ਲੱਗ ਜਾਂਦੀ ਹੈ। ਜਿਹੜਾ ਪਬਲਿਸ਼ਰ ਨੂੰ ਲੱਗਦਾ ਕਿ ਮੇਰੀ ਬੇਟੀ ਨਾਲ ਇਹ ਪਿਆਰ ਕਰਦਾ, ਉਹ ਲੇਖਕ ਨੂੰ ਇਹ ਪਾਗਲ ਘੋਸ਼ਿਤ ਕਰਕੇ ਪਾਗਲਖਾਨੇ ਪਾ ਦਿੰਦੇ, ਤੇ ਬੇਟੀ ਫਿਰ ਜਾਣਬੁੱਝ ਕੇ ਪਾਗਲ ਬਣ ਜਾਂਦੀ ਹੈ, ਜਾਣਬੁੱਝ ਕੇ ਪਾਗਲ ਬਣ ਕੇ ਫਿਰ ਪਾਗਲਖਾਨੇ ਜਾਂਦੀ। ਇਹ ਦੋ ਚੀਜ਼ਾਂ ਦੇ ਵਿੱਚ ਜਿਹੜਾ ਦੁਬੰਧ ਹੈਗਾ ਉੱਥੋਂ ਪਾਗਲ ਹੋ ਜਾਂਦਾ, ਆਪ ਪਾਗਲ ਹੋ ਜਾਂਦੀ। ਹਾਂਜੀ, ਇਹ ਪਾਗਲ ਹੋ ਜਾਂਦਾ ਬਾਅਦ ਵਿੱਚ। ਹਾਂ, ਬਾਅਦ ਪਬਲਿਸ਼ਰ ਪਾਗਲ। ਇਹ ਸਾਨੂੰ ਲੱਗਾ ਕਿ ਸਾਡੀ ਜਿਹੜੀਆਂ ਮਾਨਸਿਕ ਤਹਾਂ ਜਿਹੜੀਆਂ ਹੈਗੀਆਂ ਸਾਡੀਆਂ, ਅਸੀਂ ਮਤਲਬ ਆਪ ਨੂੰ ਧੋਖਾ ਦੇ ਰਹੇ ਹਾਂ, ਲਗਾਤਾਰ ਸਮਾਜ ਨੂੰ ਧੋਖਾ ਦੇ ਰਹੇ ਹਾਂ, ਕਾਨੂੰਨ ਨੂੰ ਧੋਖਾ ਦੇ ਰਹੇ ਹਾਂ, ਪਰ ਫੇਸ ਸਾਡਾ ਕੋਈ ਹੋਰ ਦਿਖਾਈ ਦੇ ਰਿਹਾ। ਉਹ ਚਾਹੇ ਕੋਈ ਰਾਜਸੀ ਕੋਈ ਵਿਅਕਤੀ ਹੋਵੇ, ਚਾਹੇ ਸਮਾਜਿਕ ਵਿਅਕਤੀ ਹੋਵੇ, ਕਿਸੇ ਵੀ ਰੁਤਬੇ ਦਾ ਵਿਅਕਤੀ ਹੋਵੇ। ਤੇ ਘੁੰਮਣ ਸਾਹਿਬ ਨੇ ਕਿਹਾ ਕਿ ਇਹ ਜਿਹੜੇ ਕਿਸੇ ਵੀ ਲਾਲਸਾ ਦੇ ਪਿੱਛੇ ਦੌੜ ਰਹੇ ਆ ਤੇ ਉਹ ਮਤਲਬ ਪਾਗਲਾਂ ਦੀ ਭੀੜ ਹੈ। ਉਹਦੇ ਨਾਲ ਉਹ ਪਾਗਲਖਾਨਾ ਚੰਗਾ ਜਿਹਨੂੰ ਡਿਕਲੇਅਰ ਕਰ ਦਿੱਤਾ ਵਿਗਿਆਨਿਕ ਤੌਰ ਤੇ ਕਿ ਇਹ ਪਾਗਲ ਜਿਹੜੇ ਹੈ ਉਹ ਘੱਟੋ ਘੱਟ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਉਂਦੇ, ਸਮਾਜ ਨੂੰ ਕੋਈ ਧੋਖਾ ਨਹੀਂ ਦੇ ਰਹੇ, ਉਹ ਕੋਈ ਦੂਸਰੇ ਨਹੀਂ ਕਰ ਰਹੇ। ਇਹ ਆਪਣੇ ਆਪ ਚ ਇੱਕ ਵੱਡਾ ਸੁਨੇਹਾ। ਅੱਜ ਦੇ ਹਾਲਤ ਚ ਮੈਨੂੰ ਲੱਗਦਾ ਕਿ ਅੱਜ ਵੀ ਇਹੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਤੇ ਪਾਗਲਾਂ ਦੀ ਭੀੜ ਹੈ, ਪਾਗਲਾਂ ਦੇ ਬਾਜ਼ਾਰ ਹੈ, ਜਿੱਥੇ ਮਰਜ਼ੀ ਜਾਓ ਪਤਾ ਨਹੀਂ ਲੱਗ ਰਿਹਾ ਇੰਨੇ ਪਾਗਲ ਦੇ ਪਾਗਲ ਬੈਠੇ। ਸੋ ਇਹਦੇ ਯਾਨੀ ਪਾਗਲਾਂ ਦਾ ਵਿਵਹਾਰ ਆਪਾਂ ਗੱਲ ਕਰਦੀ ਉਹ ਬੜੀ ਖੂਬਸੂਰਤੀ ਉਹਨਾਂ ਨੇ ਦਿਖਾਈ ਹੈ ਅਭਿਨੈ ਦੇ ਤੌਰ ਤੇ। ਇਸ ਵੇਲੇ ਸ਼ਰਾਬੀਆਂ ਦੀ ਗੱਲ ਕੀਤੀ ਕਿ ਜਿਹੜੇ ਨਕਲੀ ਸ਼ਰਾਬ ਬਣਾ ਰਹੇ ਨੇ, ਹੁਣ ਪੰਜਾਬ ਦੇ ਵਿੱਚ ਰੀਸੈਂਟਲੀ ਇੰਸੀਡੈਂਟ ਹੋਇਆ, ਉਹਦੇ ਤੋਂ ਪਤਾ ਲੱਗਦਾ ਕਿ ਉਹ ਕਿੰਨਾ ਸਮੇਂ ਤੋਂ ਅੱਗੇ ਚੱਲ ਰਹੇ ਸੀ। ਪੰਜਾਬ ਦੇ ਵਿੱਚ ਜਿਹੜਾ ਇੰਸੀਡੈਂਟ ਹੋਇਆ ਤੁਸੀਂ ਨਾਟਕ ਦੇ ਵਿੱਚ ਧਿਆਨ ਨਾਲ ਪੜਿਆ ਹੋਏਗਾ, ਜਦੋਂ ਉਹਦੇ ਵਿੱਚ ਉਹਨਾਂ ਨੇ ਕੀਤਾ ਜਿਹੜੇ ਨਕਲੀ ਸ਼ਰਾਬ ਬਣਾ ਰਹੇ ਨੇ ਕਿ ਉਹ ਨੇਤਾ ਪਾਗਲ ਨੇ, ਜਿਹੜਾ ਉਹਨਾਂ ਨੇ ਸਮਾਜ ਦੀ ਹਰੇਕ ਚੀਜ਼ ਦੇ ਵਿੱਚ ਹਿੱਸਾ ਲਿਆ, ਮਤਲਬ ਉਹਨਾਂ ਨੇ ਹਰੇਕ ਪਾਤਰ ਨੂੰ ਜਿਹੜਾ ਸੀ ਸਮਾਜ ਨੂੰ ਉਹਦੇ ਵਿੱਚ ਸਾਹਮਣੇ ਲੈ ਕੇ ਆਏ ਸੀ। ਬਿਲਕੁਲ ਬਿਲਕੁਲ ਬਿਲਕੁਲ, ਇਹ ਉਦੋਂ ਤੱਕ ਰਹਿਣਾ ਹੈ ਜਦੋਂ ਤੱਕ ਸਾਡੇ ਸਮਾਜ ਦਾ ਸੰਗਠਨ ਬਣਤਰ ਇਹੋ ਜਿਹੀ ਰਹਿਣੀ। ਸਮਾਜ ਦੇ ਵਿੱਚ ਪਾਰਥੀ ਅੰਸਰ ਜਿਹੜੇ ਹੈਗੇ ਆ, ਸਮਾਜ ਦੇ ਵਿੱਚ ਜਿਹੜੇ ਸਮਾਜ ਦਾ ਸ਼ੋਸ਼ਣ ਕਰਨ ਵਾਲੇ ਅੰਸਰ ਆ, ਚਾਹੇ ਕਿਸੇ ਵੀ ਪੱਖ ਤੋਂ ਸ਼ੋਸ਼ਣ ਕਰਨ ਵਾਲੇ ਆ, ਇਹ ਰਹਿਣੇ ਹੀ ਆ। ਜਦੋਂ ਤੱਕ ਇਹ ਰਹਿਣੇ ਆ ਤੇ ਪਾਗਲਖਾਨਾ ਤੇ ਪਾਗਲ ਲੋਕ ਵਾਲੀ ਜਿਹੜੀ ਕਹਾਣੀ ਜੀ ਨਹੀਂ ਰਹਿਣੀ। ਮੈਨੂੰ ਲੱਗਦਾ ਕਿ ਸਾਡੇ ਐਸਾ ਇੱਕ ਅਮਰ ਨਾਟਕ, ਇਹ ਜਿੱਦਾਂ ਮੈਡਮ ਨੇ ਗੱਲ ਕੀਤੀ ਸੀ, ਕੋਈ ਪੰਜਾਬ ਦੀ ਗੱਲ ਨਹੀਂ ਹੈ, ਇਕੱਲੇ ਹਿੰਦੁਸਤਾਨ ਦੀ ਗੱਲ ਨਹੀਂ ਹੈ, ਇਹ ਦੁਨੀਆਂ ਦੇ ਆਲ ਓਵਰ ਗਲੋਬ ਦੇ ਕਿਸੇ ਵੀ ਕੰਪਨੀ ਕਿਤੇ ਵੀ ਚਲੇ ਜਾਵਾਂਗੇ, ਜਿੱਥੇ ਵੀ ਇਸ ਪ੍ਰਕਾਰ ਦੀਆਂ ਬਿਰਤੀਆਂ ਹੋਣਗੀਆਂ ਉੱਥੇ ਘੁੰਮਣ ਸਾਹਿਬ ਦਾ ਨਾਟਕ ਪੂਰਨ ਰੂਪ ਦੇ ਵਿੱਚ ਸਟੀਕ ਆਊਗਾ। ਪੂਰਨ ਰੂਪ ਦੇ ਵਿੱਚ ਇੱਕ ਹੋਰ ਨਾਟਕ ਬੜਾ ਪਾਪੂਲਰ ਹੋਇਆ, ਮੁਕਤੀ। ਮੁਕਤੀ ਨਾਟਕ ਸਰੀਨ ਸਾਹਿਬ ਨੇ ਤਾਂ ਦੇਖਿਆ ਹੋਇਆ, ਉਹ ਨਾਟਕ ਵੀ ਬੜਾ ਖੂਬਸੂਰਤ ਨਾਟਕ ਹੈ, ਪੋਇਟਰੀ ਦੇ ਵਿੱਚ ਉਹ ਸਾਰਾ ਨਾਟਕ ਹੈ। ਉਹਨਾਂ ਨੇ ਇੱਕ ਲੜਕੀ ਦੇ ਜਨਮ ਤੋਂ ਲੈ ਕੇ ਉਸਦੇ ਮਰਨ ਤੱਕ ਦੀ ਕਹਾਣੀ ਲਿਖੀ ਹੈ ਕਿ ਜਦੋਂ ਪੈਦਾ ਹੁੰਦੀ ਹੈ ਉਸ ਵੇਲੇ ਉਹ ਆਪਣਾ ਘਰ ਤਲਾਸ਼ਣਾ ਸ਼ੁਰੂ ਕਰਦੀ ਹੈ ਤੇ ਅੰਤ ਸਮੇਂ ਤੱਕ ਉਸਨੂੰ ਆਪਣਾ ਘਰ ਨਹੀਂ ਮਿਲਦਾ। ਉਹ ਇਸ ਸਮਾਜ ਦੇ ਰਿਵਾਜ਼ਾਂ ਤੋਂ ਮੁਕਤੀ ਚਾਹੁੰਦੀ ਹੈ, ਜੇ ਉਹ ਆਵਾਜ਼ ਉਠਾਉਂਦੀ ਹੈ ਤਾਂ ਉਸਨੂੰ ਕੈਦ ਕਰ ਦਿੱਤਾ ਜਾਂਦਾ। ਉਸਦੀ ਬੜੀ ਖੂਬਸੂਰਤ ਪੋਇਟਰੀ ਹੈ, ਹਰ ਯੁੱਗ ਦੀ ਮੈਂ ਦਰਦ ਕਹਾਣੀ, ਮੇਰੀ ਪੀੜਾ ਕਿਸੇ ਨਾ ਜਾਣੀ, ਹਰ ਯੁੱਗ ਨੂੰ ਮੈਨੂੰ ਕੇਵਲ ਜਿਸਮ ਹੈ ਜਾਤਾ, ਦੱਸੋ ਲੋਕੋ ਕਿ ਮੇਰਾ ਰੂਹ ਨਾਲ ਵੀ ਹੈ ਕੋਈ ਨਾਤਾ, ਮੈਂ ਦੱਸਦੀ ਹਾਂ ਮੇਰੀ ਪੀੜਾ ਦਾ ਇਹ ਬਵੰਡਰ ਬਣ ਗਿਆ ਹੈ ਜਵਾਲਾਮੁਖੀ, ਸਦੀਆਂ ਦੇ ਜ਼ੰਜੀਰਾਂ ਬੰਧਨ ਅੱਜ ਮੈਂ ਲਾ ਲਿਤਾ, ਮੁਕਤੀ ਦਾ ਮੈਂ ਰਾਹ ਹੈ ਲੱਭਣਾ, ਸਦੀਆਂ ਤੋਂ ਮੈਂ ਮਰਦ ਅੱਗੇ ਹਾਂ ਹਾਰੀ, ਪਰ ਅੱਜ ਮੈਂ ਨਹੀਂ ਰਹਾਂਗੇ ਵਿਚਾਰੀ, ਕਿਉਂਕਿ ਮੈਂ ਹਾਂ ਅੱਜ ਦੀ ਨਾਰੀ। ਕਿਉਂਕਿ ਇੱਥੋਂ ਹੀ ਨਾਟਕ ਸ਼ੁਰੂ ਹੁੰਦਾ, ਅੱਜ ਦੀ ਨਾਰੀ ਤੋਂ ਉਹਨਾਂ ਨੇ ਨਾਟਕ ਸ਼ੁਰੂ ਕੀਤਾ, ਕਿਉਂਕਿ ਉਹਨਾਂ ਦੇ ਨਾਟਕ ਦੇ ਵਿੱਚ, ਮੁਕਤੀ ਨਾਟਕ ਦੇ ਵਿੱਚ ਉਹਨਾਂ ਨੇ ਪੰਜਾਬੀ ਫੋਕ ਨੂੰ ਲਿਆ, ਸਾਰੇ ਫੋਕ ਜਿੰਨੇ ਸੀ ਉਹਦੇ ਵਿੱਚ ਮੈਰਿਜ ਰਿਚੁਅਲਸ, ਬੱਚੇ ਦੇ ਪੈਦਾ ਹੋਣ ਦੇ ਉੱਤੇ ਕਿਵੇਂ ਲੜਕੀ ਤੇ ਲੜਕੇ ਦਾ ਵਿਤਰਾ ਕੀਤਾ ਜਾਂਦਾ, ਉਸ ਉਹਨਾਂ ਨੇ ਟੋਟਲੀ ਫੋਕ ਦੇ ਵਿੱਚ ਲਿਆ। ਇਟ ਵਾਸ ਡਾਇਵਰਸ ਟੈਕਨੀਕਸ ਇਨ ਡਾਇਵਰਸ ਸਬਜੈਕਟਸ। ਇਹ ਘੁੰਮਣ ਸਾਹਿਬ ਦਾ ਸਭ ਤੋਂ ਛੋਟਾ ਬੇਟਾ ਹੈ ਜੀ, ਰਮਨੀਕ। ਰਮਨੀਕ, ਚਲੋ ਬਹੁਤ ਅੱਛੀ ਗੱਲ ਹੈ ਕਿ ਰਮਨੀਕ ਦੀ ਪਾਰਟਿਸਪੇਸ਼ਨ ਜਿਹੜੀ ਹੈ ਉਹ ਸੁਭਾਵਿਕ ਹੋ ਗਈ, ਬਹੁਤ ਸੁਭਾਵਿਕ। ਲੇਕਿਨ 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 ਇਹਨੇ ਇਹਨੇ ਬਹੁਤ ਨੇੜਤਾ ਤੋਂ ਉਹਨਾਂ ਦਾ ਸਾਰਾ ਕੰਮ ਵੇਖਿਆ ਹੋਇਆ।
ਔਰ ਇਹਨੇ ਪਾਗਲ ਲੋਕ ਨਾਟਕ ਜਦੋਂ ਕੀਤਾ ਉਹ ਇੱਕ ਵੱਖਰਾ ਐਕਸਪੈਰੀਮੈਂਟ ਸੀ ਰਵਿੰਦਰ ਜੀ ਨੇ ਜਦੋਂ ਕੀਤਾ ਉਹ ਅਲੱਗ ਤਰੀਕੇ ਨਾਲ ਕੀਤਾ ਦਵਿੰਦਰ ਜੀ ਨੇ ਉਹਨਾਂ ਦੇ ਸਾਰੇ ਨਾਟਕਾਂ ਦੇ ਉੱਤੇ ਬਹੁਤ ਅੱਛੀ ਤਰੀਕੇ ਦੇ ਨਾਲ ਵਿਸ਼ਲੇਸ਼ਣ ਕਰਕੇ ਕਿਉਂਕਿ ਇਹਨਾਂ ਨੇ ਇਹਦਾ ਅਧਿਐਨ ਕੀਤਾ ਆਪਣੇ ਸਟੂਡੈਂਟ ਨੂੰ PhD ਕਰਵਾਈ ਹੈ ਤੇ ਇਹ ਬਹੁਤ ਵਧੀਆ ਗੱਲ ਸੀ ਕਿ ਸਾਡੇ ਲਈ ਨਵਨਿੰਦਰ ਜੀ ਤਾਂ ਹੈ ਹੀ ਸੀ ਵੀ ਕੌਣ ਇਸ ਗੱਲ ਦੇ ਉੱਤੇ ਜ਼ਿਆਦਾ ਚਾਨਣਾ ਪਾ ਸਕਦਾ ਹੈ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਹੁਣ ਅਸੀਂ ਗੱਲ ਨੂੰ ਅੱਗੇ ਤੋਰਦੇ ਹਾਂ ਮੈਂ ਹੁਣ ਡਾਕਟਰ ਹੁਣ ਮੈਂ ਰਵੀ ਜੀ ਨੂੰ ਰਵੀ ਤਨੇਜਾ ਜੀ ਜਿਹੜੇ ਕਿ ਰਾਣੀ ਕੋਕਲਾ ਨਾਟਕ ਬਾਰੇ ਆਪਣੇ ਵਿਚਾਰ ਰੱਖਣਗੇ ਉਹਨਾਂ ਨੇ ਸ਼ਾਇਦ ਨਾਟਕ ਖੇਡਿਆ ਇਹ ਨਾਟਕ ਬਹੁਤ ਸਾਰੀਆਂ ਮੰਡਲੀਆਂ ਨੇ ਕੀਤਾ ਹੈ ਪਟਿਆਲਾ ਦੇ ਵਿੱਚ ਪ੍ਰਾਣ ਸੱਭਰਵਾਲ ਜੀ ਨੇ ਚੰਡੀਗੜ੍ਹ ਵਿੱਚ ਸੰਗੀਤਾ ਮਹਿਤਾ ਉਹ ਕਰਦੇ ਹੁੰਦੇ ਸੀ ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ ਉਹਦੀਆਂ ਪ੍ਰੋਡਕਸ਼ਨਸ ਹੋਈਆਂ ਔਰ ਡਿਪਾਰਟਮੈਂਟ ਆਫ ਟੈਲੀਵਿਜ਼ਨ ਐਂਡ ਥੀਏਟਰ ਉਹਦੇ ਵਿੱਚ ਵੀ ਇਸ ਦੀ ਪਰਫਾਰਮੈਂਸ ਕੀਤੀ ਗਈ ਬਲਰਾਜ ਪੰਡਿਤ ਜੀ ਨੇ ਉਹ ਨਾਟਕ ਖੇਡਿਆ ਰਵੀ ਜੀ ਹਾਂਜੀ ਹੁਣ ਤੁਸੀਂ ਆਪਣੇ ਵਿਚਾਰ ਰੱਖੋ ਰਾਣੀ ਕੋਕਲਾ ਬਾਰੇ ਤੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਨਮਰਿੰਦਰ ਵਹਿਲ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਪੂਰ ਸਿੰਘ ਘੁੰਮਣ ਸਾਹਿਬ ਬਾਰੇ ਜੋ ਗੱਲਾਂ ਸਾਨੂੰ ਨਹੀਂ ਪਤਾ ਸੀ ਅੱਜ ਮੈਂ ਵੀ ਐਜੂਕੇਟ ਹੋਇਆ ਹਾਂ ਔਰ ਮੇਰਾ ਖਿਆਲ ਹੈ ਇਸ ਵੈਬੀਨਾਰ ਦੇ ਥਰੂ ਜੋ ਵੀ ਸੁਣ ਰਹੇ ਨੇ ਜਾਂ ਉਸ ਤੋਂ ਬਾਅਦ ਰਿਕਾਰਡਿੰਗ ਜੋ ਵੀ ਲੋਕਾਂ ਤੱਕ ਪਹੁੰਚਾਂਗੀ ਇੱਕ ਨਵੀਂ ਸ਼ਖਸੀਅਤ ਦੇ ਰੂਪ ਵਿੱਚ ਘੁੰਮਣ ਸਾਹਿਬ ਉਹਨਾਂ ਦੇ ਸਾਹਮਣੇ ਆਉਣਗੇ ਔਰ ਮੈਂ ਇਸ ਗੱਲ ਦਾ ਸ਼ੁਕਰਗੁਜ਼ਾਰ ਤਾਂ ਨਵਨਿੰਦਰ ਸਾਹਿਬ ਦਾ ਹੈਗਾ ਹੀ ਔਰ ਮੈਂ ਡਾਕਟਰ ਦਵਿੰਦਰ ਮਾਰ ਜੀ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਵੀ ਬਹੁਤ ਚੰਗਾ ਚਾਨਣ ਪਾਇਆ ਉਹਨਾਂ ਦੇ ਲੇਖਨੀ ਪ੍ਰਕਿਰਿਆ ਉੱਤੇ ਔਰ ਕਿ ਨਾਟਕਾਂ ਦੀ ਜਿਹੜੀ ਵਿਚਾਰਧਾਰਾ ਦੇ ਉੱਤੇ ਇਹ ਗੱਲ ਸੱਚ ਹੈ ਕਿ ਬਿਨਾਂ ਵਿਚਾਰਧਾਰਾ ਦੇ ਕੋਈ ਵੀ ਨਾਟਕਕਾਰ ਨਹੀਂ ਹੁੰਦਾ ਹਰ ਨਾਟਕਕਾਰ ਦੀ ਆਪਣੀ ਇੱਕ ਵਿਚਾਰਧਾਰਾ ਹੁੰਦੀ ਆ ਉਸੇ ਵਿਚਾਰਧਾਰਾ ਦੇ ਨਾਲ ਉਹ ਆਪਣੇ ਵਿਚਾਰਾਂ ਨੂੰ ਪਾਤਰਾਂ ਦੇ ਜ਼ਰੀਏ ਸਾਹਮਣੇ ਪੇਸ਼ ਕਰਦਾ ਹੈ ਹੁਣ ਇਹ ਵੇਖਣਾ ਹੁੰਦਾ ਕਿ ਉਸ ਦੀ ਵਿਚਾਰਧਾਰਾ ਪੂਰੇ ਸਮਾਜ ਨੂੰ ਰਿਪ੍ਰੈਜੈਂਟ ਕਰ ਰਹੀ ਹੈ ਨਹੀਂ ਕਰ ਰਹੀ ਹੈ ਸਮਾਜ ਦਾ ਮੇਰਾ ਮਤਲਬ ਇੱਥੇ ਜਿਹੜਾ ਹੈ ਪੂਰੇ ਹਿੰਦੁਸਤਾਨ ਦੀ ਨੂੰ ਰਿਪ੍ਰੈਜੈਂਟ ਕਰ ਰਹੀ ਹੈ ਨਹੀਂ ਕਰ ਰਹੀ ਸਿਰਫ ਪੰਜਾਬ ਨੂੰ ਨਹੀਂ ਸਿਰਫ ਇੱਕ ਪਟਿਆਲਾ ਨੂੰ ਨਹੀਂ ਔਰ ਮੇਰੇ ਖਿਆਲ ਨਾਲ ਜੋ ਗੱਲਾਂ ਮੈਨੂੰ ਸਾਹਮਣੇ ਸਮਝ ਆ ਰਹੀ ਆ ਜੋ ਮੈਂ ਸੁਣ ਰਿਹਾ ਮੈਂ ਵੇਖ ਰਿਹਾ ਕਿ ਕਪੂਰ ਸਾਹਿਬ ਘੁੰਮਣ ਜਿਹੜੇ ਹੈ ਉਹ ਸਿਰਫ ਇੱਕ ਤਬਕੇ ਦੇ ਨਾਟਕਕਾਰ ਨਹੀਂ ਸਨ ਉਹ ਸਿਰਫ ਇੱਕ ਭਾਸ਼ਾ ਦੇ ਨਾਟਕਕਾਰ ਨਹੀਂ ਸਨ ਉਹ ਬਲਕਿ ਪੂਰੇ ਹਿੰਦੁਸਤਾਨ ਦੇ ਪੂਰੇ ਸਮਾਜ ਨੂੰ ਰਿਪ੍ਰੈਜੈਂਟ ਕਰਨ ਵਾਲੇ ਨਾਟਕਕਾਰ ਸਨ ਇਹ ਐਜੂਕੇਸ਼ਨ ਮੈਨੂੰ ਅੱਜ ਪਤਾ ਲੱਗਿਆ ਪਰ ਰਜੀਤ ਜੀ ਸ਼ਾਇਦ ਤੁਸੀਂ ਭੁੱਲ ਗਏ ਹੋ ਤੁਹਾਡੀ ਮੇਰੀ ਗੱਲ ਹੋਈ ਸੀ ਕਿ ਪਾਗਲ ਲੋਕ ਬਾਰੇ ਬੋਲਣਾ ਔਰ ਦਵਿੰਦਰ ਕੁਮਾਰ ਜੀ ਨੇ ਰਾਣੀ ਕਲਾ ਬਾਰੇ ਬੋਲਣਾ ਤੇ ਸ਼ਾਇਦ ਕਨਫਿਊਜ਼ਨ ਰਹਿ ਗਈ ਹੋਣੀ ਹੈ ਕਿਉਂ ਦਵਿੰਦਰ ਕੁਮਾਰ ਜੀ ਇਹੀ ਗੱਲ ਹੋਈ ਸੀ ਡਾਕਟਰ ਕਿ ਰਾਣੀ ਕੋਕਲਾ ਬਾਰੇ ਤੁਸੀਂ ਕੁਛ ਚਾਨਣ ਗਏ ਔਰ ਪਾਗਲ ਲੋਕ ਬਾਰੇ ਮੈਂ ਥੋੜਾ ਚਾਨਣ ਦਿਆਂਗਾ ਲੇਕਿਨ ਪਾਗਲ ਲੋਕ ਜਿਹੜਾ ਉਹਦਾ ਜ਼ਿਕਰ ਬਹੁਤ ਪਹਿਲਾਂ ਵੀ ਹੋ ਚੁੱਕਾ ਮੈਂ ਕਾਫੀ ਹੋ ਗਿਆ ਪਾਗਲ ਲੋਕ ਦਾ ਮੈਂ ਆਪਣੀ ਜਿਹੜਾ ਜੋ ਮੈਂ ਬੋਲਣਾ ਨੂੰ ਬਹੁਤ ਸੀਮਿਤ ਕਰ ਦੇਣਾ ਕਿਉਂਕਿ ਟਾਈਮ ਵੀ ਬਹੁਤ ਘੱਟ ਹੋ ਗਿਆ ਹੁਣ 10:30 ਆਪਾਂ ਇਸ ਸੈਮੀਨਾਰ ਨੂੰ ਓਵਰ ਕਰਨਾ ਔਰ ਮੇਰਾ ਖਿਆਲ ਹਾਲੇ ਬਲਕਾਰ ਸਿੱਧੂ ਜੀ ਬੈਠੇ ਆ ਜਿਹਨਾਂ ਨੇ ਉਹਨਾਂ ਦੇ ਅੰਡਰ ਭਾਸ਼ਾ ਵਿਭਾਗ ਵਿੱਚ ਕੰਮ ਕੀਤਾ ਹੈ ਔਰ ਐਜ ਏ ਅਫਸਰ ਉਹ ਕਿੱਦਾਂ ਸਨ ਇੱਕ ਨਾਟਕਕਾਰ ਦੇ ਰੂਪ ਵਿੱਚ ਪਤਾ ਲੱਗ ਗਏ ਇੱਕ ਪਿਤਾ ਦੇ ਰੂਪ ਵਿੱਚ ਪਤਾ ਲੱਗ ਰਿਹਾ ਹੈ ਔਰ ਇੱਕ ਅਫਸਰ ਦੇ ਰੂਪ ਵਿੱਚ ਉਹਨਾਂ ਦੀ ਕਿਆ ਭੂਮਿਕਾ ਰਹੀ ਹੈ ਕਿਆ ਉਹ ਔਰ ਅਫਸਰ ਵੀ ਭਾਸ਼ਾ ਵਿਭਾਗ ਦੇ ਔਰ ਰੰਗ ਮੰਚ ਦੇ ਬੰਦੇ ਸੀਗੇ ਮੈਨੂੰ ਪੂਰੀ ਉਮੀਦ ਹੈ ਕਿ ਰੰਗ ਮੰਚ ਵਾਸਤੇ ਲੋਕ ਉਹਨਾਂ ਕੋਲ ਜਾਂਦੇ ਹੋਣ ਮਦਦ ਲੈਣ ਵਾਸਤੇ ਔਰ ਬਾਕੀ ਗੱਲਾਂ ਵਾਸਤੇ ਵੀ ਜਾਂਦੇ ਹੋਣੇ ਤੇ ਉਹਨਾਂ ਦਾ ਕਿਆ ਭਾਵ ਰਹਿੰਦਾ ਸੀਗਾ ਕਿਉਂਕਿ ਆਪ ਉਹ ਰੰਗ ਕਰਮੀ ਸਨ ਔਰ ਬਲਕਾਰ ਸਿੱਧੂ ਸਾਹਿਬ ਵੀ ਰੰਗ ਕਰਮੀ ਔਰ ਉਹਨਾਂ ਦੇ ਦਰਮਿਆਨ ਕੰਮ ਕੀਤਾ ਐਜ਼ ਏ ਅਫਸਰ ਉਹਨਾਂ ਨੇ ਕਿੱਦਾਂ ਵੇਖਿਆ ਮੇਰਾ ਖਿਆਲ ਹੈ ਮੈਂ ਪਾਗਲ ਲੋਕ ਨੂੰ ਮੈਂ ਛੱਡ ਦੇਣਾ ਕਿਉਂਕਿ ਇਸ ਬਾਰੇ ਜ਼ਿਕਰ ਬਹੁਤ ਜ਼ਿਆਦਾ ਹੋ ਚੁੱਕਿਆ ਔਰ ਟਾਈਮ ਵੀ ਸਾਡੇ ਕੋਲ ਬਹੁਤ ਘੱਟ ਹੈ ਮੈਂ ਜਗਜੀਤ ਸਾਹਿਬ ਨੂੰ ਕਹਾਂਗਾ ਕਿ ਡਾਕਟਰ ਸੋਰੀ ਬਲਕਾਰ ਸਿੱਧੂ ਜੀ ਨੂੰ ਬੁਲਾਉਣ ਔਰ ਅਫਸਰ ਦੇ ਤੌਰ ਤੇ ਉਹਨਾਂ ਨੇ ਕਿੱਦਾਂ ਵੇਖਿਆ ਘੁੰਮਣ ਸਾਹਿਬ ਨੂੰ ਇਹ ਵੀ ਚਾਨਣ ਸਾਡੇ ਇਸ ਪਰਦੇ ਦੇ ਪਾਉਲ ਦਾ ਸਾਨੂੰ ਪਤਾ ਲੱਗਿਆ ਬਲਕਾਰ ਸਿੱਧੂ ਜੀ ਜੋ ਪੰਜਾਬ ਦੇ ਇੱਕ ਉੱਘੇ ਰੰਗ ਕਰਮੀ ਨੇ ਲੇਕਿਨ ਇਸ ਤੋਂ ਇਲਾਵਾ
ਇਹ ਬੇਸਿਕਲੀ ਫੋਕ ਆਰਟਿਸਟ ਫੋਕ ਡਾਂਸਰ ਨੇ ਔਰ ਫੋਕ ਡਾਂਸਰ ਦੇ ਨਾਲ ਨਾਲ ਬਹੁਤ ਹੀ ਅਚੰਬੇ ਦੀ ਗੱਲ ਜਦੋਂ ਮੈਨੂੰ ਪਤਾ ਲੱਗੀ ਕਿ ਭਾਰਤ ਨਾਟਿਆਂ ਵੀ ਇਹਨਾਂ ਨੇ ਸਿੱਖਿਆ ਔਰ ਡਾਂਸਰ ਦੇ ਵਿੱਚ ਪੂਰੀ ਮਹਾਰਤ ਹੈ ਭੰਗੜੇ ਦੇ ਬਹੁਤ ਵੱਡੇ ਇਹ ਕੋਚ ਨੇ ਲੇਕਿਨ ਭਾਸ਼ਾ ਅਫਸਰ ਰਹੇ ਤੇ ਲੇਕਿਨ ਭਾਸ਼ਾ ਦੇ ਨਾਲ ਜੁੜਦੇ ਹੋਏ ਇਹਨਾਂ ਨੇ ਉਰਦੂ ਫਾਰਸੀ ਪੰਜਾਬੀ ਹਿੰਦੀ ਸਾਰੀਆਂ ਭਾਸ਼ਾਵਾਂ ਦੇ ਵਿੱਚ ਕੰਮ ਕੀਤਾ ਹੈ ਤੇ ਇਹ ਘੁੰਮਣ ਸਾਹਿਬ ਦੇ ਬਹੁਤ ਨੇੜੇ ਰਹੇ ਨੇ ਕਿਉਂਕਿ ਸਰਦਾਰ ਕਪੂਰ ਸਿੰਘ ਘੁੰਮਣ ਜੀ ਭਾਸ਼ਾ ਵਿਭਾਗ ਦੇ ਵਿੱਚ ਅਸਿਸਟੈਂਟ ਡਾਇਰੈਕਟਰ ਡਿਪਟੀ ਡਾਇਰੈਕਟਰ ਫਿਰ ਡਾਇਰੈਕਟਰ ਦੇ ਤੌਰ ਤੇ ਵੀ ਉਹਨਾਂ ਨੇ ਕੰਮ ਕੀਤਾ ਹੈ ਤੇ ਉਹਨਾਂ ਦਾ ਜੋ ਪ੍ਰਸ਼ਾਸਨ ਉਹਨਾਂ ਦਾ ਪ੍ਰਬੰਧਨ ਕੈਸਾ ਸੀ ਤੇ ਉਹਨਾਂ ਦਾ ਪ੍ਰਭਾਵ ਕੀ ਸੀ ਆਪਣੇ ਵਿਭਾਗ ਦੇ ਵਿੱਚ ਔਰ ਉਹਦੇ ਨਾਲ ਨਾਲ ਹੀ ਉਹਨਾਂ ਨੇ ਰੰਗ ਮੰਚ ਦੀਆਂ ਜਿਹੜੀਆਂ ਗਤੀਵਿਧੀਆਂ ਸੀ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਪ੍ਰੋਤਸਾਹਨ ਦਿੱਤਾ ਪੂਰੇ ਪੰਜਾਬ ਵਿੱਚ ਇਹਦੇ ਬਾਰੇ ਡਾਕਟਰ ਬਲਕਾਰ ਸਿੱਧੂ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਕੋਈ ਚਾਨਣਾ ਪਾਉਣ ਬਲਕਾਰ ਜੀ ਬਹੁਤ ਬਹੁਤ ਸ਼ੁਕਰੀਆ ਜਗਜੀਤ ਸਰੀਨ ਜੀ ਸੋ ਸਭ ਤੋਂ ਪਹਿਲਾਂ ਤਾਂ ਮੈਂ ਕਾਲਜੀਏਟ ਡਰਾਮੈਟਿਕ ਸੁਸਾਇਟੀ ਔਰ ਖਾਸ ਤੌਰ ਦੇ ਉੱਤੇ ਰਵੀ ਤਨੇਜਾ ਹੋਰਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਇਹੋ ਜਿਹੀਆਂ ਮਾਇਨਾਜ਼ ਸ਼ਖਸੀਅਤਾਂ ਦੇ ਦਰਸ਼ਨ ਕਰਵਾਏ ਨੇ ਇਸ ਵੈਬੀਨਾਰ ਦੇ ਜ਼ਰੀਏ ਪਰਮ ਸਤਿਕਾਰਯੋਗ ਡਾਕਟਰ ਪ੍ਰਤਾਪ ਸਹਿਗਲ ਜੀ ਅਤੇ ਸਾਡੇ ਡਾਕਟਰ ਨਵਨਿੰਦਰਾ ਬਹਿਲ ਦੀਦੀ ਰਮਣੀਕ ਵੀਰਾ ਜਗਜੀਤ ਸਰੀਨ ਜੋ ਖੁਦ ਬਹੁਤ ਹੀ ਵੱਡੇ ਦਾਨਿਸ਼ਵਰ ਕਲਾਕਾਰ ਰੰਗਕਰਮੀ ਨਿਰਦੇਸ਼ਕ ਕਈ ਕੁਝ ਨੇ ਔਰ ਇਹਨਾਂ ਤੋਂ ਇਲਾਵਾ ਡਾਕਟਰ ਨਵਦੀਪ ਹੁਣੀ ਤਸ਼ਰੀਫ ਫਰਮਾ ਨੇ ਇੱਥੇ ਅਤੇ ਹਰਦੀਪ ਸਿੰਘ ਦੀਪ ਵਿਪਨ ਔਰ ਇਹਨਾਂ ਸਾਰੀਆਂ ਸ਼ਖਸੀਅਤਾਂ ਤੋਂ ਇਲਾਵਾ ਜਿੰਨੇ ਵੀ ਸੱਜਣ ਅੱਜ ਦੇਖ ਰਹੇ ਤੋ ਮੈਂ ਇੱਕ ਵਾਰੀ ਫਿਰ ਇਹਨਾਂ ਨੂੰ ਨਮਨ ਕਰਦਿਆਂ ਹੋਇਆਂ ਸ਼ੁਕਰਗੁਜ਼ਾਰ ਹਾਂ ਰਵੀ ਤਨੇਜਾ ਹੋਰਾਂ ਦਾ ਪਰ ਹੁਣ ਮੈਂ ਜਿਸ ਸ਼ਖਸੀਅਤ ਦਾ ਜ਼ਿਕਰ ਕਰਨ ਲੱਗਾ ਉਹ ਕਹਿੰਦੇ ਆ ਕਿ ਅਲਫਾਜ਼ ਜਬ ਤੱਕ ਵਜ਼ੂ ਨਹੀਂ ਕਰਤੇ ਅਲਫਾਜ਼ ਜਬ ਤੱਕ ਵਜ਼ੂ ਨਹੀਂ ਕਰਤੇ ਹਮ ਤੇਰੀ ਗੁਫ਼ਤਗੂ ਨਹੀਂ ਕਰਤੇ ਸੋ ਬਹੁਤ ਬੜੇ ਹੀ ਅਦਬ ਦੇ ਨਾਲ ਮੈਂ ਉਸ ਸ਼ਖਸੀਅਤ ਦਾ ਨਾਲ ਸਰਦਾਰ ਕਪੂਰ ਸਿੰਘ ਘੁੰਮਣ ਮੇਰੇ ਦਫ਼ਤਰ ਦੇ ਡਾਇਰੈਕਟਰ ਹੀ ਨਹੀਂ ਮੈਨੂੰ ਰੋਜ਼ੀ ਰੋਟੀ ਦੇਣ ਵਾਲੇ ਬਰਸਰੇ ਰੁਜ਼ਗਾਰ ਕਰਨ ਵਾਲੇ ਕਿਉਂਕਿ ਮੇਰੀ ਜਿਹੜੀ ਨਿਯੁਕਤੀ ਆ ਅਪੁਆਇੰਟਮੈਂਟ ਐਜ਼ ਰਿਸਰਚ ਅਸਿਸਟੈਂਟ ਉਹਨਾਂ ਦੇ ਹੱਥੀਂ ਹੋਈ ਰਾਦਰ ਮੈਨੂੰ ਉਤਸ਼ਾਹਿਤ ਵੀ ਉਹਨਾਂ ਨੇ ਕੀਤਾ ਕਿਉਂਕਿ ਜਿੱਥੇ ਉਹ ਬਹੁਤ ਵੱਡੇ ਆਪਣੇ ਸਮੇਂ ਦੇ ਹੁਣ ਆਪਾਂ ਐਨਾਲਿਸਿਸ ਸੁਣਿਆ ਵਿਸ਼ਲੇਸ਼ਣ ਨਵਨਿੰਦਰਾ ਬਹਿਲ ਦੀਦੀ ਹੋਰਾਂ ਨੇ ਵੀ ਕੀਤਾ ਤੇ ਦਵਿੰਦਰ ਕੁਮਾਰ ਸ਼ਰਮਾ ਡਾਕਟਰ ਸਾਹਿਬ ਨੇ ਵੀ ਕੀਤਾ ਸਾਨੂੰ ਪਤਾ ਲੱਗਾ ਕਿ ਉਹ ਜਿੱਥੇ ਕਿੱਡੇ ਵੱਡੇ ਨਾਟਕਕਾਰ ਸਨ ਉੱਥੇ ਬਹੁਤ ਹੀ ਸੰਵੇਦਨਸ਼ੀਲ ਇਨਸਾਨ ਵੀ ਸਨ ਔਰ ਆਪਣੇ ਘਰ ਬੱਚਿਆਂ ਸਾਰਿਆਂ ਨੂੰ ਪਰਿਵਾਰ ਨੂੰ ਬੜਾ ਪਿਆਰ ਕਰਦੇ ਸੀ ਇਹ ਇਹਨਾਂ ਦੇ ਸ਼ਖਸੀਅਤਾਂ ਦੇ ਕੁਛ ਪਾਸਾਰ ਸਨ ਲੇਕਿਨ ਜਿਹੜੇ ਪਾਸਾਰ ਦੀ ਮੈਂ ਗੱਲ ਕਰਨਾ ਗਾ ਬਤੌਰ ਡਾਇਰੈਕਟਰ ਕਿਉਂਕਿ ਉਹ 1981-82 ਚ ਬਤੌਰ ਡਾਇਰੈਕਟਰ ਭਾਸ਼ਾ ਵਿਭਾਗ ਰਹੇ ਉਸ ਤੋਂ ਬਾਅਦ ਭਾਵੇਂ ਉਹ ਡਾਇਰੈਕਟਰ ਪੰਜਾਬ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਵੀ ਰਹੇ ਕੁਛ ਦੇਰ ਲਈ ਲੇਕਿਨ ਉਸ ਤੋਂ ਪਹਿਲਾਂ ਜਿੱਦਾਂ ਸਰੀਨ ਸਾਹਿਬ ਨੇ ਦੱਸਿਆ ਕਿ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਅਸਿਸਟੈਂਟ ਡਾਇਰੈਕਟਰ ਕਿਉਂਕਿ ਉਸ ਤੋਂ ਪਹਿਲਾਂ ਅਸਿਸਟੈਂਟ ਡਾਇਰੈਕਟਰ ਵਾਲੀ ਪੋਸਟ ਨਹੀਂ ਹੁੰਦੀ ਸੀਗੀ ਤੇ ਜੂਨੀਅਰ ਆਰ ਏ ਆਰ ਓ ਤੇ ਦੈਨ ਸੀਨੀਅਰ ਆਰ ਓ ਏਦਾਂ ਦੀਆਂ ਪੋਸਟਾਂ ਸੀਗੀਆਂ ਲੇਕਿਨ ਮੈਂ ਜਦੋਂ ਉਹ ਦੂਸਰਾ ਤੀਜਾ ਪੱਖ ਸੀ ਉਹਨਾਂ ਦਾ ਬਤੌਰ ਸਮੀਖਿਅਕ ਆਲੋਚਕ ਤਾਂ ਉਹ ਭਾਵੇਂ ਕੋਈ ਰੰਗ ਮੰਚ ਦੀ ਜਿਹੜੀ ਪੇਸ਼ਕਾਰੀ ਚੰਡੀਗੜ੍ਹ ਹੋਵੇ ਪੰਜਾਬ ਦੇ ਕਿਸੇ ਸ਼ਹਿਰ 'ਚ ਹੋਵੇ ਦਿੱਲੀ ਹੋਵੇ ਉਹ ਬਕਾਇਦਾ ਆਪਣੇ ਖਰਚੇ ਤੋਂ ਉੱਥੇ ਪਹੁੰਚਦੇ ਸੀ ਔਰ ਉਹ ਸਾਰਾ ਪ੍ਰੋਗਰਾਮ ਦੇਖਦੇ ਸੀ ਫਿਰ ਉਹਨਾਂ ਨੂੰ ਲਿਖਦੇ ਸੀ ਔਰ ਲਿਖਤ ਉਹਨਾਂ ਦੀ ਜਿਹੜੀ ਬੜੀ ਸਿਹਤਮੰਦ ਤੇ ਉਸਾਰੂ ਹੋਣ ਦੇ ਨਾਲ ਨਾਲ ਸੁਝਾਊ ਵੀ ਸੀ ਯਾਨੀ ਅਸੀਂ ਜਿਹੜੇ ਨਾਟਕ ਨੂਟਕ ਕਰਦੇ ਸੀ ਤਾਂ ਉਹਨਾਂ ਨੂੰ ਉਹ ਬੜਾ ਹੌਸਲਾ ਦਿੰਦੇ ਸੀਗੇ ਤੇ ਨਾਲ ਸਾਨੂੰ ਸੁਜੈਸਟ ਵੀ ਦਿੰਦੇ ਸੀਗੇ ਵੀ ਇਹਦੇ ਨੂੰ ਜੇ ਏਦਾਂ ਕਰ ਲੈਂਦੇ ਤਾਂ ਏਦਾਂ ਹੋ ਜਾਣਾ ਸੀ ਏਦਾਂ ਕਰ ਲੈਂਦੇ ਤਾਂ ਮੈਂ ਆਪਣੇ ਨਾਟਕਾਂ ਦੀ ਜਿਹੜੀ ਪਹਿਲੀ ਪੁਸਤਕ ਆ ਭੱਠ ਪਿਆ ਸੋਨਾ ਉਹ ਸਰਦਾਰ ਕਪੂਰ ਸਿੰਘ ਘੁੰਮਣ ਹੋਰਾਂ ਨੂੰ ਹੀ ਡੈਡੀਕੇਟ ਕੀਤੀ ਸੀਗੀ ਸਮਰਪਣ ਕੀਤੀ ਸੀ ਇਹ ਨਿਗਾਹ ਜਿਹਾ ਮੈਂ ਮਾਣ ਜ਼ਰੂਰ ਲਵਾਂਗਾ ਲੇਕਿਨ
ਵੱਡੀ ਗੱਲ ਕਿ ਬਤੌਰ ਪ੍ਰਸ਼ਾਸਕ ਭਾਸ਼ਾ ਵਿਭਾਗ ਦੇ ਵਿੱਚ ਜਿਹੜਾ ਉਹਨਾਂ ਦਾ ਰੁਤਬਾ ਸੀ, ਕਿਉਂਕਿ ਇੱਕ ਤਾਂ ਉਹਨਾਂ ਦਾ ਸੁਭਾਅ ਸਾਹਿਤਕਾਰ ਹੋਣ ਦੇ ਨਾਤੇ, ਅਦੀਬ ਹੋਣ ਦੇ ਨਾਤੇ ਇੱਕ ਦੇਵਤਾ ਸਰੂਪ ਇਨਸਾਨ ਵਾਲਾ ਸੀ, ਅਫਸਰੀ ਵਾਲੀ ਗੱਲ ਹੀ ਕੋਈ ਨਹੀਂ ਸੀਗੀ। ਔਰ ਜਿਹੜੇ ਬੰਦੇ, ਹਾਲਾਂਕਿ ਸਾਡਾ ਜਿਹੜਾ ਮਹਿਕਮਾ ਵਾ ਉਹ ਸਾਹਿਤਕਾਰਾਂ ਦੀ ਸੇਵਾ ਵਾਸਤੇ ਹੀ ਬਣਿਆ ਸੀ, ਤੇ ਲੇਕਿਨ ਮੈਨੂੰ ਇਤਫਾਕ ਹੋਇਆ, ਮੈਂ ਵੈਸੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਕਿ ਮੈਨੂੰ ਕਈ ਉਸ ਤੋਂ ਬਾਅਦ ਵਾਲੇ ਡਾਇਰੈਕਟਰਾਂ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਆਏ ਰਿਟਾਇਰਡ ਅਸਿਸਟੈਂਟ ਡਾਇਰੈਕਟਰ ਇਨ 2010, ਤੇ ਉਸ ਪੀਰੀਅਡ ਦੇ ਦੌਰਾਨ ਬੜੇ ਡਾਇਰੈਕਟਰ ਆਏ, ਔਰ ਇੱਕ ਡਾਇਰੈਕਟਰ ਚਲੋ ਹੁਣ ਮਰਹੂਮ ਹੋ ਗਏ ਨੇ, ਉਹਨਾਂ ਬਾਰੇ ਕੀ ਗੱਲ ਕਰਨੀ। ਉਹ ਸਗੋਂ ਮੈਨੂੰ ਕਹਿੰਦੇ ਰਹੇ, ਬਲਕਾਰ ਤੂੰ ਇਹ ਡਰਾਮੇ ਡੂਮੇ ਜੇ ਕਦੋਂ ਬੰਦ ਕਰਨੇ ਆ, ਇਹ ਕਦੋਂ ਛੱਡਣੇ ਆ, ਲਾਈਕ ਦੈਟ। ਲੇਕਿਨ ਘੁੰਮਣ ਸਾਹਿਬ ਨਾ ਸਿਰਫ ਵੈਸੇ ਸਤਿਕਾਰ ਕਰਦੇ ਸੀ ਸਾਹਿਤਕਾਰਾਂ ਦਾ, ਔਰ ਖਾਸ ਤੌਰ ਤੇ ਨਾਟਕ ਵੱਲ ਨਾਲ ਜੁੜੇ ਜਿਹੜੇ ਸਾਡੇ ਮਹਿਕਮੇ ਦੇ ਸੀ, ਸਤਿੰਦਰ ਸਿੰਘ ਨੰਦਾ, ਬੀਬੀ ਮਨਜੀਤ ਕੌਰ, ਉਹ ਜਦੋਂ ਉਹਨਾਂ ਦੀ ਜਦੋਂ ਇੰਟਰਵਿਊ ਹੋਈ ਤੇ ਉਹ ਬਕਾਇਦਾ ਨੇ ਕਿ ਬੀਬਾ ਤੈਨੂੰ ਰੱਖ ਤਾਂ ਲੈਂਦੇ ਆ ਤੇ ਪਰ ਤੈਨੂੰ ਨਾਟਕਾਂ ਚ ਕੰਮ ਕਰਨਾ ਪਊ। ਔਰ ਉਹਨਾਂ ਦੀ ਪ੍ਰੇਰਨਾ ਸਦਕਾ ਗਿਆਨ ਗੱਖੜ ਤੁਹਾਡੇ ਪਟਿਆਲੇ ਦੇ ਨੇ ਡਾਇਰੈਕਟਰ, ਤੇ ਉਹਨਾਂ ਦਾ ਆਦਮੀ ਦਾ ਗੋਸ਼ਤ ਵਿੱਚ ਉਸ ਮੈਡਮ ਨੇ ਰੋਲ ਕੀਤਾ। ਅੱਛਾ, ਮੈਨੂੰ ਪੈਟਰਨ ਬਣ ਜਾਂਦੇ ਸੀ ਜੀ, ਪੈਟਰਨ ਬਣ ਜਾਂਦੇ ਸੀ, ਬਿਲਕੁਲ ਠੀਕ ਹੈ। ਔਰ ਉਹਨਾਂ ਨੇ ਕੀ ਸਿਰਫ ਇੰਨਾ ਹੀ ਨਹੀਂ, ਮੈਂ ਸਾਨੂੰ ਨਾਟਕ ਕਿਹੋ ਜਿਹਾ ਹੋਵੇ, ਸਬਸਟਾਂਸ ਕਿਹੋ ਜਿਹਾ ਹੋਵੇ, ਕੰਟੈਂਟ ਕਿਹੋ ਜਿਹਾ ਹੋਵੇ, ਇਹਦੇ ਬਾਰੇ ਦੱਸਣਾ। ਮੈਨੂੰ ਉਹਨਾਂ ਨੇ ਕਹਿਣਾ, ਮੈਂ ਦਿੱਲੀ ਇੱਕ ਵਾਰੀ ਇਤਫਾਕ ਉਹਨਾਂ ਦੇ ਨਾਲ ਜਾਣਦਾ, ਤੇ ਉੱਥੇ ਸਪਰੂ ਹਾਊਸ ਤੇ ਕੋਈ ਨਾਟਕ ਸੀਗਾ ਚੱਲ ਰਿਹਾ, ਤੇ ਮੈਨੂੰ ਕਹਿੰਦੇ ਆਪਾਂ ਨਾਟਕ ਦੇਖ ਲਿਆ, ਲਿਖ ਵੀ ਲਿਆ, ਪਰ ਬਲਕਾਰ ਤੂੰ ਪ੍ਰੇਮ ਜਲੰਧਰੀ ਨਹੀਂ ਬਣਨਾ, ਇਹ ਸਪਰੂ ਹਾਊਸ ਵਾਲੇ ਨਾਟਕ ਨਹੀਂ ਲਿਖਣੇ ਤੇ ਨਾ ਹੀ ਖੇਡਣੇ। ਸੋ ਆਹ ਜਿਹੜੀ ਸਿੱਖਿਆ ਹੈ ਨਾ, ਇਹ ਸਿੱਖਿਆ ਸਿਰਫ ਘੁੰਮਣ ਸਾਹਿਬ ਹੀ ਦੇ ਸਕਦੇ ਸੀ। ਕੀ ਲੋੜ ਆ ਕਿਸੇ ਨੂੰ ਕੁਛ ਦੇਣ ਦੀ, ਅੱਜ ਕੱਲ੍ਹ ਸਮਾਂ ਕੀ ਆ। ਲੇਕਿਨ ਉਹਨਾਂ ਕਹਿੰਦੇ ਸੀ ਮੇਰਾ ਇਹ ਅਖਲਾਕੀ ਫਰਜ਼ ਬਣਦਾ। ਔਰ ਸਾਨੂੰ ਸਾਰਿਆਂ ਨੂੰ ਜਿਹੜੇ ਅਸੀਂ ਨਾਟਕਾਂ ਨਾਲ ਜੁੜੇ ਸੀ, ਪਹਿਲਾਂ ਸਤਿੰਦਰ ਸਿੰਘ ਨੰਦਾ ਹੋਰੀ ਸਾਡੇ ਕੁਲੀਗ ਨਾਵਲ ਕਹਾਣੀਆਂ ਲਿਖਦੇ ਹੁੰਦੇ ਸੀਗੇ, ਲੇਕਿਨ ਉਹਨਾਂ ਨੂੰ ਨਾਟਕਾਂ ਵਾਲੇ ਪਾਸੇ ਲਿਖਣ 'ਚ ਉਹਨਾਂ ਨੇ ਕੀਤਾ। ਔਰ ਉਹਨਾਂ ਨੇ ਫਿਰ ਉਹਨਾਂ ਦੀ ਪ੍ਰੇਰਨਾ ਸਦਕਾ ਕਿਰਾਏਦਾਰ ਤੋਂ ਲੈ ਕੇ ਹੋਰ ਇੰਨੇ ਨਾਟਕ ਲਿਖੇ ਔਰ ਉਹਨਾਂ 'ਤੇ ਹੱਥ ਰੱਖਿਆ। ਦੇਖੋ ਕਿੰਨਾ ਪਿਆਰ ਸੀ ਬੱਚਿਆਂ ਨਾਲ। ਨਰਿੰਦਰਾ ਦੀਦੀ ਬਕਾਇਦਾ ਆਉਂਦੇ ਹੁੰਦੇ ਸੀਗੇ ਆਫਿਸ, ਵੀ ਇਹਨਾਂ ਆ ਜਾਣਾ, ਤੇ ਸਵਰਾਜ ਇਹਨਾਂ ਤੋਂ ਛੋਟੇ, ਚਲੋ ਵੱਡੇ ਤਾਂ ਬਾਹਰ ਚਲੇ ਗਏ, ਰਮਣੀਕ ਹੁਣੀ ਹੁਣ ਹੈਗੇ ਨੇ, ਤੇ ਉਹ ਜਦੋਂ ਸਵਰਾਜ, ਮੈਂ ਹੁਣ ਚਲੋ ਸਾਰੇ ਬੱਚੇ ਪਿਆਰੇ ਹੁੰਦੇ ਆ, ਲੇਕਿਨ ਸੱਚੀ ਗੱਲ ਦੀਦੀ ਉਹਨਾਂ ਦੀਆਂ ਗੱਲਾਂ ਤੋਂ ਜੋ ਮੈਨੂੰ ਪਤਾ ਲੱਗਦਾ ਸੀਗਾ, ਬਈ ਸਵਰਾਜ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ। ਉਹ ਹੋਇਆ ਏਦਾਂ ਕਿ ਸਤਿੰਦਰ ਨੰਦੇ ਨੇ ਇੱਕ ਪੈੱਨ ਲਿਆਂਦਾ ਬਾਜ਼ਾਰੋਂ ਖਰੀਦ ਕੇ, ਤੇ ਉਹ ਉੱਤੇ ਪੈੱਨ ਦੇ ਲਿਖਿਆ ਸੀਗਾ ਨਾ ਸਵਰਾਜ, ਤੇ ਉਹ ਘੁੰਮਣ ਸਾਹਿਬ ਕਹਿਣ ਲੱਗੇ ਬਈ ਸਤਿੰਦਰ ਤੂੰ ਮੈਨੂੰ ਇਹ ਪੈੱਨ ਮੈਨੂੰ ਦੇ ਦੇ, ਤੇ ਬਈ ਉਹ ਕਹਿੰਦੇ ਵੀ ਤੁਹਾਡੇ ਕੋਲ ਤੇ ਇੰਨਾ ਸੋਹਣਾ ਪੈੱਨ ਆ ਤੇ ਉਹਦੇ ਵਿੱਚ ਘੜੀ ਵੀ ਲੱਗੀ ਆ। ਉਹ ਕਹਿੰਦਾ ਇਹ ਤੂੰ ਲੈ ਲਾ। ਉਹ ਘੜੀ ਵਾਲਾ ਪੈੱਨ ਸਤਿੰਦਰ ਨੂੰ ਦੇ ਤਾ ਤੇ ਉਹ ਲੈ ਲਿਆ, ਕਹਿੰਦਾ ਮੈਂ ਜਾ ਕੇ ਨਾ ਸਵਰਾਜ ਆਪਣੀ ਧੀ ਨੂੰ ਦੇਣਾ। ਇਹ ਤਾਂ ਏਦਾਂ ਦੀ ਗੱਲ ਹੋ ਗਈ। ਲੇਕਿਨ ਜਿਹੜੀ ਗੱਲ ਮੈਂ ਜ਼ਿਕਰ ਕਰਨਾ ਚਾਹੁੰਦਾ, ਜ਼ੈਲਦਾਰ ਨਾਟਕ, ਸਤਿੰਦਰ ਨੰਦੇ ਨਾਲ ਕਿਵੇਂ ਉਹਨਾਂ ਦਾ ਪਿਆਰ ਸੀਗਾ ਬੱਚਿਆਂ ਤੋਂ ਹੀ ਵੱਧ ਕੇ, ਤੇ ਉਹ ਕਹਿੰਦੇ ਹੁੰਦੇ ਸਤਿੰਦਰ ਨੰਦਾ ਨੂੰ ਵੀ ਜ਼ੈਲਦਾਰ ਨਾਟਕ ਦੇ ਵਿੱਚ ਆਈ ਸੀ ਨੰਦਾ ਹੋਰਾਂ ਨੇ ਰੋਲ ਕੀਤਾ, ਜਿਹਦੇ ਵਿੱਚ ਸਾਡੇ ਮੈਂ ਤਾਂ ਚਲੋ ਆਂਟੀ ਜੀ ਕਹਾਂਗਾ, ਬੀਬੀ ਮਨਜੀਤ ਕੌਰ ਜੀ ਨਰਿੰਦਰ ਉਹਨਾਂ ਦੇ ਮਾਤਾ ਸ਼੍ਰੀ। ਸੋ ਉਹਨਾਂ ਦੇਖੋ ਉਹਨਾਂ ਦਿਨਾਂ ਦੇ ਵਿੱਚ ਇਸਤਰੀ ਔਰਤਾਂ ਨਹੀਂ ਆਉਂਦੀਆਂ ਸੀ। ਉਮਾ ਗੁਰਬਖਸ਼ ਸਿੰਘ ਹੋਰਾਂ ਨੇ ਪਹਿਲ ਕੀਤੀ, ਫਿਰ ਡਾਕਟਰ ਹਰਚਰਨ ਸਿੰਘ, ਉਹਨਾਂ ਦੀ ਸ਼੍ਰੀਮਤੀ ਧਰਮਕੌਰ ਹੋਰਾਂ ਨੇ ਵੀ ਨਾਟਕਾਂ 'ਚ ਹਿੱਸਾ ਲਿਆ। ਭਾਵੇਂ ਦੀਦੀ ਨੇ ਹੁਣ ਦੱਸਿਆ ਵੀ ਬੀਜੀ ਕਹਿਣ ਲੱਗੇ ਵੀ ਜੇ ਤੁਸੀਂ ਕਰ ਸਕਦੇ ਰੋਲ ਤਾਂ ਮੈਂ ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਬਾਕਾਇਦਾ ਪਰਿਵਾਰ ਵੱਲੋਂ ਇਜਾਜ਼ਤ ਦੇਣੀ ਇਹ ਘੁੰਮਣ ਸਾਹਿਬ ਦਾ ਜਿਗਰਾ ਸੀ। ਸਿਰਫ ਬੀਬੀ ਜੀ ਨਹੀਂ, ਇਹਨਾਂ ਬੱਚਿਆਂ ਤੋਂ ਵੀ ਰੋਲ ਕਰਵਾਉਂਦੇ ਰਹੇ। ਮੈਨੂੰ ਯਾਦ ਆ ਸਵਰਾਜ ਉਹਨਾਂ ਦਾ ਰੋਲ ਘੁੰਡ ਕੱਢ ਕੇ, ਆਪਣੇ ਜੇਠ ਤੋਂ ਘੁੰਡ ਕੱਢ ਕੇ ਰੋਲ ਕੀਤਾ ਸੀ। ਕੀ ਬਾਤ ਹੈ ਜੀ ਜੀ ਜੀ, ਦਰਸ਼ਕਾਂ 'ਚ ਬੈਠੇ ਸੀ ਉਸ ਪਾਸੇ ਪੱਲਾ ਕਰਕੇ ਤੇ ਰੋਲ ਕੀਤਾ ਸੀ। ਬਿਲਕੁਲ, ਵੇਖੋ ਉਹ ਹੁਣ ਜਿਹੜੇ ਸੰਸਕਾਰ ਸੀਗੇ ਉਹਨਾਂ ਦੇ ਉਸ ਵੇਲੇ ਦੇ ਸਮਾਜ ਦੇ, ਉਹ ਵੀ ਨਿਭਾਏ ਤੇ ਰੋਲ ਵੀ ਕਰ ਲਿਆ। ਔਰ ਉਹ ਸਤਿੰਦਰ ਨੰਦਾ ਨੂੰ ਕਹਿੰਦੇ ਸੀ ਘੁੰਮਣ ਸਾਹਿਬ
ਬਈ ਮੇਰੇ ਦੇ ਉੱਤੇ ਇੱਕ ਬੋਝ ਆ ਕਿ ਮੈਂ ਆਈ ਸੀ ਨੰਦਾ ਕੋਲੋਂ ਰੋਲ ਕਰਵਾਇਆ ਆਪਣੇ ਨਾਟਕ 'ਚ ਜ਼ੈਲਦਾਰ ਦੇ ਵਿੱਚ, ਤੇ ਮੈਂ ਚਾਹੁੰਦਾ ਵੀ ਤੂੰ ਕੋਈ ਸੋਹਣਾ ਨਾਟਕ ਲਿਖੇ, ਵੀ ਤੇਰਾ ਵੀ ਜਿਹੜੀ ਸਰਨੇਮ ਹੈ ਨੰਦਾ ਆ, ਸਤਿੰਦਰ ਨੰਦਾ ਆ, ਤੇ ਤੂੰ ਕੋਈ ਸੋਹਣਾ ਜਿਹਾ ਨਾਟਕ ਲਿਖੇ ਤੇ ਮੈਂ ਉਹਦੇ ਵਿੱਚ ਰੋਲ ਕਰਾਂ, ਯਾਨੀ ਮੈਂ ਕਿਰਦਾਰ ਕਰ, ਕੁਮੁੰਡ ਸਾਹਿਬ ਕਹਿੰਦੇ ਕਹਿੰਦੇ ਮੈਂ ਇਸ ਤਰੀਕੇ ਨਾਲ ਓਨ ਕਰ ਲੈਂਦੇ ਸੀ ਬੰਦੇ ਨੂੰ। ਯੈਸ, ਉਹ ਕਹਿੰਦੇ ਸੀ ਮੈਂ ਨੰਦਾ ਜੀ ਨੇ ਨਾਟਕ ਲਿਖਿਆ ਸੀ ਨਾ ਕਿਰਾਏਦਾਰ, ਉਹ ਜਿਹੜਾ ਡੈਡੀ ਤੋਂ ਲਿਖਿਆ ਉਹ ਮੇਰੇ ਤੋਂ ਕਰਵਾਇਆ ਗਿਆ ਬਾਅਦ ਦੇ ਵਿੱਚ, ਡੈਡੀ ਦਾ ਸੀ ਮੈਂ ਕੀਤਾ ਉਹ, ਤਾਂ ਕਿ ਗੱਲ ਨਾ ਜਿਹੜਾ ਡੈਡੀ ਦਾ ਉਹਨਾਂ ਦੀ ਜ਼ੁਬਾਨ। ਵਾਹ ਜੀ ਵਾਹ, ਇਹ ਰਮਣੀ ਬੜੀ ਸੋਹਣੀ ਤੁਸੀਂ ਗੱਲ ਦੱਸੀ ਆ, ਲੇਕਿਨ ਉਹ ਸਮਝਦੇ ਸੀ, ਉਹ ਕਹਿੰਦੇ ਹੁੰਦੇ ਸੀਗੇ ਵੀ ਮੇਰੇ ਤੇ ਕਰਜ਼ਾ ਵਾ ਆਈ ਸੀ ਨੰਦਾ ਦਾ, ਤੇ ਮੈਂ ਉਹ ਕਰਜ਼ਾ ਉਤਾਰਨਾ ਵਾ ਤੇਰੇ ਵਾਲੇ ਨੰਦੇ ਦੇ ਪਲੇ ਦੇ ਵਿੱਚ ਰੋਲ ਕਰਕੇ, ਤੇ ਉਹ ਏਦਾਂ ਮਤਲਬ ਉਹਨਾਂ ਨੂੰ ਏਦਾਂ ਪਿਆਰ ਕਰਦੇ ਸੀਗੇ ਜਿਹੜਾ ਵੀ, ਔਰ ਫਿਰ ਉਤਸ਼ਾਹਿਤ ਕਰਦੇ ਸੀਗੇ ਨਾਟਕ ਲਿਖਣ ਨੂੰ, ਨਾਟਕ ਰੰਗ ਕਰਮੀਆਂ ਨੂੰ, ਤੇ ਜਿਹੜੇ ਉਹਨਾਂ ਦੇ ਬਾਕੀ ਦਾ ਸਟਾਫ ਸੀਗਾ, ਔਰ ਉਹਨਾਂ ਚ ਸਿਰਫ ਇੰਨਾ ਹੀ ਨੀ ਵੀ ਬਤੌਰ ਪ੍ਰਸ਼ਾਸਕ ਮੈਂ ਜਿੰਨੀ ਦੇਰ ਉੱਥੇ ਰਿਹਾ ਕਿਸੇ ਨਾਲ ਉਹਨਾਂ ਦੀ ਕੋਈ ਉੱਨੀ ਇੱਕੀ ਕੋਈ ਗੱਲਬਾਤ ਨਹੀਂ, ਸਗੋਂ ਪਿਆਰ ਹੀ ਪਿਆਰ, ਸਾਰਿਆਂ ਨੂੰ ਪਿਆਰ ਹੀ ਵੰਡਦੇ ਰਹੇ। ਔਰ ਇਹੋ ਜਿਹੇ ਡਾਇਰੈਕਟਰ, ਇਹੋ ਜਿਹੇ ਅਫਸਰ, ਮੈਂ ਕਹਿੰਦਾ ਬਹੁਤ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਸਮਿਆਂ ਦੇ ਵਿੱਚ ਸਾਨੂੰ ਉਹਨਾਂ ਦੇ ਅੰਡਰ ਕੰਮ ਕਰਨ, ਸਾਨੂੰ ਆਪਣੇ ਬੱਚਿਆਂ ਤੋਂ ਵੱਧ ਕੇ ਉਹ ਪਿਆਰ ਕਰਦੇ ਰਹੇ। ਸਿਰਫ ਅਸੀਂ ਇਕੱਲੇ ਨਹੀਂ, ਬਾਕੀ ਦੇ ਵੀ ਸਟਾਫ ਸੀ ਜਿਹੜੇ, ਔਰ ਫਿਰ ਆਪਣੇ ਕੰਮ 'ਚ ਵੀ ਮੁਹਾਰਤ ਪੂਰੀ, ਇਹ ਨਹੀਂ ਵੀ ਕੰਮ ਵੱਲੋਂ ਕਿਸੇ ਗੱਲੋਂ, ਉਹਨਾਂ ਨੇ ਉਹ ਡਾਇਰੀ ਲਿਖਦੇ ਹੁੰਦੇ ਸੀਗੇ ਹਰ ਸੈਟਰਡੇ ਸਟਾਫ ਨੂੰ ਬਿਠਾ ਕੇ, ਤੇ ਫਿਰ ਉਹਨਾਂ ਨੇ ਡਾਇਰੀ ਪੜ੍ਹਨੀ ਤੇ ਆਹ ਕੰਮ ਆ ਜਾਂ ਕਿੱਦਾਂ ਜਾਇਆ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਸਰਦਾਰ ਪ੍ਰਤਾਪ ਸਿੰਘ ਡਾਇਰੈਕਟਰ ਹੁੰਦੇ ਸੀਗੇ, ਉਹ ਇੱਕ ਵਾਰੀ ਸਾਡੀ ਰਾਜ ਪਾਸ਼ਾ ਬੋਰਡ ਦੀ ਇੱਕ ਮੀਟਿੰਗ ਸੀਗੀ, ਤੇ ਉਸ ਮੀਟਿੰਗ ਦੇ ਏਜੰਡੇ ਨੂੰ ਲੈ ਕੇ ਇੰਨੀ ਫਿਕਰਮੰਦ ਸੀ ਸਰਦਾਰ ਪ੍ਰਤਾਪ ਸਿੰਘ ਹੁਰੀ ਵੀ ਉਹਨਾਂ ਦੇ ਉਹ ਛਾਤੀ ਦੇ ਉੱਤੇ ਉਹ ਸਾਰੀ ਮੀਟਿੰਗ ਦੀ ਫਾਈਲ ਰਹਿ ਗਈ, ਤੇ ਉਹ ਪੂਰੇ ਹੋ ਗਏ ਸਵਾਸ, ਯਾਨੀ ਉਹ ਗੁਜ਼ਰ ਗਏ। ਲੇਕਿਨ ਘੁੰਮਣ ਸਾਹਿਬ ਇੰਨੀ ਸੰਜੀਦਗੀ ਨਾਲ, ਦਰਿਆਦਲੀ ਨਾਲ, ਆਪ ਵੀ ਹੌਸਲੇ ਚਲਾਉਣਾ ਤੇ ਸਾਨੂੰ ਸਾਰੇ ਸਟਾਫ ਨੂੰ ਹੌਸਲਾ ਵੀ, ਘਾਬਰਨ ਵਾਲੀ ਕੋਈ ਗੱਲ ਨਹੀਂ, ਆਪਾਂ ਸੇਵਾ ਕਰ ਰਹੇ ਹਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਸਾਡੀ ਸੰਪਰਕ ਭਾਸ਼ਾ ਹਿੰਦੀ ਦੀ ਕਰ ਰਹੇ ਹਾਂ, ਉਰਦੂ ਅਦਬ ਦੀ ਕਰ ਰਹੇ ਹਾਂ, ਤੇ ਸੰਸਕ੍ਰਿਤ ਦੀ ਕਰ ਰਹੇ ਹਾਂ, ਕਿਉਂਕਿ ਭਾਸ਼ਾ ਵਿਭਾਗ ਸਾਰੀਆਂ ਜ਼ਬਾਨਾਂ ਨੂੰ ਉਤਸ਼ਾਹਿਤ ਕਰਦਾ ਸੀ, ਪ੍ਰੋਤਸਾਹਨ ਕਰਦਾ ਸੀਗਾ, ਤੇ ਉਹ ਇਹ ਜ਼ਬਾਨਾਂ ਕਹਿੰਦੇ ਨਾਲੇ ਸਾਡੇ, ਘੁੰਮਣ ਸਾਹਿਬ ਦੱਸ ਦਿੰਦੇ ਸੀ ਕਿ ਚਾਰੇ ਜ਼ਬਾਨਾਂ ਸਾਡੇ ਪੰਜਾਬ ਦੀਆਂ ਰਹੀਆਂ ਨੇ, ਯਾਨੀ ਉਰਦੂ ਵੀ ਇੱਥੇ ਟੌਪ ਦੀ ਸੋਹਣੀ ਬੋਲੀ ਜਾਂਦੀ ਰਹੀ ਇੱਥੋਂ ਦੇ ਬਛਿੰਦਿਆਂ ਵੱਲੋਂ, ਤੇ ਹਿੰਦੀ ਵੀ ਸੋਹਣੀ ਬੋਲੀ ਜਾਂਦੀ ਰਹੀ ਆ, ਤੇ ਪੰਜਾਬੀ ਤੇ ਚਲੋ ਮਾਂ ਬੋਲੀ ਲੋਕਾਂ ਦੀ ਬੋਲਣੀ ਬੋਲਣੀ ਸੀ, ਤੇ ਅੰਗਰੇਜ਼ੀ 'ਚ ਵੀ ਉਹਨਾਂ ਵੇਲਿਆਂ ਦੇ ਜਿਹੜੇ ਪੜ੍ਹੇ ਸੀਗੇ ਉਹ ਬਾ ਕਮਾਲ ਲਿਖਦੇ ਸੀ। ਅੱਜ ਕੱਲ੍ਹ ਤਾਂ ਚਲੋ ਬੱਚਿਆਂ ਨੂੰ ਮਲਗੋਬੀ ਜੀ ਹੋ ਗਈ ਆ, ਨਾ ਚੱਜ ਨਾਲ ਪੰਜਾਬੀ ਲਿਖੀ ਜਾਂਦੀ ਉਹਨਾਂ ਕੋਲ, ਨਾ ਹਿੰਦੀ ਲਿਖੀ ਜਾਂਦੀ ਆ, ਨਾ ਅੰਗਰੇਜ਼ੀ, ਤੇ ਨਾ ਇਹ ਉਹ ਸਾਰਾ ਕੁਛ ਮਿਕਸ ਹੋ ਗਿਆ। ਚਲੋ ਸਮੇਂ ਦਾ ਅਣ ਬੱਚਿਆਂ ਦਾ ਕਸੂਰ ਨਹੀਂ ਕੋਈ, ਲੇਕਿਨ ਘੁੰਮਣ ਸਾਹਿਬ ਪ੍ਰੇਰਨਾ ਸਰੋਤ ਸਾਡੇ ਹੁੰਦੇ ਸੀਗੇ ਵੀ ਜਿਹਦੇ ਨਾਲ ਅਸੀਂ ਕੰਮ ਵੀ ਡਟ ਕੇ ਕਰਦੇ ਸੀ ਦਫ਼ਤਰ ਦੇ ਵਿੱਚ, ਤੇ ਓਦਾਂ ਵੀ ਫਿਰ ਉਹਨਾਂ ਜਦੋਂ ਟੈਕਸਟ ਬੋਰਡ 'ਚ ਗਏ ਤੇ ਉਹ ਕਹਿੰਦੇ ਸੀ ਵੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਆ, ਕਿ ਜਿਹੜੇ ਹਾਇਰ ਐਜੂਕੇਸ਼ਨ ਆ, ਕਾਲਜਾਂ ਦੀ ਪੜ੍ਹਾਈ ਆ, ਉਹਦੇ ਜਿਹੜੇ ਟੈਕਸਟ ਨੇ, ਟੈਕਸਟ ਬੋਰਡ ਟੈਕਸਟ ਬੁੱਕਸ ਨੇ ਜਿਹੜੀਆਂ ਟੈਕਨੀਕਲ, ਭਾਵੇਂ ਸਾਇੰਸ ਦੀਆਂ ਨੇ, ਭਾਵੇਂ ਲਾਅ ਦੀਆਂ ਨੇ, ਉਹ ਸਾਰੀਆਂ ਅੰਗਰੇਜ਼ੀ 'ਚ ਅਵੇਲੇਬਲ ਨੇ, ਪਰ ਮੈਂ ਚਾਹੁੰਦਾ ਕਿ ਸਾਰੀਆਂ ਪੰਜਾਬੀ 'ਚ ਵੀ ਨਾਲ ਹੋਣ, ਤੇ ਉਹਨਾਂ ਨੇ ਸਪੈਸ਼ਲ ਅਨੁਵਾਦਕ ਬੁਲਾ ਕੇ ਉਹ ਟੈਕਨੀਕਲ ਜਿਹੜੇ ਸਬਜੈਕਟਸ ਨੇ ਉਹਨਾਂ ਦੀਆਂ ਡਿਕਸ਼ਨਰੀਆਂ ਤਿਆਰ ਕਰਵਾਈਆਂ, ਔਰ ਬਕਾਇਦਾ ਉਹ ਸਾਰਾ ਜਿਹੜਾ ਉਹ ਟੈਕਸਟ ਆ ਉਹ ਪੰਜਾਬੀ ਦੇ ਵਿੱਚ ਉਹ ਟੈਕਸਟ ਬੁੱਕਾਂ ਤਿਆਰ ਕਰਕੇ ਕਰਵਾਈਆਂ। ਉਹ ਕਹਿੰਦੇ ਸੀ ਮੇਰੇ ਕੋਲ ਸਮਾਂ, ਭਾਵੇਂ ਮੈਨੂੰ ਲੱਗਦਾ ਸੀ, ਸਾਨੂੰ ਲੱਗਦਾ ਸੀ ਵੀ ਉਹ ਠੀਕ ਕਹਿੰਦੇ ਆ, ਕਿਉਂਕਿ ਡਾਇਰੈਕਟਰ ਉਸ 1.5-2 ਸਾਲ ਰਹੇ ਡਾਇਰੈਕਟਰ ਭਾਸ਼ਾ ਵਿਭਾਗ ਦੇ, ਤੇ ਉਸ ਤੋਂ ਬਾਅਦ ਤੇ ਉਹਨਾਂ ਉਹ ਕਹਿੰਦੇ ਸੀ ਵੀ ਕਾਲ ਬੜੀ ਆ, ਕੰਮ ਬੜਾ ਜ਼ਿਆਦਾ ਕਰਨ ਵਾਲਾ ਵਾ ਪੰਜਾਬੀ ਮਾਂ ਬੋਲੀ ਦੀ ਸੇਵਾ ਲਈ, ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਉਹ ਕਿੱਥੇ ਜਾਵੇ, ਤੇ ਸਾਰਾ ਸਟਾਫ ਇਸੇ ਕਰਕੇ ਖੁਸ਼ ਸੀਗਾ, ਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਨਾਟਕਾਂ ਬਾਰੇ ਮੈਂ ਇਸ ਕਰਕੇ ਨਹੀਂ, ਕਿਉਂਕਿ ਨਰਿੰਦਰਾ ਦੀਦੀ ਉਹਨਾਂ ਨੇ ਡਿਟੇਲ 'ਚ ਵਿਸ਼ਲੇਸ਼ਣ ਕਰ ਦਿੱਤਾ, ਰਹਿੰਦੀ ਖੁੰਦੀ ਕਸਰ ਡਾਕਟਰ ਦਵਿੰਦਰ ਕੁਮਾਰ ਸ਼ਰਮਾ ਹੋਰਾਂ ਨੇ ਪੂਰੀ ਕਰ ਦਿੱਤੀ ਆ, ਤੇ ਉਸ ਬਾਰੇ ਮੈਂ ਗੱਲ ਨਹੀਂ ਕਰਦਾ। ਹਾਂ, ਇੰਨਾ ਆ ਕਿ ਸਾਡੇ ਇੱਕ ਵਾਰੀ ਉਹਨਾਂ ਦੀ ਪ੍ਰੋਡਕਸ਼ਨ ਹੋਈ ਸੀਗੀ ਰਾਣੀ ਕੋਕਲਾਂ ਦੀ ਚੰਡੀਗੜ੍ਹ, ਤੇ ਸੰਗੀਤਾ ਮਹਿਤਾ ਉਹਦੇ 'ਚ ਰਾਣੀ ਕੋਕਲਾਂ ਦੇ ਕਿਰਦਾਰ 'ਚ, ਉਹ ਤੋਤਾ ਮੈਂ ਨਾ ਗਿਆ, ਤੇ ਸਾਨੂੰ ਪ੍ਰੋਡਕਸ਼ਨ ਦਾ ਥੋੜ੍ਹਾ ਜਿਹਾ ਕੰਮ ਸੀਗਾ, ਤੇ ਉਹ ਕਿਰਦਾਰ ਦੇ ਵਿੱਚ ਏਦਾਂ
ਖੁੱਭ ਗਈ ਜਿਵੇਂ ਲਿਖਿਆ ਸੀ ਉਹ ਉੱਪਰ ਸੈਕਿੰਡ ਫਲੋਰ ਦੇ ਉੱਤੇ ਮੰਜ਼ਲਾਂ ਬਣਾਇਆ ਸੀਗਾ ਦੂਜੇ ਮੰਜ਼ਿਲ ਤੋਂ ਉਹਨੇ ਛਾਲ ਮਾਰਨੀ ਸੀ ਅਸੀਂ ਥੱਲੇ ਗੱਦੇ ਗੁੱਦੇ ਸਾਰੇ ਰੱਖੇ ਸੀਗੇ ਤਾਂ ਉਹ ਬੀਬਾ ਇੰਨੀ ਭਾਵੁਕ ਹੋ ਗਈ ਇੰਨੀ ਉਹਦੇ ਚ ਖੁੱਭ ਗਈ ਕਿ ਉਹ ਗੱਦੇ ਛੱਡ ਕੇ ਦੂਜੇ ਪਾਸੇ ਡਿੱਗੀ ਤੇ ਉਹਦੀ ਲੱਤ ਵਿਚਾਰੀ ਦੀ ਟੁੱਟ ਗਈ ਤੇ ਉਹਨਾਂ ਨੂੰ ਹੋਸਪਿਟਲ ਲਿਜਾਣਾ ਪਿਆ ਇਹ ਜਿਹੜੀ ਸੀਗੀ ਨਾ ਸ਼ਿੱਦਤ ਉਹਦੇ ਵਿੱਚ ਆਈ ਉਹ ਇਸ ਕਰਕੇ ਕਿ ਘੁੰਮਣ ਸਾਹਿਬ ਜਿਵੇਂ ਦੀਦੀ ਹੋਣਾ ਨੇ ਦੱਸਿਆ ਹੋਣੇ ਕਿ ਉਹ ਨਾਲ ਇੰਸਟਰਕਸ਼ਨਾਂ ਲਿਖਦੇ ਸੀ ਆਪਣੇ ਨਾਟਕ ਦੇ ਵਿੱਚ ਵੀ ਜੇ ਡਾਇਰੈਕਟਰ ਨੇ ਕਰਨਾ ਜੇ ਆਹ ਆਹ ਵਿਧੀਆਂ ਅਪਣਾ ਲਿਆ ਯੁਗਤਾ ਅਪਣਾ ਲਵੇ ਤੇ ਉਹਦਾ ਜਿਹੜਾ ਪ੍ਰਭਾਵ ਆ ਪਾਤਰਾਂ ਦਾ ਜਾਂ ਨਾਟਕ ਦਾ ਉਹ ਜ਼ਿਆਦਾ ਸੋਹਣਾ ਬਣ ਸਕਦਾ ਹੁਣ ਇਹ ਇਹੀ ਗੱਲਾਂ ਸੀ ਕਿ ਅਸੀਂ ਕਿਸੇ ਹੋਰ ਨਜ਼ਰੀਏ ਤੋਂ ਉਹਨਾਂ ਨੂੰ ਯਾਦ ਕਰਦੇ ਹਾਂ ਰੰਗ ਕਰਮੀ ਆਪਣੀ ਥਾਂ ਦੇ ਉੱਤੇ ਯਾਦ ਕਰਦੇ ਨੇ ਲੇਕਿਨ ਅਸੀਂ ਕਿਉਂਕਿ ਜਿੱਦਾਂ ਮੈਂ ਦੱਸਿਆ ਵੀ ਸਾਡੀ ਰੋਜ਼ੀ ਰੋਟੀ ਜਿਹਨਾਂ ਕਰਕੇ ਸਾਡੇ ਅੱਗੇ ਬੱਚੇ ਪਰਿਵਾਰ ਪਲੇ ਅੱਗੇ ਹੋਏ ਤੇ ਇਸ ਕਰਕੇ ਅਸੀਂ ਤਾਂ ਸਲਾਮ ਕਰਦੇ ਹਾਂ ਉਸ ਦੇਵਤਾ ਸਰੂਪ ਸ਼ਖਸੀਅਤ ਨੂੰ ਤੇ ਤੁਹਾਡਾ ਇਸ ਕਰਕੇ ਧੰਨਵਾਦ ਕਿ ਉਹ ਕਹਿੰਦੇ ਦੇਰ ਆਏ ਦਰੁਸਤ ਆਏ ਤੇ ਇਹ ਕ੍ਰੈਡਿਟ ਜਾਂਦਾ ਰਵੀ ਤਨੇਜਾ ਹੋਰਾਂ ਨੂੰ ਕਿ ਇਹਨਾਂ ਨੇ ਹਿੰਮਤ ਕੀਤੀ ਤੇ ਇਹਨਾਂ ਨੇ ਅੱਜ ਸਰਦਾਰ ਕਪੂਰ ਸਿੰਘ ਘੁੰਮਣ ਉੱਤੇ ਇੰਨਾ ਵਧੀਆ ਵੈਬੀਨਾਰ ਕਰਵਾਇਆ ਵੀ ਮੈਨੂੰ ਲੱਗਦਾ ਵੀ ਕੋਈ ਐਸਪੈਕਟ ਰਹਿ ਗਿਆ ਹੋਵੇ ਤੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਇਜਾਜ਼ਤ ਬਹੁਤ ਬਹੁਤ ਧੰਨਵਾਦ ਬਲਕਾਰ ਸਿੰਧੂ ਜੀ ਤੁਹਾਡਾ ਜੋਸ਼ੀਲੀ ਤੁਹਾਡਾ ਜਿਹੜੇ ਅੰਦਰ ਮਨ ਦੀਆਂ ਜਿਹੜੀਆਂ ਭਾਵਨਾਵਾਂ ਸੀ ਉਹਨਾਂ ਦੇ ਯਾਦਾਂ ਉਹ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਇਹ ਬਹੁਤ ਹੀ ਵਧੀਆ ਗੱਲ ਲੱਗੀ ਹੈ ਬਹੁਤ ਸਾਰੀਆਂ ਗੱਲਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰਾਣੀ ਕੋਕਲਾ ਨਾਟਕ ਵੇਲੇ ਸੰਗੀਤਾ ਮਹਿਤਾ ਇੰਨੇ ਭਾਵੁਕ ਹੋ ਗਏ ਕਿ ਉਹਨਾਂ ਨੇ ਦੂਜੇ ਪਾਸੇ ਛਾਲ ਮਾਰੀ ਤੇ ਲਾਤੀ ਤੁੜਵਾ ਲਈ ਹੁਣ ਸਮਾਂ ਵੀ ਸਾਡੇ ਨਾਲ ਸਾਥ ਨਹੀਂ ਦੇ ਰਿਹਾ ਕਿਉਂਕਿ ਸਮਾਂ ਪੂਰਾ ਹੋ ਚੁੱਕਿਆ ਹੈ ਤੇ ਮੈਂ ਅੱਜ ਦੀ ਜਿਹੜੀ ਸਾਰੀ ਸਾਰੀ ਚਰਚਾ ਹੋਈ ਹੈ ਬਹੁਤ ਖੂਬਸੂਰਤ ਰਹੀ ਮੈਂ ਡਾਕਟਰ ਸਹਿਗਲ ਸਾਹਿਬ ਨੂੰ ਨਹੀਂ ਮੈਂ ਇੱਕ ਮਿੰਟ ਪਲੀਜ਼ ਆ 5 ਮਿੰਟ ਆਪਾਂ ਸੈਸ਼ਨ ਨੂੰ ਓਪਨ ਦਿੰਦੇ ਹਾਂ ਜੇ ਸਾਡੇ ਸੁਣਨ ਵਾਲਿਆਂ ਨੂੰ ਕੋਈ ਸਵਾਲ ਕਰਨਾ ਚਾਹੇ ਕੋਈ ਸਵਾਲ ਪੁੱਛਣਾ ਚਾਹੇ ਔਰ ਘੁੰਮਣਾ ਕੀ ਸ਼ਖਸੀਅਤ ਕੇ ਬਾਰੇ ਕੁਛ ਹੋਰ ਜਾਣਨਾ ਚਾਹੇ ਵੀਨਾ ਜੀ ਕੁਛ ਪੁੱਛਣਾ ਚਾਹੋਗੇ ਵੀਨਾ ਜੀ ਚਲੋ ਸ਼ੁਕਰੀਆ ਜਗਜੀਤ ਸਾਹਿਬ ਜੀ ਤੁਸੀਂ ਬਹੁਤ ਚੰਗੇ ਸੰਚਾਲਨ ਦਾ ਸਾਡੇ ਔਰ ਮੇਰੇ ਗੱਲ ਦਾ ਸ਼ੁਕਰ ਗੁਜ਼ਾਰ ਹਾਂ ਸਾਰੇ ਤੋਂ ਉਮਰ ਤੋਂ ਬਹੁਤ ਵੱਡੇ ਹੋ ਹਾਂ ਹਾਂ ਪਲੀਜ਼ ਹਾਂਜੀ ਸਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਂ ਡਾਕਟਰ ਦੇ ਪਰਿਵਾਰ ਵਿੱਚੋਂ ਮੈਂ ਪਤਾ ਕਿ ਥੀਏਟਰ ਵਾਲੇ ਬੰਦਾ ਘਰ ਵਿੱਚ ਹੋਏ ਤਾਂ ਘਰ ਵੀ ਇੱਕ ਥੀਏਟਰ ਹੀ ਹੁੰਦਾ ਔਰ ਉੱਥੇ ਹੀ ਰੀਲਾਂ ਹੋਈ ਹੁੰਦੀਆਂ ਕੁਛ ਛੋਟੇ ਹੁੰਦਾ ਘੁੰਮਣ ਸਾਹਿਬ ਦੇ ਸ਼ਖਸੀਅਤ ਬਾਰੇ ਨਾਟਕਕਾਰ ਦੇ ਬਾਰੇ ਇੱਕ ਪਿਤਾ ਦੇ ਬਾਰੇ ਔਰ ਇੱਕ ਡਾਇਰੈਕਟਰ ਦੇ ਬਾਰੇ ਔਰ ਰੰਗਕਰਮੀ ਬਾਰੇ ਉਹਨਾਂ ਦੇ ਕਈ ਪਹਿਲੂ ਸਾਡੇ ਸਾਹਮਣੇ ਆਏ ਔਰ ਕਾਲਜੀ ਡਰਾਮਾ ਸੋਸਾਇਟੀ ਸੱਚਮੁੱਚ ਸੈਲੂਟ ਕਰਦੀ ਹੈ ਕਪੂਰ ਸਿੰਘ ਘੁੰਮਣ ਨੂੰ ਕਿ ਏਦਾਂ ਦੀ ਚਿੱਤਾ ਸਾਡੇ ਡਾਂਸੀ ਜਿਹਨਾਂ ਨੇ ਪੰਜਾਬੀ ਰੰਗ ਮੰਨੂ ਇੰਨਾ ਕੁਛ ਪੰਜਾਬੀ ਸਾਹਿਤ ਨੂੰ ਉਹਨਾਂ ਦਿੱਤਾ ਇੱਕ ਨਵੀਂ ਦਿਸ਼ਾ ਤੇ ਉਹਨਾਂ ਨੂੰ ਟਾਰਚ ਬੇਰਰ ਕਹਿੰਦੇ ਬਹੁਤ ਔਰ ਜਿਸ ਵੇਲੇ ਨੇ ਲਿਖਿਆ 1982 ਦਾ ਅਗਰ ਮੈਂ ਪਾਗਲ ਲੋਕ ਦੀ ਜ਼ਿਕਰ ਉਸ ਤੋਂ ਪਹਿਲਾਂ ਦਾ ਨਾਟਕ ਰਹੇ ਸੀਗੇ 1982 ਵਿੱਚ ਪਾਗਲ ਲੋਕ ਪਬਲਿਸ਼ ਹੋਇਆ ਔਰ ਉਸ ਵੇਲੇ ਤੁਹਾਡਾ ਨਵਾਂ ਮੰਜੀ ਖਤਮ ਹੋਈ ਔਰ ਭ੍ਰਿਸ਼ਟਾਚਾਰ ਜਿਹੜੇ ਸਿਆਣ ਲੱਗ ਰਹੇ ਸੀਗੇ ਇਹ ਪਾਗਲ ਕੌਣ ਹੁੰਦਾ ਸਮਝਦਾ ਇਹਨੂੰ ਕਹਿੰਦੇ ਆ ਘੁੰਮਣ ਸਾਹਿਬ ਨੇ ਆਪਣੇ ਲੇਖ ਦੇ ਅੰਦਰ
ਇਹਨਾਂ ਸਵਾਲਾਂ ਦੇ ਜਵਾਬ ਇਹਨਾਂ ਸਵਾਲਾਂ ਨੂੰ ਕਈ ਵਾਰ ਉਠਾਇਆ ਔਰ ਮੇਰਾ ਖਿਆਲ ਇਹਨਾਂ ਨੂੰ ਹੱਲ ਕਰਨ ਉਹਨਾਂ ਨੇ ਤਰੀਕੇ ਵੀ ਬੇ ਸੀਗੇ ਇਸ ਨਾਟਕ ਦੇ ਅੰਦਰ ਮੈਂ ਜਿੰਨਾ ਨਾਟਕ ਸਮਝ ਸਕਿਆ ਕਿ ਕਿਆ ਸੀਗਾ ਮੈਂ ਇਸ ਨਾਟਕ ਨੂੰ ਇੱਕ ਹੋਰ ਨਜ਼ਰ ਨਾਲ ਦੇਖਿਆ ਜਿਹੜਾ ਸ਼ੈਲੀ ਉਹਨਾਂ ਨੇ ਪਾਗਲ ਲੋਕ ਵਿੱਚ ਬਣਾਇਆ ਇਸੇ ਤਰ੍ਹਾਂ ਦੀ ਸ਼ੈਲੀ ਜਿਹੜੀ ਆਪਾਂ ਸ਼ੇਕਸਪੀਅਰ ਨੇ ਆਪਣੇ ਨਾਟਕਾਂ ਦੇ ਅੰਦਰ ਬਣਾਈ ਸੀਗੀ ਜੋ ਰਾਲੀਅਰ ਨੂੰ ਵੇਖ ਲਓ ਹੈਮਲਟ ਵੇਖ ਲਓ ਲੀ ਮੈਕਬੈਥ ਵੇਖ ਲਓ ਇਹਨਾਂ ਸ਼ੇਕਸਪੀਅਰ ਵੀ ਪਾਤਰਾਂ ਨੂੰ ਮੁਸੀਬਤ ਵਿੱਚ ਫਸਾ ਕੇ ਔਰ ਦਰਸ਼ਕਾਂ ਸੋ ਆਪਣੇ ਨਾਇਕਾਂ ਨੂੰ ਆਪਣੇ ਪਾਤਰਾਂ ਨੂੰ ਟੁੱਟਦਾ ਦਿਖਾਉਂਦਾ ਇਹ ਸ਼ੇਕਸਪੀਅਰ ਉਹ ਨਾਟਕ ਨੂੰ ਹਰਕਤਾਂ ਕਰਦੇ ਇੱਕੋ ਟਾਈਪ ਤੁਹਾਨੂੰ ਹਾ ਵੀ ਰਹੇ ਇੱਕੋ ਟਾਈਪ ਤੁਹਾਨੂੰ ਰੁਲਾ ਵੀ ਰਹੇ ਰਵੀ ਰਵੀ ਆਪਕੀ ਆਵਾਜ਼ ਗੱਲਾਂ ਗੱਲਾਂ ਵਿੱਚ ਇਸੀ ਗੱਲ ਕਹਿ ਦਿੰਦੇ ਆ ਰਵੀ ਰਵੀ ਜੀ ਆਪਕੀ ਮੈਂ ਬਾਤ ਖਤਮ ਕਰ ਰਹਾ ਹਾਂ ਕਾਲਜ ਡਰਾਮ ਸੋਸਾਇਟੀ ਮੈਂ ਸਾਥ ਕਰ ਰਹਾ ਮਾਈਕ ਆਪ ਲੈ ਕੇ ਆ ਮੈਂ ਪ੍ਰਤਾਪਗਲ ਜੀ ਸੁਣਾ ਕਿ ਉਹ ਆਏ ਔਰ ਇਸ ਵੈਬਿਨਾਰ ਕੇ ਸਪਨ ਕੀ ਬਾਤ ਕਰ ਰਹੇ ਸ਼ੁਕਰੀਆ ਰਵੀ ਆਜ ਆਪਕੀ ਆਵਾਜ਼ ਮੈਂ ਥੋੜ੍ਹੀ ਪ੍ਰੋਬਲਮ ਹੈ ਪਤਾ ਨਹੀਂ ਕਹੀਂ ਕੁਛ ਗੜਬੜ ਹੈ ਤੋ ਨਵਰਿੰਦਰਾ ਬਹਿਲ ਜਗਦੀਸ਼ ਸਰੀਨ ਦੇਵੇਂਦਰ ਕੁਮਾਰ ਰਵੀ ਤਨੇਜਾ ਰਮਣੀ ਗੁੰਮਨ ਬਲਕਾਰ ਸਿੰਧੂ ਸਿੱਧੂ ਔਰ ਮੇਰੇ ਬਹੁਤ ਸਾਰੇ ਔਰ ਦੋਸਤ ਯਹਾਂ ਪਰ ਜੋ ਜੁੜੇ ਹੋਏ ਹੈ ਆਪ ਸਭ ਲੋਕੋਂ ਕਾ ਬਹੁਤ ਬਹੁਤ ਸ਼ੁਕਰੀਆ ਆਪ ਲੋਕੋਂ ਨੇ ਆਜ ਕੀ ਸ਼ਾਮ ਹਮਾਰੇ ਸਾਥ ਗੁਜ਼ਾਰੀ ਔਰ ਬਹੁਤ ਸਾਰੀ ਨਈ ਬਾਤੇਂ ਜੋ ਮਾਲੂਮਾਤ ਹਮ ਲੋਕੋਂ ਕੋ ਪਤਾ ਨਹੀਂ ਥੀ ਵੋ ਆਜ ਉਨ ਲੋਕੋ ਇੱਕ ਤੋਂ ਇਹ ਹੈ ਕਿ ਜਬ ਪਰਿਵਾਰ ਜੁੜ ਜਾਤਾ ਹੈ ਨਵਰਿੰਦਰਾ ਬਹਿਲ ਔਰ ਰਮਣੀਕ ਗੁੰਮਨ ਪਰਿਵਾਰ ਸੇ ਦੋ ਲੋਕ ਹੈ ਤੋ ਇੱਕ ਤੋਂ ਮੈਂ ਸਮਾਨਤਾ ਦੇਖ ਰਿਹਾ ਥਾ ਸਿੱਧੂ ਔਰ ਆਪਣੇ ਹਮਾਰੇ ਦੋਸਤ ਸਿੱਧੂ ਸਾਹਿਬ ਔਰ ਗੁੰਮਨ ਸਾਹਿਬ ਕਿ ਦੋਨੋਂ ਮੈਂ ਜੈਸੇ ਦਿੱਲੀ ਮੈਂ ਕਿਹਾ ਜਾਤਾ ਹੈ ਕਿ ਕੋਈ ਅਗਰ ਪੰਜਾਬੀ ਥੀਏਟਰ ਕਾ ਕੋਈ ਟੋਰਚ ਬੇਰਰ ਹੈ ਤਾਂ ਉਹ ਸਿੱਧੂ ਸਾਹਿਬ ਕਾ ਪਰਿਵਾਰ ਹੈ ਔਰ ਤੋ ਔਰ ਜੋ ਰਵੀ ਤਨੇਜਾ ਤੋ ਉਨਕੇ ਪਰਿਵਾਰ ਮੈਂ ਬਾਅਦ ਸੇ ਜੁੜੇ ਉਹ ਵੀ ਉਨਕੇ ਪਰਿਵਾਰ ਕਾ ਹਿੱਸਾ ਹੋ ਗਏ ਔਰ ਉਹ ਉਸੀ ਤਰ੍ਹਾਂ ਸੇ ਸਭ ਚੱਲ ਰਿਹਾ ਉਹੀ ਬਾਤ ਗੁੰਮਨ ਸਾਹਿਬ ਬਹੁਤ ਪਹਿਲੇ ਕਰ ਰਹੇ ਥੇ ਔਰ ਨਵਿੰਦਰ ਬਹਿਲ ਨੇ ਬਹੁਤ ਹੀ ਵਿਸਤਾਰ ਸੇ ਔਰ ਬਹੁਤ ਹੀ ਅੱਛੇ ਤਰੀਕੇ ਸੇ ਸਿਆਲਕੋਟ ਸੇ ਸ਼ੁਰੂ ਹੋ ਕਰ ਔਰ ਇਧਰ ਤੱਕ ਕੀ ਯਾਤਰਾ ਪਰ ਜੋ ਉਨਕੀ ਰਹੀ ਗੁੰਮਨ ਸਾਹਿਬ ਕੀ ਉਸ ਪਰ ਬਹੁਤ ਹੀ ਅੱਛਾ ਤਬਸਰਾ ਪੇਸ਼ ਕੀਆ ਬਹੁਤ ਹੀ ਖੂਬਸੂਰਤੀ ਸੇ ਇੱਕ ਇੱਕ ਨਾਟਕ ਕੋ ਲੇਕਰ ਇੱਕ ਨਾਟਕ ਕੋ ਲੇਕਰ ਨਹੀਂ ਖਾਲੀ ਨਾਟਕ ਕੇ ਸਾਥ ਸਾਥ ਜੋ ਉਨਕੀ ਦ੍ਰਿਸ਼ਟੀ ਬਦਲਤੀ ਰਹੀ ਜੋ ਉਨਕੀ ਜੋ ਉਨਕਾ ਕਹਿਣੇ ਕੇ ਅੰਦਾਜ਼ ਬਦਲਤੇ ਰਹੇ ਯਾਨੀ ਰੀਅਲਿਜ਼ਮ ਸੇ ਸੁਰਰੀਅਲਿਜ਼ਮ ਔਰ ਆਈਡੀਲਿਜ਼ਮ ਸੇ ਜੋ ਨਈ ਸੈਂਸਿਟੀਬਿਲਿਟੀ ਹੋ ਰਹੀ ਥੀ ਉਸਮੇ ਜੋ ਇੱਕ ਟਕਰਾਹਟ ਹੋਤੀ ਹੈ ਕਿਉਂਕਿ ਆਪ ਜਬ ਆਈਡੀਲਿਜ਼ਮ ਲੇਕਰ ਚਲਤੇ ਹੈ ਔਰ ਫਿਰ ਜਬ ਨਈ ਸੈਂਸਿਬਿਲਿਟੀ ਆਤੀ ਹੈ ਤੋ ਦੋਨੋਂ ਮੇਂ ਇੱਕ ਟਕਰਾਹਟੇ ਹੋਤੀ ਹੈ ਵੋ ਉਸਕੋ ਲੇਕਰ ਇੱਕ ਨਈ ਡੀਐਮ ਕੀ ਤਲਾਸ਼ ਕਰਨਾ ਔਰ ਕਲਾਕਾਰ ਕਾ ਜੋ ਇੰਟਲੈਕਚੁਅਲ ਟ੍ਰਾਂਸਫਾਰਮੇਸ਼ਨ ਕੈਸੇ ਹੋਤਾ ਹੈ ਇੱਕ ਥੀਏਟਰ ਕੇ ਜ਼ਰੀਏ ਉਨ ਸਭ ਬਾਤੋਂ ਕੋ ਬਹੁਤ ਖੂਬਸੂਰਤੀ ਸੇ ਰੇਖਾਂਕਿਤ ਕੀਆ ਵੋ ਨੈਚੁਰਲੀ ਸ਼ੁਰੂ ਸੇ ਖੁਦ ਉਹਨੇ ਬਤਾਇਆ ਕਿ ਉਹ ਰਾਤ ਕੋ ਉਨਕੋ ਜਗਾ ਦੇਤੇ ਥੇ ਕਿ ਲਾਓ ਚਾਏ ਪੀਓ ਔਰ ਮੇਰੀ ਦੋ ਪਰਚੇ ਯੇ ਮੈਨੇ ਦੋ ਪੇਜ ਲਿਖੇ ਹੈ ਔਰ ਇਨਕੋ ਪੜ੍ਹੋ ਔਰ ਫਿਰ ਬਾਤ ਕਰੋ ਤੋ ਇਸ ਤਰ੍ਹਾਂ ਸੇ ਗਰੂਮਿੰਗ ਤਬ ਤੋ ਹੋ ਸਕਤਾ ਹੈ ਕਿ ਨਵਰਿੰਦਰ ਕੋ ਬੜਾ ਗੁੱਸਾ ਆਤਾ ਹੋ ਔਰ ਬੜੀ ਪਰੇਸ਼ਾਨੀ ਹੋਤੀ ਹੋ ਕਿ ਯੇ ਕਿਆ ਕੈਸੇ ਪਾਪਾ ਹੈ ਕੈਸੇ ਮੇਰੇ ਡੈਡੀ ਸੁਬਹ ਸੁਬਹ ਜਬ ਚਾਹੇ ਉਠਾ ਦੇਤੇ ਹੈ ਔਰ ਯੇ ਪਕੜਾ ਦੇਤੇ ਹੈ ਲੇਕਿਨ ਆਜ ਸ਼ਾਇਦ ਉਹ ਇਸ ਬਾਤ ਕੋ ਮਹਿਸੂਸ ਕਰਤੀ ਹੋਂਗੀ ਕਿ ਵੋ ਜਿਤਨੇ ਸਮੇਂ ਉਸ ਤਰ੍ਹਾਂ ਸੇ ਨਿਕਲਾ ਵੋ ਉਨਕੇ ਵਿਅਕਤਿਤਵ ਕੇ ਨਿਰਮਾਣ ਮੇਂ ਕਿਤਨਾ ਮਹੱਤਵਪੂਰਨ ਥਾ ਔਰ ਉਸਨੇ ਉਨਕੋ ਕਿਸ ਤਰ੍ਹਾਂ ਸੇ ਇੱਕ ਸਮਝ ਦੀ ਇੱਕ ਸੋਚ ਦੀ ਥੀਏਟਰ ਕੇ ਬਾਰੇ ਮੇਂ ਔਰ ਇੱਕ ਵਿਅਕਤੀ ਕੇ ਬਾਰੇ ਕਿਉਂਕਿ ਥੀਏਟਰ ਅਲਟੀਮੇਟਲੀ ਤੋ ਸਰਚ ਹੈ ਨਾ ਇੱਕ ਆਦਮੀ ਕੀ ਸਰਚ ਵਿਦਿਨ ਹੈ ਔਰ ਇੱਕ ਆਦਮੀ ਕੇ ਰਿਸ਼ਤੋਂ ਕੀ ਸਰਚ ਵਿਦ ਸੋਸਾਇਟੀ ਹੈ ਇੱਕ ਆਦਮੀ ਕੀ ਰਿਸ਼ਤੋਂ ਕੀ ਸਰਚ ਵਿਦ ਐਂਟਾਇਰ ਵਰਲਡ ਹੈ ਆਹ ਉਸੀ ਸਰਚ ਕੋ ਹੀ ਤੋ ਹਮ ਕਰ ਰਹੇ ਹਾਂ ਸਭ ਲੇਕਿਨ ਜਬ ਥੀਏਟਰ ਕੇ ਮਾਧਿਅਮ ਸੇ ਕਰਤੇ ਤਾਂ ਹਮ ਬੜੀ ਉਦਾਰ ਸਾ ਕਰਤੇ ਉਦਾਰਤਾ ਸੇ ਕਰਤੇ ਜਬ ਹਮ ਪੋਲੀਟੀਕਲ ਐਂਗਲ ਸੇ ਕਰਤੇ ਤਾਂ ਹਮ ਬੜੇ ਨੈਰੋ ਹੋ ਜਾਤੇ ਤੋ ਜੋ ਜੋ ਉਦਾਰਤਾ ਜੋ ਬੜਾਪਨ
हम लोगों को देता है, जिस तरह के दिल खुले हुए थिएटर वालों के होते हैं, मुझे नहीं लगता किसी और के, अगर पॉलिटिकल लोगों के दिल इतने खुल जाए तो दुनिया बदल जाए, लेकिन ऐसा होता नहीं है। उसके बाद देवेंद्र कुमार ने जो है, देवेंद्र सरीन, अपने सरीन साहब तो बीच बीच में सवाल कर रहे थे और बहुत अच्छे सवाल, उनके सवालों के जरिए ही बहुत सारी ऐसी चीजें खुलती गई जो शायद नवरिंदर या रमणीक ना कहते, लेकिन उनके सवालों ने उनको उकसाया। और मुझे लगता है कि सवाल करने वाले का यही एक काम होना चाहिए कि वो बोलने वाले को उकसाए और उसको मजबूर करे कि वो बातें बताए जो शायद वो भूल चुका हो या वो अभी उसके जहन में ना आ रही हो। सवाल करते ही एकदम वो सारी बातें जहन में आ जाती हैं। रमणीक गुप्ता ने अपने अनुभव बताए और बलकार सिद्धू तो क्या माशाल्लाह लाजवाब इंसान हैं। और मुझे लगता है कि जो उन्होंने सीखा है, मैं ना तो इनके साथ काम किया ना इनसे मैं आज तक मिला हूँ, लेकिन मुझे लगता है ये बड़े ही बेहतरीन, बड़े बड़े बेहतरीन इंसान है। और शायद इनके बेहतरीन होने में मुझे लगता है घुमन साहब का बहुत बड़ा हाथ है। और शायद वो इसको आज उन्होंने इस बात को तस्लीम भी किया कि उन्होंने जिस तरह से उनको देखा काम करते हुए और आगे वो ट्रेडिशन कायम रखा, मुझे लगता है ये भी एक थिएटर वाला ही कर सकता और करवा सकता है। रवि तनेजा ने मुझे सुबह बात की थी कि इनके पास भी एक पर्चा तैयार था, ये गुमन साहब पर एक पर्चा तैयार था जो ये अपने पढ़ना चाहते थे, लेकिन शायद टाइम का कंस्ट्रेंट की वजह से उन्होंने अपने आप को विड्रॉ कर लिया, क्योंकि आज सुनने का दिन था और ये मौका हमें नहीं मिलता, नमरिंदर को सुनने का मौका हमें नहीं मिलता, लेकिन हम सेशन एक्सटेंड होना चाहिए साहब। वो हो नहीं पाएगा। नहीं नमरिंदर जी, हर अच्छी चीज जो शुरू होती है उसका तनेजा साहब को सुनने की रह गई ना हमारी ख्वाहिश। नहीं कोई बात नहीं, वो मेरे ख्याल उन्होंने लिखा हुआ है, वो आपको भेज देंगे, कहीं छपवा भी देंगे और फिर आएंगे और उस पर हम बात करेंगे। लेकिन ये मुझे पता है कि उन्होंने तैयार किया हुआ था और वो बहुत आशिक हैं घुमन साहब के, वैसे तो पूरे वो पंजाबी थिएटर के ही आशिक हैं और मुझे भी उन्होंने आशिक बना दिया। हूँ तो मैं पंजाबी, लेकिन क्योंकि मैं दिल्ली में रहा, मेरी परवरिश सारी दिल्ली में हुई और यहाँ हिंदी का बोलबाला था, तो हिंदी बोलने लग गए, ओ ओले ओले ऐसे सारे बोले हिंदी, वो भूल दे गए पंजाबी, अलग भूले नहीं बोलने यहाँ, पर वो ना आदत पै गई, आदत पै गई हिंदी हिंदी बोलने। आप दोनों के जुनून के सदके। तो आदत पै गई सानू हिंदी बोलन दी, तो हिंदी जैसी बड़े जरा फ्लो ठीक आ जाता है, पर थोड़े नाल आके ना उन लगता है कि नहीं उन्होंने पंजाबी बोलना शुरू कर ही देना चाहिए। पंजाबी क्यों ना बोला भाई, तो मजा आंदा है अपनी अपनी जबान च गल करना। भाई मैं दसा थानू, जो साडा घर से इतने सारे नाल गल हिंदी चलती सी, जो ये माँ नाल घर ने पंजाबी शुरू हो जाती थी, तो माँ नाल जिहड़ा रिश्ता पंजाबी का सी, वह माँ वाला ही रिश्ता सी ना, है तो वही, पर नौकरी ने ते पेट ने ते पता नहीं की ने वो सारा हिंदी वाला बनाता। खैर हिंदी वो भी अपनी जबान है, वो तो हिंदी के लेखक। बहरहाल बहुत अच्छा बलकार जी, आपने उनके एक प्रशासक के रूप को, उनके समीक्षक के रूप को, उनके समीक्षक और आलोचक का रूप अभी तक सामने नहीं आया था, वो आपने सामने लाया। और आप में नाटक कैसा हो ये समझ पैदा करना आसान नहीं होता, उसके लिए आप, क्योंकि नाटक आप भाषण दे के नहीं समझा सकते जी, वो तो करना ही पड़ता है, वो करके ही समझ में आता है। तो जब उन्होंने करवाया आपसे तो समझ में आया, तो मुझे लगता है बड़ा प्रोडक्टिव सेशन आज का रहा और हम शुक्रगुजार हैं उनके परिवार के, नवनिंदर के खास तौर पर और रमणीक के और देवेंद्र कुमार के, जगदीश सरीन के, जिन्होंने आज बड़े अपने एक संलग्नता के साथ, एक इन्वॉल्वमेंट के साथ शिरकत की और वो पक्ष जो शायद सामने ना आते वो हमारे सामने आते। एक बार फिर आपका बहुत बहुत शुक्रिया, मेहरबानी, और ऐसे ही आप आते रहिए, इस कार्यक्रम के साथ जुड़ते रहिए। शुक्रिया डॉक्टर साहब। मैं फिर कॉलेजियल सोसाइटी नो डॉक्टर इंद्र हैदा, डॉक्टर मुनीदा, सिरिंजा बलकार जी दा मैं दिल से शुक्रगुजार हूं
ਔਰ ਅੱਜ ਦੀ ਪੂਰੀ ਕ੍ਰਿਤ ਸਾਡੀ ਕਰਤਾਰ ਕੂਰ ਸਿੰਘ ਬੰਸਾਮ ਨੂੰ ਸੰਲੀ ਦੇ ਰਹੀ ਆ ਔਰ ਬਹੁਤ ਜਲਦ ਚਲੇ ਗਏ ਹੋ ਮੈਂ ਮੰਨਦਾ ਕਿ ਵੀ ਸਾਰੇ ਨਾਟਾਂ ਦੇ ਔਰ ਜਿਹਨਾਂ ਦੇ ਕ੍ਰੀਡਨ ਹੈ ਉਸ ਕੰਡੀਸ਼ਨ ਨੂੰ ਯਾਦ ਕਰਨ ਦਾ ਟਾਈਮ ਹੈ ਉਹਨੂੰ ਦੇ ਜਾ ਰਹੇ ਹਾਂ ਆਪਣੇ ਨਾਟਕਾਂ ਨੂੰ ਅਸੰਬਲੀ ਨਾਟਕਾਰ ਲੇਕਿਨ ਜੋ ਇੱਕ ਪੌਦਾ ਉਹਨਾਂ ਲਾਇਆ ਜੋ ਵੀ ਨੀਂਹ ਪੱਥਰ ਹੈਗੇ ਸਾਡੇ ਆਦਮੀ ਸਾਹਿਤ ਇਸੇ ਪੰਜਾਬੀ ਸਾਹਿਤ ਦਾ ਨਾਂ ਇਸੇ ਵਿਸ਼ੇ ਨੂੰ ਚਾਹੀਦਾ ਬਹੁਤ ਬਹੁਤ ਸਾਰਿਆਂ ਸਾਰੇ ਦਰਸ਼ਕਾਂ ਦਾ ਰਵੀ ਰਵੀ ਇੱਕ ਬਾਤ ਹੋਰ ਕਹਿਣਾ ਚਾਹਤਾ ਹੂੰ ਇੱਕ ਵਾਰੀ ਜ਼ਿਕਰ ਆਇਆ ਥਾ ਕਿ ਵੋ ਜੋ ਗੁਮਨ ਸਾਹਿਬ ਹੈ ਵੋ ਆਪਣੇ निर्देश बहुत लिखते थे नाटकों में कि भाई ऐसे करना है ऐसे नहीं करना ऐसे करना है ये मुझे जैसे राकेश ने नाटकों में लिखा हुआ ये हमारे हिंदी में भी जब ये विकास का दौर शुरू हुआ था जगदीश चंद्र माथुर के अगर आप नाटक पढ़े तो वो भी यही करते थे तो ये शायद वो दौर रहा है जब वो ना तो हिंदी रंगमंच विकसित था ना पंजाबी रंगमंच जो है विकसित था तो लिख रहे थे लेकिन अभी वो हमारे पास स्टेज नहीं था ये और कोई नहीं करता था नहीं वो शुरुआत करने वाले के एंड में नहीं इसकी इसकी आलम चर्चा का विषय है इसकी अपनी सीमाएं हैं अपना अपने प्लस पॉइंट भी माइनस पॉइंट है राकेश ने पहले नाटक भी मुझे लगता है कि वो सही नहीं है इस कैरेक्टर बन जाता बाकी अपने अपनी की है तो इस सेमिनार को हम यहाँ करते हैं और मैं एक बार पुनः सा बहुत स्वागत करता हूँ बहुत बढ़िया और तो धन्यवाद भी साढ़े बीच कर आए शुक्रिया